काका जी काम की कर दे? पुलिस अफसर बन ली अंडर ट्रेनिंग है जी, पुलिस कैंप च ही रहिंदा है रात दिने, ओदे तां सुपने बड़े वड्डे ने जी। स्वरूप नका, हाँ भैया, कटवाली नाक, हाँ भैया। तू तां ऐ हसदा जिवें मैं नक नहीं रिमन कट के आया हुन्ना, ओ तेरी भैण दा नक बढ़िया गया, जाके भैण दा बदला लै गया। वैसे काका जी दी फोटो देख के ऐ लगदा ए गबरू जवान कोई तगड़ा ही काम करदा हो। आपा रिश्ते पूरे टिच कराई दे जी, टिच। रावण तां हिट ही ऐसे करके आया सी पी उहने भैण दा बदला लिया सी। ओ डायरेक्टर समझा जा रहे नू, ओ समझाया तां सी इहनू टिड्डल जे नू। ओ मेरे तां पहले ही चुक पई वी आ, ओ मैं जाके बदला किवें लाऊंगा, ऐ वेखो बेल्ट लाई वी ना। तैनू कीड़े कहिंदे रावण बनण लई? रावण वीरे तेनू मैं दसदा चुक किवें कढ़ी दी हुंदी है। रावण वीरे खड़ जा, ज्यादा बोझ नहीं पाउंदे, ज्यादा बोझ नहीं पाउंदे, खड़ जा बस। लै बस, एक मिनट फोन आया। हां डैडी, डैडी दिया सकिया चार चार फोन करे ते फोन चुकदा, किथे मरे आ? रावण दे जड़िया अपने प्यो नूं रावण बनण ते मजबूर ना कर, मैं तैनूं दसां, छेती कर ते घरे मार। ओ की हो गया? रावण डिग गया। दुर फिटे मूं साले, तुहाडा रावण सड़दा ते कई वारी सुणिया सी, रावण डिगदा पहली वारी सुण रहे। इह किहो जी प्यो वाली रामलीला कर दिओ तुसीं, छेती कर ते घरे मार ड्रामे बाजा। ओ चल आउणा हुण, अनक साहब करो। फोन करके काम वाली नूं बुलाया जी, तुसी चाह पानी पियो, तद तक काका जी भी आ जांदे ने जी। मुंडे नूं आउण विच होर किन्नी कु देर लगूगी? बस जी मसां 5 मिंट। ऑफिस चों निकलिया सी, दरअसल उहदा बॉस डिग पिया। खिच्चो साड़ी, तुहानूं मैं दस्सां। फड़ो, चलो चलो चलो, साले साड़ी दिओ। लो भैण जी, ओ आ गई तुहाडी काम वाली। हाँ दसो, की एमरजेंसी पै गई सी? भैन जी बड़ी मूँह फट है तुहाडी काम वाली। काम वाली नहीं जी, दरअसल यही काका जी ने। है? है? ये काका जी? हाँ जी। चलो चलो जी, आपा कुड़ी वास्ते मुंडा देखण आए सी, कुड़ी देखण नहीं सी आए। हाँ, चलो, चलो। एक मिनट सरदार साहब। भैन जी मैनू ये दसो कि इहो जी कि स्टेट की पुलिस है जिहड़ी अपने जवानों नू सारियां ला के ट्रेनिंग देंदी है? हाँ, चलो चलो। एक मिनट भाजी, इहदे वास्ते मुंडा लभो। हाँ दसो, क्यों बुलाया सी? उधर मैं नक बढ़ाने वाला सीन बचाले छड़ के आया। इत्थे मेरा नक बढ़ाता तू, तैनू वेखण आए सी। उधर सारा पिंडी देखण आए सी, उत्थे ले आउणा सी इहनां नूं। ओए ड्रामे बाजा, ओ तेरे रिश्ते लई आए सी, आ साड़ी ला के नहीं सी आया, मरिया जांदा तैथों। आपी तां दरथली मचाई पई सी भी छेती आ जा, तुहानूं तां पता ही साड़ी लाउण नूं किन्ना टाइम लगदा। साल्या मैं साड़ियां लाउंदा रहिंदा ना, फिर भी टाइम दा तां पता ही होऊ भी किन्ना लगदा। मैं इक मारनी कंते कुका के सारे पिंड च मेरी थू थू कराई होई है ना। मैनूं इह गल दस्स ओए, रामलीला च तैनू सिर्फ एक ऐही रोल मिलता है करन नू। सारा पिंड पता की कहंदा, मेरे नैणक च सरूपनखा नाल मिलदे ने। हां मां तेरी डैण है जां मैं तैनू राक्षस लगदा। पहला पिंड थाने जांदा सा, लोकी कहंदे सी गुरजीत सिंह संधु जा रहा, हुण कहंदे सरूपनखा दा डैडी जा रहा। गल सुन लै मेरी, अज तों बाद जे तू मैनू सरूपनखा बणिया दिस गया ना, लक्ष्मण ने तेरा नक बाद च वटना, मैं तेरा गाटा ला देना तेरा। शाबाश डैडी, तू ना हिंदू सिखां नू इक होण दे। हक मारू कंते बेचारा, ते तेरे दूजे दोस्त नाल की कुतखानी हुंदी है? जिन्नी कुतखानी उन्ना हुंदी है जी, रब किसे ना ना करे। चंगा भला पढ़ लग गया सीगा। एक चंगी कुड़ी नाल इश्क भी हो गया, फिर पर व्याह नहीं हो सकिया। क्यों? जवाकां करके मां प्यो नूं लानता पैंदे तां सुणिया सीगा। मेरे ख्याल च दुनिया दा पहला जवाक हो जिन्नू प्यो करके लानता पैंदियां। सत श्री अकाल लाला जी। सत श्री। ओ थोड़ा तां बुढ़ा मरिया सी, तुसीं इत्थे? साडा बुढ़ा तां मरिया ही नहीं, ओह तां आस्था चैनल देख के सा रोक के योगा कर रिहा सी। ਉਹ ਅਸੀਂ ਸੋਚਿਆ ਕਿਤੇ ਚੜ੍ਹਾਈ ਕਰ ਗਿਆ, ਅਸੀਂ ਸੰਸਕਾਰ ਦਾ ਸਮਾਨ ਲੈ ਗਏ। ਹੁਣ ਆਪਣਾ ਸੰਸਕਾਰ ਦਾ ਸਮਾਨ ਲਾਓ ਤੇ ਸਾਡਾ 1000 ਰੁਪਇਆ ਮੋੜੋ। ਜੇ ਤੁਹਾਡਾ ਬੁੜਾ ਨਹੀਂ ਮਰਿਆ, ਇਹ 'ਚ ਮੇਰਾ ਕੀ ਕਸੂਰ ਹੈ? ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ ਕਿ ਤੁਹਾਡਾ ਬੁੜਾ ਬਚ ਗਿਆ। ਤੁਸੀਂ 1000 ਰੁਪਏ ਨੂੰ ਰੋਈ ਜਾਂਦੇ ਹੋ, ਵਿਕਿਆ ਸਮਾਨ ਨਹੀਂ ਵਾਪਸ ਹੁੰਦਾ। ਓਏ ਅਸੀਂ 1000 ਰੁਪਏ ਨੂੰ ਨਹੀਂ ਰੋਂਦੇ, ਪਰ ਇਹ ਮਰਗ ਦਾ ਸਮਾਨ ਘਰੇ ਰੱਖ ਕੇ ਕਰਾਂਗੇ ਕੀ? ਗੱਲ ਤਾਂ ਤੁਹਾਡੀ ਠੀਕ ਹੈ ਯਾਰ,
नवजोत पुत। हाँ जी अंकल जी। अपनी दादी जी का की हाल है? की दसे अंकल जी, डॉक्टर का जवाब ही देता, कहते घर ले जो सेवा कर लो, अज गई ते कल गई। लो जी गल बन गई, एदी दादी जान आली है, तुसी ऐ करो कि सारा संस्कार दा समान ना इनू 50% डिस्काउंट ते दे दो, थोड़ा फायदा हो जू। जाओ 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 जाओ। चल गई आ पाजी, सानू ना तुहाडी दादी जी बारे पता लगा है, साडे कोल संस्कार दा समान है, 50% डिस्काउंट ते लै लो, नाले तुहानू फायदा हो जू। आ लो करो सारे, मैं करना थोड़ा फायदा। ओ देखो किवें भज गए सारे, मैनू समान वापस करना आए सी। आ गए सी सवेरे सवेरे इत्थे। ओ बापू क्यों मेरा पिंड जलूस कराउण लगे आ? कदे तां मेरी साइड दी गल करिया कर। कादी साइड? जवान मुंडा हो गया, प्यो नाल दुकान ते बह, दोवें मिलके इस बिजनेस नूं होर अगे वधाईए। ओ ए वी साला कोई कम्मां च कम्म मर्ग दा समान बेचो। ओ पुत्तर इस बिजनेस तों 4 पैसे कमावांगे, कल नूं तेरा ब्याह वी ते करना है। ओ बापू ओ जिहड़ी तेरी इज्जत ना पिंड च, तैनूं किसे ने धी दा की मरे हुए नूं मोढा वी नहीं देना। अगले महीने मैनूं मुंडे वाले वेखण आ रहे ने, महीने च या ते तूं अपने प्यो दा कम्म बदल लै या फिर अपना प्यो ही बदल लै। तूं टेंशन क्यों लैनी आ? मैं कहता बापू नूं वो अपना अर्थियां दा काम बदल लैणगे। ते फिर की करनगे? गन्ने दे जूस दी रेड़ी ला लैणगे। ते तुसी की करना हुण? बापू थोड़ा ना इस उम्र च मशीन च गन्ने दूगा, वो तां मैनूं देने पैणे आ। शाबाश MBA, तू गन्नियां दा जूस कड्ढण लई कीती है? ओ हेलो MBA नहीं, BA, कली BA कीती है मैं। हां हां पर डैडी नूं MBA ही दसना है। मेरे भाणे साइंटिस्ट दस दी, पर गन्ने दा जूस कड्ढण दे। क्यों? मेरा प्यो ना पुछो मैनूं कि ए केड़ा साइंटिस्ट जिहड़ा गन्नियां दा जूस कड्ढदा है। दस, तेरे डैडी ने गाना नहीं सुनिया? रोटी हक दी खाइए जी, पावें बूट पालशां करिए। जस तू जिस गाने बारे गल कर रहा है ना, व्याह तो बाद तेरे तो इस गाने दी CD भी नहीं ले जानी। नाले तू दूजे खर्चे कित्थों करने ने? देख जस, मैं बहुत ते नहीं पर थोड़ी इमोशनल कुड़ी हाँ, व्याह तो बाद तेरे तो रिश्ता तोड़ा इस तो चंगा है कि मैं आज ही तेरा दिल तोड़ दा। तेरे कोल महीने दा टाइम है, या तो तू कोई चज दी नौकरी लभ लै या फिर किसी चंगे ब्रांड दी पिया करी। दिल ते टुटना ही टुटना है, घटो घट अपनी किडनियां तो बचा ली। अज वेडिंग साडे यार दी, सानू दारू अजा मार दी। अज वेडिंग साडे यार दी, दारू अजा मार दी, यार उतो वार जेड़ी थद्दी हजार दी। खुशियां मनावांगे फट्टे जग के, अज नचना है सिर ते गलासी रख के। अज नचना है सिर ते गलासी रख के, अज नचना है सिर ते गलासी रख के, अज नचना है सिर ते गलासी रख के। ओ साडे यार दा विया सानू गोडे गोडे चा, ओ आजा तू भी नच लै आके एवें ना शर्मा। साडे यार दा विया सानू गोडे गोडे चा, ओ आजा तू भी नच लै आके एवें ना शर्मा। कुड़ी मुंडे वालियां दी फैमिली बुलावांगे, स्टेज उत्ते चढ़ के जी फोटो खिचवावांगे। चढ़ावांगे भंगड़े दे सारे स्टेप भी वखावांगे।
ओ प्रभु मैनू तो मेरी लाडी ने भी अल्टीमेटम देता कहती एक महीने से ज्यादा नौकरी लभ ला नहीं पर वो भी नहीं लभनी भाई लभनी कहां जवा के ही खोजूगी साले ओ मेरा फिक्र करो इधर जो बापू ने मेरा एक्टिंग वाला कीड़ा ना कड़न देता ना ये कीड़ा साला स्योंक मंगू मैनू अंदरों अंदर ही खाजू एक दिन जट खड़ा खड़ा आया डिगू जिम्मे स्योंक लगी बालिया छत डिगदी हुंदी है साली ते जे मेरी लाडी का विआह कितने होर हो गया ना फिर ये बालिया चेक के मैनू साड़ दे क्यों बाले नू हाथ ला के दिखाई लक्कड़ पता साले कितनी महंगी है ओ साले तुसी अपने हालातों में लैके रोंदे रहो कभी इन्हां नाल लड़ियो ना लड़ांगे लड़ांगे भाई जवान मुंडा साड़ियां लाला पिंड च घूमे है ओए आशका ओए ओए ओ सुन लै मेरे नाल गल करदा देख भाई जिंदगी च चंगी कुड़ी दा साथ मिलना बहुत औखा ते जे मिलिया ना सिर्फ इस करके ना गवाली कि तू सैटल नहीं हैगा हां वेला भावे सौंदा पर अपने सुते हुए जमीन नू जगाना पऊ नहीं तो फिर देर हो जू पर अस करिए की दिखा दो दुनिया नू जिन्ने नलायक तुसी दोवें देखदे हो ओने है नहीं ओ बाओ पाली मिले आई एम सो हैप्पी तू शहर चले है शहर रहने चले आहो इत्थे तुसी मैनू एक्टिंग दा करन दिंदे शहर जाके मैं धर्मेंद्र बनूंगा ओ इत्थे मेरी नक वढाई जाना शहर जाके हुण धर्मेंद्र दी वढाएगा इक मारू कंते जस तैनू पता है ना तेरे को सिर्फ 25 दिनों का टाइम है नहीं तो डैडी ने मेरा ब्याह ना किसी होर कर देना ते तू जानता है ना मैं तेनू बिल्कुल भी गवाना नहीं चाहती ओ तू टेंशन क्यों लेनी है 25 दिनों के विच विच तेनू नौकरी दा मैं लेके दिखाऊ जा मर शहर जाके मेरा दूजा बैग भी सिटो कपड़े सारे इहदे च लै चलिया उहदे च की आ हुण मेरी साड़ियां फड़े मु तेरा अपना ख्याल रखी इस डिप्टी तो ना थोड़ा दूर ही रहो तू बड़ा मारा आ गया हेलो बड़ा बड़ा ओए डिप्टी भी बस का ओए साड़ियां जिंसा कितों आ गईं आ फिर कितने दिन आए हो शहर जिन्हें चर चार बंदे सानू मोड़िया नहीं चक लेंदे ओह वड्डी कामयाबी सोच के आयो है ओह मैं जनाजे की गल कर रहा पर रहूंगे कि भरावा तू ही तो साढ़े सुते जमीर जगा के आया सौवे तो तेरे को भाई मैं तो आप पोल्ट्री फार्म च सोना थोनू कितने रख लो तू टेंशन ना लै असी मुर्गियों एडजस्ट कर लेंगे इन्हें ना ही सौ जाएंगे और नहीं यार वो किधरे नहीं तेरिया मुर्गियां खाते अस तो वैसे भी कल तो वेजीटेरियन हो गए वह गल वो नहीं है यार तुंजा मार दी जिन्या फुकरिया असी पिंड मार के आए ना लोगों ने सानू मेड़े मार मार के मार देना हाँ। देखे गल तो पक्की है जिन्ना चर असी जिंदगी सैट नहीं होंगे ना पिंड तो जानो रहे पिंड तो हुण साड़ियां लाशां ही जाणगियां नहीं ਉਹ ਵੀ ਇੱਥੇ ਮੁਰਗੀਆਂ ਚੀੜੀਆਂ ਸਟੂਣਗੀਆਂ ਬਸ ਓਏ ਵੀਰ ਜੀ ਐਡਜਸਟ ਤਾਂ ਤੁਹਾਨੂੰ ਨਹੀਂ ਕਰਨਾ ਪੈਣਾ ਪਲੀਜ਼ ਕਰ ਲਓ ਪਾਲੀ ਵੀਰ ਜੀ ਐਡਜਸਟ ਕਰੋ ਕਰ ਲਓ ਐਡਜਸਟ ਵੀਰ ਜੀ ਪਾਲੀ ਵੀਰ ਜੀ ਕਰ ਲਓ ਐਡਜਸਟ ਕਰ ਲਓ ਯਾਰ ਕਰ ਲਓ ਅੱਛਾ ਅੱਛਾ ਤੁਹਾਨੂੰ ਇੱਕ ਬੰਦੇ ਨਾਲ ਰੱਖਿਆ ਜਾ ਸਕਦਾ ਉਹ ਕੌਣ ਹੈ ਮੇਰਾ ਸਟਾਰ ਯਾਰ ਬੱਬੂ ਮਾਨ ਉਹ ਨਹੀਂ ਬੱਬੂ ਕੀਰਤਪੁਰੀਆ ਬੱਬੂ ਕੀਰਤਪੁਰੀਆ ਕੀਰਤਪੁਰ ਫੁੱਲ ਪੈਂਦੇ ਤਾਂ ਸੁਣਿਆ ਪਰ ਉਹਦਾ ਸਟਾਰ ਬਣਦਾ ਪਹਿਲੀ ਵਾਰੀ ਸੁਣਿਆ ਉਹ ਜੁਗਨੂ ਜ਼ਰਾ ਟੇਬਲ ਲਾ ਦੇ ਉੱਤੇ ਚਾਦਰ ਪਾ ਦੇ ਅੜ ਦਸ ਪੁੱਤਰਾ ਕਲਾਸ ਸਜਾ ਦੇ ਉਹ ਜੁਗਨੂ ਜ਼ਰਾ ਟੇਬਲ ਲਾ ਦੇ ਉੱਤੇ ਚਾਦਰ ਪਾ ਦੇ ਅੜ ਦਸ ਪੁੱਤਰਾ ਕਲਾਸ ਸਜਾ ਦੇ ਨਾਲ ਸ਼ਰਾਬ ਦੇ ਮੁਰਗੇ ਜੁਰਗੇ ਖਾਣਗੇ ਅੱਠ ਵੱਜ ਗਏ ਸ਼ਰਾਬੀਆਂ ਦੇ ਫੋਨ ਆਉਣਗੇ ਅੱਠ ਵੱਜ ਗਏ ਸ਼ਰਾਬੀਆਂ ਦੇ ਫੋਨ ਆਉਣਗੇ ਅੱਠ ਵੱਜ ਗਏ ਸ਼ਰਾਬੀਆਂ ਦੇ ਸ਼ਰਾਬੀਆਂ
ਕੇ ਕਣੇਸ਼ੀ ਪਰ ਸਾਡੇ ਵੱਲੋਂ ਕੋਈ ਰਹੇ ਨਾ ਗਮੀ ਬੇਸ਼ੀ ਬੋਲੀ ਸੇਵਾ ਕਰੀ ਪੈਗ ਤੇ ਪੈਗ ਭਰੀ ਖਾ ਪੀ ਕੇ ਨਹੀਂ ਤਾਂ ਥੱਪ ਪਾਉਣਗੇ ਅੱਠ ਵੱਜ ਗਏ ਸ਼ਰਾਬੀਆਂ ਦੇ ਫੋਨ ਆਉਣਗੇ ਅੱਠ ਵੱਜ ਗਏ ਸ਼ਰਾਬੀਆਂ ਦੇ ਫੋਨ ਆਉਣਗੇ ਅੱਠ ਵੱਜ ਗਏ ਸ਼ਰਾਬੀਆਂ ਦੇ ਫੋਨ ਆਉਣਗੇ ਅੱਠ ਵੱਜ ਗਏ ਸ਼ਰਾਬੀਆਂ ਦੇ ਹਾਂ ਵੀ ਬੱਬੂ ਹਾਂਜੀ ਗਾਣਾ ਭਰਾਵਾ ਤੇਰਾ ਵਧੀਆ ਸ਼ੂਟ ਹੋ ਗਿਆ ਬਸ ਕਿਰਪਾ ਵੀਰ ਜੀ ਤੁਹਾਡੀ ਅੱਲਾ ਪੇਮੈਂਟ ਭਾਜੀ ਬਸ 500 ਰੁਪਈਆ ਭਾਜੀ ਸਪੋਟ ਬਾਏ ਵੀ 700 ਲੈਂਦਾ ਭਾਜੀ ਭਰਾਵਾ ਸਪੋਟ ਬਾਏ ਚੱਲਦਾ ਤੈਨੂੰ ਹਲੇ ਕੋਈ ਨਹੀਂ ਪੁੱਛਦਾ ਜਿੱਦਣ ਚੱਲੇਗਾ ਨਾ ਉਦਣ ਮੰਗੀ ਪੈਸੇ ਚੱਲ ਅਖਾੜੇ ਕੱਲ ਨੂੰ ਤੂੰ ਹੀ ਲਾਣੇ ਮੇਰੇ ਆ ਵੀਡੀਓ ਤੋਂ ਬਾਅਦ ਓ ਵਾਓ ਰੱਬਾ ਓ ਬੱਬੂ ਬਾਈ ਓ ਪਾਲੀ ਤੂੰ ਵਧੀਆ ਯਾਰ ਤੂੰ ਦੱਸ ਕਿੱਦਾਂ ਓ ਬਾਈ ਆਪਣੇ ਪਿੰਡੋਂ ਦੋਸਤ ਆਇਆ ਆ ਡਿਪਟੀ ਬਾਈ ਅੱਜ ਬਾਈ ਬਾਈ ਇਹਨਾਂ ਨੂੰ ਘਰ ਚਾਹੀਦਾ ਰਹਿਣ ਨੂੰ ਤੇਰੀ ਤਾਂ ਬਾਲੀ ਚੜਾਈ ਆ ਯਾਰ ਉਹ ਬਸ ਯਾਰ ਕਦੇ ਮਨ ਜੇ ਨਹੀਂ ਕੀਤਾ ਭਾਜੀ ਇੱਥੇ ਸਾਈਨ ਕਰ ਦੋ ਯਾਰ ਮੈਂ ਗੱਲ ਕਰਦਾ ਹੈਰ ਕਿ ਆਟੋਗ੍ਰਾਫ ਲਈ ਚੰਗਾ ਉਹ ਹੈਲੋ ਆਟੋਗ੍ਰਾਫ ਗਿਆ ਖੂਚ ਮੈਂ ਅਕਾਊਂਟੈਂਟ ਆ ਜਿਹੜਾ 500 ਰੁਪਏ ਲਿਆ ਨਾ ਇਹਦੀ ਰਸੀਦ ਚਾਹੀਦੀ ਹੈ ਘੁੱਗੀ ਮਾਰ ਇੱਥੇ ਕੋਈ ਨਾ ਆਪਣੀ ਆ ਸਾਰੇ ਕੋਈ ਨਾ ਉਹ ਕਾਹਨੂੰ ਯਾਰ ਮਿਊਜ਼ਿਕ ਟੀਚਰ ਦੀ ਨੌਕਰੀ ਲੱਭਦਾ ਨਾਲ ਦੀ ਨਾਲ ਜਿੱਦਣ ਮਿਲ ਗਈ ਨਾ ਫਿਰ ਸਾਲਾ ਮਰਜ਼ੀ ਦਾ ਕੰਮ ਕਰਿਆ ਕਰਨਾ ਖੈਰ ਉਹ ਘਰ ਦੀ ਗੱਲ ਕਰਦੇ ਸੀ ਨਾ ਆਪਾਂ ਜਿੱਥੇ ਮੈਂ ਰਹਿਣਾ ਉਹ ਚੱਲੂ ਘਰ ਬਾਈ ਚੱਲੂ ਤੁਹਾਡੇ ਥੱਲੇ ਅਸੀਂ ਬਿਸਤਰਾ ਡਾ ਕੇ ਵਜਾ ਕਰਾਂਗੇ ਉਹ ਬਾਈ ਮੈਂ ਤਾਂ ਆਪ ਪੁੰਜੇ ਸੌਣਾ ਉਦੋਂ ਥੱਲੇ ਕਿੱਥੇ ਬਿਸਤਰਾ ਡਾਲੇਗਾ ਅੱਛਾ ਮੇਰਾ ਮਕਾਨ ਮਾਲਕ 1500 ਰੁਪਈਆ ਲੈਂਦਾ ਮੈਥੋਂ ਕੱਲੇ ਕੱਲੇ ਦਾ 1500-1500 ਦੇ ਕੇ ਰਹੀ ਜਾਵਾਂਗੇ ਠੀਕ ਆ ਠੀਕ ਸਾਲਿਆ ਕੀ ਠੀਕ ਆ ਮੇਰੇ ਕੋਲ ਕਿੱਥੇ 1500 ਰੁਪਈਆ ਮੇਰੇ ਤਾਂ ਬਸ ਦੀ ਟਿਕਟ ਵੀ ਡਿਪਟੀ ਨੇ ਲਈ ਓਏ ਉਹ ਤਾਂ ਮੈਂ ਤੈਨੂੰ ਝੂਠ ਬੋਲਿਆ ਸੀ ਵੀ ਲੈ ਲਈ ਉਹ ਸਾਲਿਆ ਤੂੰ ਬਦੌਰ ਟਿਕਟ ਆਇਆ ਸਾਡੇ ਕੋਲ ਤਾਂ ਰਲਾ ਮਿਲਾ ਕੇ 500-700 ਰੁਪਈਏ ਆ ਬਸ ਜੇ ਵੀਰ ਜੀ ਤੁਸੀਂ ਇਦਾਂ ਕਰ ਲਓ ਇਸ ਮਹੀਨੇ ਦਾ ਕਿਰਾਇਆ ਤੁਸੀਂ ਦੇ ਦਿਓ ਜਦੋਂ ਅਸੀਂ ਕੰਮ ਤੇ ਲੱਗੇ ਤਾਂ ਮੋੜ ਦਾਂਗੇ ਹਾਂ ਉਹ ਬਾਈ ਮੈਂ ਤਾਂ 500 ਰੁਪਏ ਪਿੱਛੇ ਧੱਕੇ ਖਾਂਦਾ ਫਿਰਦਾ ਯਾਰ 4500 ਰੁਪਈਆ ਦੱਸ ਕਿੱਥੋਂ ਦਊਂਗਾ ਉਹ ਬਾਹਲਾ ਮਾੜਾ ਹਾਲ ਇਹਨਾਂ ਦਾ ਤਾਂ ਯਾਰ ਕੰਮ ਕੀ ਕਰਦਾ ਤੂੰ ਵੀਰੇ ਮੈਂ ਹੀ ਆਹੋ ਆਪਾਂ ਇਹਨੇ ਬਹੁਤ ਛੇਤੀ ਕਲਰਕ ਲੱਗ ਜਾਣਾ ਇਹਦਾ ਨੀ ਬਾਈ ਮੈਂ ਤੇਰਾ ਪੁੱਛਿਆ ਓ ਮੈਂ ਬਾਈ ਐਕਟਿੰਗ ਕਰਦਾ ਦੇਖ ਅੱਜ ਨਹੀਂ ਤਾਂ ਗੱਲ ਇਹਨੇ ਕਲਰਕ ਲੱਗ ਜਾਣਾ ਆਹ ਬਾਈ ਨੇ ਸਟਾਰ ਬਣ ਜਾਣਾ ਥੋੜਾ ਜਿਹਾ ਹੀਲਾ ਕਰ ਲਾ ਯਾਰ ਹੀਲਾ ਹਾਂ ਇੱਕ ਸਕੀਮ ਲੱਗ ਸਕਦੀ ਆ ਕਿਹੜੀ ਜੇ ਤਾਂ ਮੇਰੇ ਮਕਾਨ ਮਾਲਕ ਦੇ ਸੌਣ ਤੋਂ ਬਾਅਦ ਆ ਜਾ ਕਰੋਗੇ ਤੇ ਉਹਦੇ ਉੱਠਣ ਤੋਂ ਪਹਿਲਾਂ ਨਿਕਲ ਜਾ ਕਰੋਗੇ ਨਾ ਫਿਰ ਤਾਂ ਜਮਾ ਮੁਫਤ 'ਚ ਹੀ ਰਹਿ ਸਕਦੇ ਹਾਂ ਦੱਸੋ ਕੀ ਕਹਿੰਦੇ ਹੋ ਹਾਂ ਠੀਕ ਆ ਪੁੱਲ ਦੀ ਗਊ ਦੇ ਕਿਤੇ ਸਿੰਘ ਦੇਖੀ ਦੇ ਯਾਰ ਨਾਲੇ ਪਾਲੀ ਜਦ ਰਹਿਣਾ ਹੀ ਮੁਫਤ ਜੋ ਗਿਆ ਬਾਈ ਤੂੰ ਵੀ ਨਾਲੇ ਚੱਲ ਚਲੋ ਫਿਰ ਸਟਾਰ ਸਾਹਿਬ ਚੱਕੋ ਸਾਲਾ ਕੁੱਤੇ ਤੋਂ ਬੜਾਤੇ ਸੀ ਚੁੱਪ ਕਰ ਓਏ ਓਏ ਮੇਰਾ ਮਕਾਨ ਮਾਲਕ ਸੁੱਤਾ ਪਿਆ ਮੈਂ ਉੱਤੇ ਜਾ ਕੇ ਲਾਈਟ ਮਚਾਉਣਾ ਤੁਸੀਂ ਬਾਰੀ ਰਾਹੀਂ ਆ ਜਾਓ ਓਕੇ ਠੀਕ ਆ ਹੋਟਲ ਹੀ ਬਣਾ ਰੱਖਿਆ ਉੱਠੋਏ ਓਏ ਉੱਠੋ ਸਵੇਰ ਹੋ ਗਈ ਸੌ ਜਾ ਗਾਂ ਪ੍ਰਭਾਤ ਫੇਰੀ ਤੇ ਜਾਣਾ ਨਾਲੇ ਆਪ ਮਰੋਗੇ ਨਾਲੇ ਹੌਲਦਾਰ ਤੋਂ ਮੈਨੂੰ ਕਟਾਉਂਗੇ ਚਲ ਉੱਠ ਉਹ ਚੱਲ ਐ ਕਰ ਦੁੱਧ ਨੂੰ ਬੱਤੀ ਲਾ ਲੈ ਫਿਰ ਸਾਲਿਆ ਨਾਨਕੇ ਆਇਆ ਕੀ ਫਿਰ ਐ ਕਰ ਆਪਣੇ ਵਾਲੀ ਫ੍ਰਿਜ ਚੋਂ ਦੋ ਗਲਾਸ ਪਾਣੀ ਪੀ ਲੈਣ ਦੇ ਉਹ ਤੂੰ ਚੁੱਪ ਕਰ ਕੱਪੜੇ ਪਾਓ ਤੇ ਤੁਰਦੇ ਬਣੋ ਇੱਥੋਂ ਓਏ ਜਦ ਵੀਰ ਜੀ ਕਹਿੰਦੇ ਆ ਤਾਂ ਜਾਓ ਸਾਲਾ ਵੀਰ ਜੀ ਦਾ ਸਾਲਿਆ ਆਪ ਤਾਂ ਖਾਏਗਾ ਮੇਰੇ ਵੀ ਪਾਏਗਾ ਨਾਲੇ ਤਿੱਤਰ ਹੋ ਜਾ ਅੱਜ 1500 ਰੁਪਿਆ ਇਕੱਠਾ ਕਰਨਾ ਹੀ ਕਰਨਾ ਚਾਹੇ ਕਹੀ ਦੀ ਜੇਬ ਕੱਟਣੀ ਪਜੇ ਸਾਲੇ ਨੇ ਤੰਗ ਕਰ ਲੈ ਆ ਟੀ ਸ਼ਰਟ ਫੜਾਈ ਮੈਨੂੰ ਇੱਥੋਂ ਓਏ ਆਦਾ ਬਹੁਤ ਡੂੰਗਾ ਓਏ ਸਾਲੇ ਇਦੋਂ ਪਹਿਲਾਂ ਕਿਤੇ ਚੋਰੀ ਦਾ ਇਲਜ਼ਾਮ ਲੱਗੇ ਚੱਲ ਕਿਤੇ ਨੌਕਰੀ ਲੱਭ ਲੈਂਦੇ ਹਾਂ ਚੱਲ
थोड़ा लाउड ओफो, कोई नु दसेगा किवे हसदा है? टू गुड राक्षस। थैंक यू जी, बस कदे मान ही नहीं किया जी। ਤੁਸੀਂ ਮੈਨੂੰ ਇਹ ਦੱਸੋ ਤੁਸੀਂ ਰਾਕਸ਼ਸ ਦੀ ਇੰਨੀ ਵਧੀਆ ਐਕਟਿੰਗ ਕਿਵੇਂ ਕਰਦੇ ਹੋ? ਓਹ ਮੇਰੇ ਡੈਡੀ ਦੱਸਦੇ ਜਦੋਂ ਮੈਂ ਹੋਣ ਵਾਲਾ ਸੀ ਨਾ ਜੀ, ਮੇਰੇ ਮੰਮੀ ਸ਼ਨੀਵਾਰ ਨੂੰ ਟੂਣੇ ਉੱਤੇ ਹੀ ਟੱਪ ਗਏ ਸੀਗੇ ਜੀ। ਹਾਂਜੀ, ਇਹ ਤਾਂ ਕੁਝ ਵੀ ਨਹੀਂ ਜੀ, ਲਾਸਟ ਈਅਰ ਮੈਨੂੰ ਬੈਸਟ ਰਾਕਸ਼ਸ ਆਫ ਦਾ ਈਅਰ ਅਵਾਰਡ ਮਿਲਿਆ ਸੀਗਾ ਜੀ। ਇਹ ਅਵਾਰਡ ਕਦੇ ਸੁਣਿਆ ਤਾਂ ਹੈ ਨਹੀਂ? ਉਹ ਪਿੱਛੇ ਸਾਡੇ ਪਿੰਡ ਦੀ ਗ੍ਰਾਮ ਪੰਚਾਇਤ ਨੇ ਸ਼ੁਰੂ ਕੀਤਾ ਨਾ ਜੀ। ਰਾਕਸ਼ਸ ਜੀ, ਰਾਕਸ਼ਸ ਨੂੰ ਡਿਪਟੀ ਕਹਿੰਦੇ ਆ। ਓਏ ਮੋਟਰਸਾਈਕਲ ਲੈ ਕੇ ਆਹੋ, ਚੱਲ ਫਿਰ ਗੇੜੀ ਮਾਰ ਕੇ ਆਈਏ। ਹਾਂ ਚੱਲ ਚੱਲ ਆ ਚੱਲ ਫਿਰ। आलो एडवांस 200 रुपए पर रिहर्सल ते 1000 रुपए पर शो। कोई ना जी, थोड़े करके कर लूंगा जी। पूजा, मनप्रीत, शिवानी, प्रबलीन, गुरप्रीत। बाबू जी, कीरतपुरिया जी। अब जी फिर तुसी कदों दो आ रहे हो? मेरा तां जी करदा मैं जावां ही ना, पर हुण ते क्लासेस खत्म होण वालियां ने। अच्छा जी, चलो फिर तां कल ही मिलदे हां। चंगा जी फिर। चंगा बच्चो, दिलों सत श्री अकाल है। लेट्स कंटिन्यू। ਯਾਰ ਬੱਬੂ ਤਾਂ ਕਹਿੰਦਾ ਸੀ ਹੌਲਦਾਰ ਅੱਜ ਨਾਈਟ ਡਿਊਟੀ ਤੇ ਆ, ਅੰਦਰੋਂ ਆਵਾਜ਼ਾਂ ਜੀ ਕਦੀ ਆਈ ਜਾਂਦੀਆਂ ਨੇ। ਬਾਈ ਚੂਹੇ ਹੋ ਗਏ। ਉਹ ਯਾਰ ਕੌਣ ਤਾਂ ਇਹਨੂੰ ਉਡੀਕੀ ਜਾਵਾਂਗੇ, ਮੈਂ ਤਾਂ ਕਹਿੰਦਾ ਟਾਕੀ ਟੱਪ ਕੇ ਅੰਦਰ ਚੱਲਦੇ ਹਾਂ, ਮੈਂ ਸਵੇਰੇ ਰਹਿਸਲ 'ਤੇ ਵੀ ਜਾਣਾ। ਉਹ ਸਾਲੇ ਚੰਗਾ ਤੁਹਾਡਾ ਜ਼ਮੀਰ ਜਗਾਇਆ, ਆਪਦਾ ਸੋਣਾ ਵੀ ਔਖਾ ਹੋਇਆ ਪਿਆ। ਉਹ ਭਰਾਵਾ ਕੋਈ ਨੌਕਰੀ ਲੱਭ ਲਾ, ਘੱਟੋ ਘੱਟ ਘਰ ਲੈਣ ਜੋਗੇ ਤਾਂ ਹੋਈਏ। ਯਾਰ ਅੱਜ ਧੱਕੇ ਖਾ ਕੇ ਤਾਂ ਆਇਆ ਬਾਈ, ਟਾਈਮ ਤਾਂ ਲੱਗੂਗਾ ਹੀ। ਉਹ ਬਾਈ ਓਏ, ਗੈਸ ਵਾਟ ਕੀ ਕਹਿੰਦਾ, ਬੱਟ 'ਤੇ ਜਾ ਕੇ ਸੌਂ ਜਾਓ। ਨਹੀਂ ਓਏ, ਕੀ ਹੋਇਆ? ਸਾਲੇ ਹੋ, ਨੌਕਰੀ ਮਿਲ ਗਈ, ਨੌਕਰੀ ਮਿਊਜ਼ਿਕ ਟੀਚਰ ਦੀ, 8000 ਰੁਪਏ ਮਹੀਨਾ। ਕੱਲ ਨੂੰ ਹੁਣ ਤੈਨੂੰ ਭਾਗ ਮਿਲਖਾ, ਭਾਗ ਦਿਖਾਉਣੀ ਆ। ਮੈਨੂੰ ਇੱਕ ਡਰਾਮੇ 'ਚ ਕੰਮ ਮਿਲ ਗਿਆ, ਪਰ ਪੈਸੇ ਨਾ ਪੁੱਛੀ ਯਾਰ। ਉਹ ਦਾਰੂ ਕਿੱਥੇ ਆ ਸਾਲਿਆ? ਪਾਰਟੀ ਸਾਲਿਆ, ਤੂੰ ਤਾਂ ਕਹਿੰਦਾ ਸੀ ਜਦੋਂ ਤੱਕ ਸੈੱਟ ਨਹੀਂ ਹੁੰਦੇ ਪਾਰਟੀ ਨਹੀਂ ਕਰਨੀ। ਸਾਲਿਆ ਇਹਦਾ ਕੀ ਪਤਾ ਕਦੋਂ ਸੈੱਟ ਹੋਵੇ, ਘੱਟੋ ਘੱਟ ਦਾਰੂ ਵੀ ਕਿਤੇ ਸੈੱਟ ਹੋਈ ਹੈ। ਸਾਲੇ ਚੌਥੇ ਪੈਗ ਨਾਲ ਵੀ ਜੀਜ਼ ਕਰਦੇ ਆ ਬਾਈ, ਬਿਲਕੁਲ ਨਵਾਂ ਗਾਣਾ ਗਾਉਣ ਦੇ। ਕਾਲਜ ਦੇ ਵਿੱਚ ਪੜ੍ਹਦੇ ਅਸੀਂ ਪਰਿੰਦੇ, ਕਈਆਂ ਤੋਂ ਨੀਵੇਂ ਤਾਈਓ ਨਜ਼ਰੋਂ ਲਾਹੇ, ਉਹ ਰਾਹੀ ਮਿਲੀ ਬਸ ਦੀ ਸ਼ੌਕੀ ਪੜ੍ਹਨੇ ਲਈ ਮੇਰੀ ਚਿੱਟੀ ਲਾਂਸਰ ਵੱਢਦੀ ਜਾਂਦੀ। ਬੱਬੂ ਬੱਬੂ ਬਾਹਰ ਡਸਟਬਿਨ ਕਿਹੜਾ ਖਿਲਾ ਰਿਹਾ ਹੈ? ਓਏ ਉੱਠੋ, ਓਏ ਉੱਠ ਪਾ, ਓਏ ਉੱਠ, ਬੰਗਾ ਪੈ ਗਿਆ। ਓ ਸਾਲਿਆ, ਮੇਰਾ ਮਕਾਨ ਮਾਲਕ ਆ ਗਿਆ, ਉੱਠੋ ਭੱਜੋ ਸਾਲਿਓ, ਆ ਸੈੱਟ ਸਮਾਨ ਜਿਹਾ ਪਰੇ। ਕੀ ਗੱਲ ਦੰਗੀ ਹੋ ਗਈ? ਬਾਗ ਦਿੱਤੀ ਬਾਗ, ਓਏ ਇਹ ਸਾਲਾ ਦੋਨਾਂ ਨੇ ਬਾਗ ਮਿਲਖਾ ਬਾਗ ਦਾ ਗੀਤ ਗਾਉਣੀ ਸੀ, ਮੈਨੂੰ ਵੀ ਜਾਣ ਲੱਗੇ। ਚਲੋ ਚਲ ਚਲ ਚਲੋ, ਹਾਂ ਬੋਤਲ ਉਹ ਬਚਾ ਕੇ ਆ ਭਾਜੀ, ਆ ਗਿਆ ਉਹ ਤਾਂ ਖੋਲ ਦਾ ਜਾਵੇਂ ਤੋੜ ਕੇ, ਬਸ ਖੋਲਦਾ ਭਾਜੀ, ਖੋਲ ਦਾ ਸਾਹ ਉੱਤੇ ਗਏ ਯਾਰ। ਓਏ ਓਏ ਤੂੰ ਪਿੱਛੇ ਆ, ਆ ਕੌਣ ਹੈ?
ਮੈਨੂੰ ਨਹੀਂ ਪਤਾ ਭਾਜੀ, ਤੈਨੂੰ ਨਹੀਂ ਪਤਾ? ਨਾ ਜੀ। ਉਹ ਸਾਲਿਆ, ਉਹ ਗੁੱਗੂ ਭਾਈ ਤੋਂ ਥੋੜੀਆਂ ਮੰਗ ਲਾ। ਉਹ ਸਾਲਿਆ ਗੁੱਗੂ ਭਾਜੀ ਕਾਰਪੈਂਟਰ, ਉਹ ਭਾਜੀ ਤੇਲ ਤੂਲ ਫੜਾ ਦਾ ਤਿਲਕ ਕੇ ਨਿਕਲ ਜਾਵੇ। ਸਾਲਿਆ ਗੁੱਗੂ ਭਾਜੀ ਕਹਾਂ ਤੇਲੀ ਹੈ ਜਿਹੜਾ ਤੇਲ ਫੜਾਉਣਗੇ। ਆ ਭਾਜੀ ਇਥੋਂ ਗ੍ਰੀਸ ਫੜਾਓ ਭਾਜੀ। ਸਾਲਿਓ ਗ੍ਰੀਸ ਨੂੰ ਕਿਤੇ ਭਾਜੀ ਵਰਕਸ਼ਾਪ ਲੈ ਲੈਣਾ ਗ੍ਰੀਸ ਤੁਹਾਨੂੰ ਸਾਲਿਓ। ਆ ਚੱਕੋ ਆਪਣੀ ਡੰਡ ਫੋੜੀ, ਜੇ ਅੱਜ ਤੋਂ ਬਾਅਦ ਮੇਰੇ ਘਰ ਦੇ ਨੇੜੇ ਤੇੜੇ ਵੀ ਦਿਸ ਗਏ ਨਾ, ਸਾਲਿਆਂ ਨੂੰ ਥਾਣੇ 'ਚ ਲੰਮੇ ਪਾ ਕੇ ਕੁੱਟੂ। ਭਾਜੋ ਸਾਲੇ ਫੁਕਰੇ। ਚੰਗਾ ਭਲਾ ਮੈਂ ਇੱਥੇ ਸੈੱਟ ਸੀਗਾ, ਸਾਲਿਆਂ ਨੇ ਆ ਕੇ ਮੈਨੂੰ ਵੀ ਉਜਾੜਤਾ। ਸਵਾਹ ਸੈੱਟ ਸੀ, ਕੱਚੀ ਟਾਕੀ ਵਾਲੇ ਮਕਾਨ 'ਚ ਰਹੀਆਂ ਨਾ, ਸੈੱਟ ਸੀ ਤੂੰ। ਮੈਂ ਸਾਲੇ ਦਾ ਇੱਟ ਮਾਰੂੰਗਾ, ਦੱਸ ਮੈਨੂੰ ਕਿਹਨੇ ਖਿਲਾਰਿਆ ਸੀ? ਸਾਲੇ ਖਾਧੀ ਪੀਤੀ 'ਚ ਕੀ ਪਤਾ ਲੱਗਦਾ ਕਿਹਨੇ ਖਿਲਾਰਿਆ? ਮੈਨੂੰ ਸਾਲਾ ਇਹ ਨਹੀਂ ਸਮਝ ਆਉਂਦਾ ਵੀ ਹੁਣ ਰਹਿਣਾ ਕਿੱਥੇ ਆ। ਚੱਲ ਤੂੰ ਹੌਸਲਾ ਰੱਖ, ਕਰਦਿਆਂ ਕੋਈ ਨਾ ਕੋਈ ਜਗਾੜ। ਸਾਲੇ ਉਹ 1500 ਚ ਉਰੇ ਚਾਰੇ ਰਹੀ ਜਾਂਦੇ ਸੀ, ਹੁਣ ਇਦੋਂ ਸਸਤਾ ਕਿੱਥੋਂ ਲੱਭ ਲਓਗੇ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਲੱਭਣਾ ਕਾਹਦੇ ਲਈ ਹੈ, ਟਾਕੀ ਟੁੱਟੀ ਹੈ, ਮੋਰੀ ਬੀਜੀ ਟੱਪ ਕੇ ਚਾਰੇ ਜਣੇ ਅੰਦਰ ਹੀ ਰਹਿ ਜਾਵਾਂਗੇ। ਉਹ ਤੇਰੀ ਗੱਲ ਜੱਚੀ ਨਹੀਂ ਗੱਲ। ਦੇਖ ਯਾਰ, ਤੂੰ ਸ਼ਹਿਰ 'ਚ ਕਿਤੇ ਨਾ ਕਿਤੇ ਕੋਈ ਸਸਤਾ ਮਕਾਨ ਤਾਂ ਲੱਭ ਜੂਗਾ। ਚਲੋ ਚੱਲੀਏ। ਚਲੋ ਚੱਲ ਲੱਭ ਲਾਂਗੇ ਯਾਰ। ਕਿਰਾਏ 'ਚ ਭਾਵੇਂ ਕਿਰਪਾਲ ਸਿੰਘ ਗਿੱਲ ਨੂੰ ਚਾਰ ਛਿੱਲੜ ਘੱਟ ਵੱਜ ਜਾਣ, ਉਹਦੀ ਕੋਈ ਟੈਨਸ਼ਨ ਨਹੀਂ, ਕਿਉਂਕਿ ਸੁੱਖ ਨਾਲ ਮੈਂ ਫੌਜ 'ਚੋਂ ਸੂਬੇਦਾਰ ਮੇਜਰ ਰਿਟਾਇਰ ਹੋਇਆ। ਪਰ ਇੱਕ ਗੱਲ ਮੈਨੂੰ ਸੱਚ ਸੱਚ ਦੱਸ ਦਿਓ ਵੀ ਤੁਸੀਂ ਦੋਵੇਂ ਛੜੇ ਹੋ? ਹਾਂਜੀ ਹਾਂਜੀ ਛੜੇ ਹਾਂ ਜੀ। ਕਿਵੇਂ ਸਾਲੇ ਹੁੱਬ ਕੇ ਦੱਸਦੇ ਆ ਜਿਵੇਂ ਛੜਾ ਆਰਮੀ ਦੀ ਹਾਈਐਸਟ ਪੋਸਟ ਹੋਵੇ। ਸੌਰੀ ਜਵਾਨ, ਦੋ ਮਕਾਨ। ਪਰ ਕਿਉਂ ਜੀ, ਮਕਾਨ ਕਿਉਂ ਨਹੀਂ ਮਿਲ ਸਕਦਾ? ਤੁਸੀਂ ਮਕਾਨ ਭਾਲ ਦਿਓ, ਮੈਂ ਛੜੇ ਬੰਦੇ ਦੀ ਮਕਾਨ ਨਾ ਜਾਵਾਂ। ਸਮਝੇ ਨਹੀਂ ਜੀ। ਸਮਝਾ ਤਾਂ ਮੇਰਾ ਬਾਪੂ ਗਿਆ ਸੀ ਮੈਨੂੰ ਵੀ ਕਾਕਾ ਜ਼ਿੰਦਗੀ 'ਚ ਕਦੇ ਝਾੜੂ ਖੜਾ ਨਾ ਰੱਖੀ ਤੇ ਕਿਰਾਏਦਾਰ ਛੜਾ ਨਾ ਰੱਖੀ। ਪਰ ਤੁਸੀਂ ਛੜਿਆਂ ਤੋਂ ਇਹਨੀ ਨਫ਼ਰਤ ਕਿਉਂ ਕਰਦੇ ਹੋ ਜੀ? ਨਫ਼ਰਤ? ਘਰ 'ਚ ਜਵਾਨ ਭਤੀਜੀ ਆ, ਤੁਹਾਡੇ ਵਰਗੇ ਦੋ ਛੜੇ ਮਸਟੰਡਿਆਂ ਨੂੰ ਮੈਂ ਕਿਵੇਂ ਬਾਲ ਲੂ? ਮੈਂ ਤਾਂ ਘਰੇ ਕਦੇ ਵਾਜਪਾਈ ਦਾ ਕੈਲੰਡਰ ਨਹੀਂ ਕੰਧ 'ਤੇ ਟੰਗਣ ਦਿੱਤਾ। ਤੁਸੀਂ ਤਾਂ ਅੰਕਲ ਗੱਲ ਹੋਰੇ ਪਾਸੇ ਲੈ ਗਏ। ਸੌਰੀ ਜਵਾਨ, ਨੋ ਰੂਮ ਫਾਰ ਛੜਾ, ਸ਼ਾਬਾਸ਼। ਤੁਹਾਨੂੰ ਕਿਹਨੇ ਕਿਹਾ ਜੀ ਅਸੀਂ ਛੜਿਆ? ਸਾਡੀਆਂ ਦੋਵਾਂ ਦੀਆਂ ਵੋਟੀਆਂ ਤਾਂ ਵਹੀਆਂ ਹੋਈਆਂ ਜੀ। ਕਮਾਲ ਹੈ, ਛੜਿਆਂ ਦੀਆਂ ਭੈਣਾਂ ਹੁੰਦੀਆਂ ਤਾਂ ਬਥੇਰੀਆਂ ਨਹੀਂ ਸੁਣਿਆ, ਵੋਟੀਆਂ ਵੀ ਹੁੰਦੀਆਂ ਸਾਲਾ, ਅੱਜ ਪਤਾ ਲੱਗਿਆ। ਆ ਕੀ ਗੱਲ, ਪਹਿਲਾਂ ਆਪਣੀਆਂ ਵੋਟੀਆਂ ਵਿਆਹ ਕੇ ਗਾਹਾਂ ਕਿਸੇ ਨੂੰ ਡੋਨੇਟ ਕਰਤੀਆਂ ਸੀ? ਤੁਸੀਂ ਸਮਝੇ ਨਹੀਂ ਜੀ, ਸਾਡੇ ਦੋਵਾਂ ਦਾ ਵਿਆਹ ਹੋਇਆ, ਛੜਾ ਤਾਂ ਸਾਡੀ ਕਾਸਟ ਆ। ਕੀ ਮਾਈਸਲ ਪਾਲੀ ਛੜਾ, ਦਿਸ ਇਜ਼ ਮਾਈ ਕਜ਼ਨ ਜੱਸ ਛੜਾ। ਛਾਬੜੇ ਤਾਂ ਬਥੇਰੀਆਂ ਨਹੀਂ ਸੁਣਿਆ, ਸਾਲੀ ਛੜਾ ਵੀ ਕੋਈ ਕਾਸਟ ਹੁੰਦੀ, ਅੱਜ ਪਤਾ ਲੱਗਿਆ। ਵਜਾ ਵਜਾ ਕਰਾਤੀ ਬਾਈ, ਪਰ ਐਡੀ ਗੰਦੀ ਕਾਸਟ ਵਾਲੇ ਦੇ ਹੱਥ ਤਾਂ ਕੋਈ ਕੱਟੀ ਦਾ ਸੰਗਲ ਨਹੀਂ ਦਿੰਦਾ, ਤੁਹਾਨੂੰ ਕੁੜੀਆਂ ਕਿਹਨੇ ਦੇਤੀਆਂ? ਜ਼ਰੂਰ ਕੁੜੀ ਵਾਲੇ ਕਿਸੇ ਗੱਲੋਂ ਕਾਣੇ ਹੋਣੇ ਆ। ਖੈਰ, ਚਵਾਰਾ ਤਾਂ ਤੁਹਾਨੂੰ ਮੈਂ ਆਪਣਾ ਦੇ ਦੂੰ ਕਿਰਾਏ 'ਤੇ, ਉਹਦੀ ਕੋਈ ਪ੍ਰੋਬਲਮ ਨਹੀਂ। ਪਰ ਇੱਕ ਗੱਲ ਕੰਨ ਖੋਲ੍ਹ ਕੇ ਸੁਣ ਲਓ, ਜੇ ਕੱਲ੍ਹ ਨੂੰ ਮੇਰੀ ਭਤੀਜੀ ਨਾਲ ਕੋਈ ਊਚ ਨੀਚ ਹੋਈ ਤਾਂ ਇਹ ਸੋਚ ਲਿਓ ਕਿ ਵੋਟੀਆਂ ਤੁਹਾਡੇ ਦੋਹਾਂ ਦੀਆਂ ਵੀ ਬਚਦੀਆਂ, ਕਿਉਂਕਿ ਸੂਬੇਦਾਰ ਮੇਜਰ ਕਿਰਪਾਲ ਸਿੰਘ ਗਿੱਲ ਉਹ ਵੀ ਛੜਾ ਹੀ ਹੈ। ਨਾ ਤੁਸੀਂ ਵਿਆਹ ਹੋਏ ਕਿ ਕਰ ਲਿਆ ਹੋਏ? ਹੋਰ ਆਹੋ, ਪਰ ਸਾਲਿਓ ਜਨਾਨੀਆਂ ਕਿੱਥੋਂ ਲੈ ਕੇ ਆਉਂਗੇ? ਉਹ ਵੀ ਹੋ ਗਈਆਂ। ਲੈ ਇਹ ਤਾਂ ਘਰ ਦੇ ਨਾਲ ਨਾਲ ਸਾਲਿਆ ਜਨਾਨੀਆਂ ਵੀ ਕਰੀ ਬੈਠੇ ਨੇ। ਉਹ ਸਾਲਾ ਮੈਂ ਤੋਂ ਹਸਬੈਂਡ ਬਣ ਗਿਆ, ਉਹ ਸਾਲਾ ਮੈਂ ਤੋਂ ਹਸਬੈਂਡ ਬਣ ਗਿਆ। ਯੈਸ ਵੀਰਜੀ, ਹਸਬੈਂਡ ਹੀ ਵਾਈਫ ਨਾ। ਸਾਲਿਆ ਕੀ ਮਤਲਬ ਹੈ ਤੇਰਾ? ਓਏ ਦੱਸ ਓਏ। ਦੇਖ ਬਾਈ, ਜਿੱਦਾਂ ਤੂੰ ਪਿੰਡ 'ਚ ਸਰੂਪਨਗਾ ਬਣ ਕੇ ਰਹਿੰਦਾ ਸੀ, ਉਦਾਂ ਹੀ ਸਾੜੀਆਂ ਬਣ ਕੇ ਇਸ ਘਰ 'ਚ ਰਹਿਣਾ, ਨਾਲੇ ਸਾਡੀ ਵੋਟੀ ਬਣ ਕੇ। ਉਹ ਪਰਾਂ ਮਰੋ ਤੁਸੀਂ ਓਏ, ਤੁਹਾਡੇ ਨਾਲ ਸੌਣ ਨਾਲੋਂ ਤਾਂ ਮੈਂ ਸਟੇਸ਼ਨ 'ਤੇ ਪੈ ਕਿਸੇ ਭਈਏ ਨਾਲ ਸੌਂਜੂਗਾ। ਸਾਲੇ ਇੰਨੇ ਵੀ ਨਹੀਂ ਮਾੜੇ, ਇੰਨੀ ਮੁਸ਼ਕਿਲ ਨਾਲ ਕਿ ਮਕਾਨ ਮਿਲਿਆ, ਸਮਝਾਓ ਇਹਨੂੰ। ਹਾਂ ਉਹ ਮੰਨ ਜਾ ਯਾਰ, ਨਾਲੇ ਇੱਥੇ ਬਲਾਊਜ਼ ਵੀ ਬਾਲੇ ਘੈਂਟ ਮਿਲਦੇ ਆ। ਮੈਂ ਥਾਪੜਾ ਮਾਰੂ, ਮੈਂ ਕਰੋ ਧਰਮਿੰਦਰ ਬਣਨਾ ਆਇਆ, ਤੂੰ ਮੈਨੂੰ ਹੇਮਾ ਮਾਲਨੀ ਬਣਾਈ ਜਾਂਦਾ। ਆਹੋ, ਮੈਨੂੰ ਬਣਾ ਕੇ ਸੜਕ ਦੱਸਣ ਜੇ ਦਾ, ਤੂੰ ਬਣ ਜਾ ਧਰਮਿੰਦਰ। ਉਹ ਯਾਰ, ਜਿੰਨਾ ਚਿਰ ਘਰ ਨਹੀਂ ਮਿਲਦਾ ਉਨਾ ਚਿਰ ਹੀ ਸਾੜੀਆਂ ਪਾਉਣੀਆਂ। ਦੇਖ ਬਈ ਡਿਪਟੀ, ਜੇ ਰਹਿਣ ਨੂੰ ਛੱਤ ਨਾ ਮਿਲੀ ਫਿਰ ਸਾਰੀ ਉਮਰ ਪਿੰਡ 'ਚ ਸਾੜੀਆਂ ਪਾਪਾ ਘੁੰਮੀ। ਹੋਰ ਕੀ, ਮੰਨ ਜਾਣਾ ਯਾਰ, ਮੰਨ ਜਾ ਯਾਰ ਬਾਈ, ਪਲੀਜ਼। ਇੱਕ ਕਾਮਯਾਬ ਕਲਾਕਾਰ ਬਣਨ ਲਈ ਵੀ ਪਤਾ ਨਹੀਂ ਕੀ ਕੁਛ ਕਰਨਾ ਪੈਂਦਾ। ਚਲੋ ਠੀਕ ਹੈ ਯਾਰ। ਉਹ ਬੱਲੇ, ਇਹਨੂੰ ਕਹਿੰਦਾ ਯਾਰ, ਉਹ ਪਰ ਸਾੜੀ ਪਵਾ ਕੇ ਕਿਤੇ ਯਾਰ ਮਾਰ ਨਾ ਕਰਦੇ ਹੋ। ਨਹੀਂ ਉਹ ਪਰ ਗੱਲ ਸੁਣ ਓਏ, ਆਪਣੀ ਤਿੰਨਾਂ ਦੀ ਇੱਕੋ ਹੀ ਘਰ ਵਾਲੀ ਹੋਊਗੀ? ਸਾਲਿਆ ਦੂਜੀ ਘਰ ਵਾਲੀ ਤੂੰ ਬਣੇਗਾ? ਓਏ ਤੂੰ ਪਰਾਂ ਮਰ ਨਾ, ਹੁਣ ਤੇਰੇ ਵਾਰੀ ਬਲੌਜ ਮੁੱਕ ਗਏ। ਉਹ ਨਹੀਂ ਨਹੀਂ ਯਾਰ, ਸਾੜੀ ਪਾ ਕੇ ਤਾਂ ਮੇਰਾ ਢਿੱਡ ਦਿਖੂਗਾ। ਉਹ ਸਾਲਿਆ ਕਿਧਰੇ ਤੇਰੀ ਧੁੰਨੀ ਕਾਲੀ ਹੁੰਦੀ, ਸੂਟ ਪਾ ਲਿਆ ਕਰੀ। ਨਾਲੇ ਊਂ ਵੀ ਮੈਂ ਸੁਣਿਆ ਇੱਥੇ ਪੰਜਾਬੀ ਸੂਟ ਬਾਹਲੀ ਸੋਹਣੇ ਮਿਲਦੇ ਆ। ਉਹ ਨਾਲੇ ਸਾੜੀ ਬਣਨੀ ਔਖੀ ਆ ਵੀ, ਮੈਂ ਵੀ ਸੂਟ ਹੀ ਪਾਇਆ ਕਰੂੰ। ਚਲੋ ਫੇਰ ਛੇਤੀ ਛੇਤੀ ਚਾਹ ਮਗਾਓ, ਆਪਾਂ ਵੈਕਸ ਵੀ ਕਰਾਉਣੀ ਆ। ਯੈਸ ਓਏ, ਫੋਟੋ ਜ਼ੀਰੋ। Thank you.
ਆ ਜੀ ਨੀਰੂ। ਹੈਲੋ ਜੀ। ਨੀਰੂ ਬਾਜਵਾ? ਨਹੀਂ ਜੀ ਨਹੀਂ, ਨੀਰੂ ਛੜਾ। ਤੇ ਇਹ ਹੈ ਜੀ ਪਿੰਕੀ। ਮੋਗੀ ਵਾਲੀ? ਨਹੀਂ ਜੀ, ਪਿੰਕੀ ਛੜਾ। ਮੈਨੂੰ ਸਮਝ ਨਹੀਂ ਆਈ ਇੱਕ ਗੱਲ ਦੀ, ਵੀ ਐਡੀਆਂ ਸੋਹਣੀਆਂ ਤੁਹਾਡੀਆਂ ਘਰ ਵਾਲੀਆਂ ਤੇ ਤੁਹਾਨੂੰ ਮਕਾਨ ਲੱਭਣ 'ਚ ਫਿਰ ਵੀ ਇੰਨੀ ਦਿੱਕਤ ਆਈ? ਉਹ ਬਸ ਜੀ ਇਹੀ ਤਾਂ ਦਿੱਕਤ ਆ ਕਿ ਸੋਹਣੀਆਂ ਨੇ ਜਿੱਥੇ ਵੀ ਗਏ ਮਕਾਨ ਮਾਲਕ ਚੰਦਰੇ ਹੀ ਟੱਕਰੇ। ਅਸੀਂ ਦੋਵੇਂ ਵੀਰੇ ਕੰਮ ਤੇ ਜਾਣ ਲੱਗੇ ਕਹਿ ਜਾਂਦੇ ਸੀ ਕਿ ਪਿੱਛੋਂ ਨਿਗਾਹ ਰੱਖਿਓ। ਨਿਗਾਹ ਤਾਂ ਕੀ, ਮੇਰੇ ਸਾਲੇ ਦੇ ਅੱਖ ਹੀ ਰੱਖ ਲੈਂਦੇ ਸੀ। ਵੈਸੇ ਸੂਬੇਦਾਰ ਸਾਹਿਬ, ਤੁਸੀਂ ਤਾਂ ਨਹੀਂ ਇਹੋ ਜਿਹੇ ਹੈਗੇ ਨਾ? ਹੈ ਜੀ। ਮੇਰਾ ਮਤਲਬ ਤੁਹਾਡੀ ਨੀਤ ਤਾਂ ਠੀਕ ਹੈ ਨਾ? ਨੀਤ ਬਦਲਣ ਲੱਗੇ ਕਿਤੇ ਟਾਈਮ ਲੱਗਦਾ। ਹਾਂਜੀ, ਮੇਰੇ ਕਹਿਣ ਦਾ ਮਤਲਬ ਤੁਸੀਂ ਹੈ ਹੀ ਐਡੀਆਂ ਸੋਹਣੀਆਂ, ਇਹਦੇ 'ਚ ਮਕਾਨ ਮਾਲਕਾਂ ਦਾ ਕੀ ਕਸੂਰ? ਖੈਰ ਮੈਨੂੰ ਇਹ ਦੱਸੋ, ਤੁਹਾਡੇ ਦੋਹਾਂ 'ਚੋਂ ਕੌਣ ਕਿਹਦਾ ਘਰ? ਇਹ ਨੇ ਜੀ ਮੇਰੇ ਘਰ ਵਾਲੇ ਦੋਵੇਂ। ਨਹੀਂ ਨਹੀਂ ਜੀ, ਇਹ ਇਕੱਲੇ, ਤੇ ਇਹ ਨੀਰੂ ਦੇ ਘਰ ਵਾਲੇ ਨੇ। ਓ, ਮੈਂ ਸੋਚਿਆ ਦੋਵੇਂ ਤੁਹਾਡੇ ਪਤੀ ਨੇ। ਨਹੀਂ, ਤੇ ਤੁਸੀਂ ਇਕੱਲੇ ਹੋ। ਹਾਏ, ਸੱਚ ਕਹਿ ਗਏ ਬਾਪੂ ਜੀ, ਫੌਜੀ ਰਫਲ ਤੋਂ ਤੇ ਘੋੜੀ ਨਸਲ ਤੋਂ ਪਛਾਣੀ ਜਾਂਦੀ ਹੈ। ਅਜੇ ਫੇਰ ਵੀ ਤੁਹਾਨੂੰ ਉੱਪਰ ਰਹਿਣ ਦੇ ਵਿੱਚ ਜਗ੍ਹਾ ਘੱਟ ਲੱਗੇ, ਤੁਹਾਡੇ 'ਚੋਂ ਇੱਕ ਅੱਧਾ ਜਾਣਾ ਥੱਲੇ ਆ ਕੇ ਐਡਜਸਟ ਹੋ ਸਕਦਾ, ਉਹਦੇ ਲਈ ਭਾਵੇਂ ਮੈਨੂੰ ਕਿਰਾਇਆ ਹੋਰ ਘੱਟ ਦੇ ਦਿਓ। ਨਹੀਂ ਜੀ, ਅਸੀਂ ਕਿਰਾਇਆ ਵੀ ਪੂਰਾ ਦੇਵਾਂਗੇ ਤੇ ਐਡਜਸਟ ਵੀ ਉੱਪਰ ਹੀ ਹੋਵਾਂਗੇ। ਹਾਂ, ਮੇਰੇ ਨਾਲ ਹੀ ਨਾ ਐਡਜਸਟ ਹੋਇਆ ਕੋਈ। ਹਾਂਜੀ, ਮੇਰਾ ਮਤਲਬ ਜਦੋਂ ਅਸੀਂ ਫੌਜ 'ਚ ਹੁੰਦੇ ਸੀ ਅਸੀਂ ਇੱਕੋ ਤੰਬੂ 'ਚ 20 ਜਾਣੇ ਐਡਜਸਟ ਹੋ ਜਾਂਦੇ ਸੀ। ਹਾਏ ਅੱਲਾ, ਦੇਖੋ ਨਾ ਚਾਚਾ ਜੀ। ਹਾਏ ਜਸਮੀਤ, ਆਓ ਬੇਟਾ, ਮੀਠ ਹੈ। ਇਹ ਮੇਰੀ ਭਤੀਜੀ ਜਸਮੀਤ ਤੇ ਇਹਨੇ ਆਪਣੇ ਨਵੇਂ ਕਿਰਾਏਦਾਰ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ। ਇਹ ਮੇਰੀ ਵਾਈਫ ਨੀਰੂ। ਸਤਿ ਸ਼੍ਰੀ ਅਕਾਲ ਜੀ। ਤੇ ਇਹ ਹੈ ਜੀ ਮੇਰੀ ਬਿਊਟੀਫੁਲ ਵਾਈਫ ਪਿੰਕੀ ਛੜਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਤੁਸੀਂ, ਤੁਹਾਡੀ ਸ਼ਕਲ ਤੇ ਜਮਾ ਹੀ ਜਮਾ ਨਹੀਂ ਜੀ ਮਿਲਦੀ ਕਿਸੇ ਨਾਲ। ਕਿਹਦੇ ਨਾਲ? ਵੈਸੇ ਸਾਡੇ ਨਵੇਂ ਮਿਊਜ਼ਿਕ ਟੀਚਰ ਬੱਬੂ ਨਾਲ। ਬਿਲਕੁਲ ਏਦਾਂ ਲੱਗਦਾ ਜਿਵੇਂ ਉਹ ਹੀ ਲੇਡੀ ਸੂਟ ਪਾ ਕੇ ਖੜੇ ਹੋਣ। ਹੁਣ ਮੇਰੀ ਕੀ ਗਲਤੀ ਆ? ਉਹ ਮੇਰਾ 2 ਸਾਲ ਛੋਟਾ ਜੁੜਵਾ ਭਰਾ ਹੈ ਜੀ। ਇੱਕ ਮਿੰਟ, ਇੱਥੇ ਸਾਲਾ 2 ਮਿੰਟ ਦਾ ਫਰਕ ਹੋਵੇ ਅਸੀਂ ਤਾਂ ਨਹੀਂ ਜੋੜਾ ਭਰਾ ਮੰਨਦੇ, ਇੱਥੋਂ 2 ਸਾਲ ਛੋਟਾ ਜੋੜਾ ਕਿਵੇਂ ਹੋ ਗਿਆ? ਨਹੀਂ ਜੀ ਸੂਬੇਦਾਰ ਸਾਹਿਬ, ਅਸਲ ਦੇ ਵਿੱਚ ਇਹਨਾਂ ਦੀ ਸ਼ਕਲਾਂ ਇੰਨੀਆਂ ਜ਼ਿਆਦਾ ਮਿਲਦੀਆਂ ਨੇ, ਇੰਨੀਆਂ ਜ਼ਿਆਦਾ ਮਿਲਦੀਆਂ ਨੇ, ਸਾਰੇ ਲੋਕ ਪਿਆਰ ਨਾਲ ਇਹਨਾਂ ਨੂੰ ਜੁੜਮਾ ਜੁੜਮਾ ਕਹਿੰਦੇ ਹੋ। ਤੁਸੀਂ ਕਹਿੰਦੇ ਹੋ, ਫਿਰ ਹੋ ਸਕਦਾ ਜੁੜਵੇ ਹੋਣ। ਉਹਨਾਂ ਨੂੰ ਪਤਾ ਤੁਸੀਂ ਇੱਥੇ ਰਹਿਣ ਆਏ ਹੋ? ਨਹੀਂ ਜੀ ਨਹੀਂ, ਤੇ ਆਪਾਂ ਕੱਲ ਹੀ ਸੱਦ ਲੈਣੇ ਆ। ਨਾ ਜੀ ਨਾ, ਵੀ ਹੇਟ ਟੂਗੈਦਰ। ਹੇਟ ਟੂਗੈਦਰ ਨਹੀਂ ਹੁੰਦਾ, ਹੇਟ ਈਚ ਅਦਰ ਹੁੰਦਾ। ਚਲੋ ਜਿੱਦਾਂ ਮਰਜ਼ੀ ਹੈ, ਤੁਸੀਂ ਸਮਝ ਤਾਂ ਗਏ ਹੀ ਨਾ। ਤੁਸੀਂ ਸਮਝਾਤਾ, ਮੈਂ ਸਮਝ ਗਿਆ। ਅੰਕਲ, ਜੇ ਥੋੜੀ ਛਾਣਬੀਨ ਤੇ ਟੋਕਾ ਟਾਕੀ ਪੂਰੀ ਹੋ ਗਈ ਹੋਵੇ, ਕੀ ਅਸੀਂ ਆਪਣੇ ਕਮਰੇ ਜਾ ਸਕਦੇ ਹਾਂ? ਨਹੀਂ। ਹਾਂ, ਮੈਂ ਤਾਂ ਸਿਰਫ ਇੰਨੀ ਕੇ ਬੇਨਤੀ ਕਰਨੀ ਸੀ ਕਿ ਅੱਜ ਰਾਤ ਦਾ ਖਾਣਾ ਮੇਰੇ ਵੱਲ। ਸੋ ਸਵੀਟ। ਠੀਕ ਹੈ, ਕਿਉਂਕਿ ਸਾਡੇ ਰਿਵਾਜ਼ ਆ, ਅਸੀਂ ਪਹਿਲੇ ਦਿਨ ਨਵੀਂ ਵੋਟੀ ਨੂੰ ਚੌਂਕੇ ਨਹੀਂ ਚਾੜਦੇ। ਨਹੀਂ ਜੀ, ਪਰ ਇਹਨਾਂ ਦੇ ਰਿਵਾਜ਼ ਹੈ, ਇਹ ਪਹਿਲੇ ਦਿਨ ਨਵੀਂ ਵੋਟੀ ਨੂੰ ਚੁਆਰੇ ਚਾੜ ਦਿੰਦੇ ਨੇ। ਚਲੋ ਚੱਕੋ ਸਮਾਨ। ਚਲੋ ਚੱਕੋ ਚੱਕੋ ਜੀ। ਹਾਂ, ਹਰੀ ਅਪ। ਸਾਲੀ ਗਲਤੀ ਹੋ ਗਈ, ਮੈਂ ਚੁਬਾਰਾ ਹੀ ਥੱਲੇ ਪਾ ਲੈਣਾ ਸੀ। ਤੁਹਾਨੂੰ ਸਾਲਾ ਹੀ ਘਰ ਮਿਲਿਆ ਸੀਗਾ ਰਹਿਣ ਨੂੰ? ਹੁਣ ਸਾਨੂੰ ਥੋੜਾ ਨਾ ਪਤਾ ਸੀ ਕਿ ਹਰ ਥਾਂ ਤੇ ਢੋਲਕੀਆਂ ਵੱਜੇ ਵਜਾਉਂਦਾ ਫਿਰਦਾ ਤੂੰ। ਓਏ ਬਕਵਾਸ ਨਾ ਕਰ, ਕੱਲ ਦਾ ਸਟਾਰ ਆ ਮੈਂ। ਵੱਡਾ ਸਟਾਰ ਊ, ਤੈਨੂੰ ਕੋਈ ਪਛਾਣਦਾ ਨਹੀਂ, ਜਿੱਥੇ ਲੋੜ ਨਹੀਂ ਉੱਥੇ ਲੋਕ ਤੈਨੂੰ ਪਛਾਣੀ ਜਾਂਦੇ ਆ। ਉਹ ਛੱਡੋ ਯਾਰ, ਹੁਣ ਐਂ ਦੱਸੋ ਵੀ ਆ ਹਮਸ਼ਗਲ ਵਾਲੇ ਸਿਆਪੇ ਦਾ ਕੀ ਕਰਨਾ? ਦੇਖ ਬਾਈ, ਭੈਣ ਭਰਾ ਦੋਹਾਂ 'ਚੋਂ ਇੱਕ ਪਾਸੇ ਲੰਗ ਮਾਰ ਕੇ ਤੁਰਿਆ ਕਰ, ਜਸਮੀਤ ਨੂੰ ਆਪੇ ਵਿਸ਼ਵਾਸ ਹੋ ਜੂ ਕਿ ਤੁਸੀਂ ਅੱਡ ਅੱਡ। ਲੈ ਦੱਸ। ਤੇ ਮੈਂ ਕੀ ਮਾਰਾਂ, ਉਹ ਬੁੜਾ ਮੇਰੇ 'ਤੇ ਲਾਈਨ ਮਾਰੀ ਜਾਂਦਾ। ਸਾਡੇ ਚੁਬਾਰੇ ਦਾ ਅੰਦਰ ਇੱਥੋਂ ਸ਼ੁਰੂ ਹੁੰਦਾ। ਆਜੋ ਜੀ ਆਜੋ, ਮੈਂ ਤੁਹਾਡੇ ਲਈ ਖਾਣਾ ਲੈ ਕੇ ਆਇਆ ਸੀ। ਤੁਸੀਂ ਅੱਜ ਚੁੱਲ੍ਹਾ ਨਹੀਂ ਨਾ ਬਾਲਿਆ ਹੋਣਾ, ਪਰ ਤੁਸੀਂ ਇੰਨੇ ਬੌਂਦਲੇ ਕਿਉਂ? ਨਹੀਂ ਨਹੀਂ ਜੀ, ਨਵੀਂ ਨਵੀਂ ਜਗ੍ਹਾ ਨਾ, ਇਸ ਲਈ ਜੀ। ਨਵੀਂ ਜਗ੍ਹਾ ਨੂੰ ਸਪੇਸ ਤੇ ਆਇਓ? ਤੁਹਾਡੀਆਂ ਵੋਟੀਆਂ ਨਹੀਂ ਦਿਖਦੀਆਂ? ਉਹ ਤਾਂ ਜੀ ਨਹਾਉਣ ਗਈਆਂ ਨੇ ਦੋਵੇਂ ਇਕੱਠੀਆਂ ਹੀ, ਇੱਕ ਦੂਜੇ ਦੀ ਪਿੱਠ ਤੇ ਸਾਬਣ ਲਾਉਣ ਲਈ। ਉਹ ਆਪਦਾ ਪੂਰੀ ਪਿੱਠ ਤੇ ਹੱਥ ਨਹੀਂ ਨਾ ਜਾਂਦਾ? ਹੱਥ ਤਾਂ ਕਿਸੇ ਦਾ ਵੀ ਨਹੀਂ ਪਿੱਠ ਤੇ ਜਾਂਦਾ ਹੁੰਦਾ ਪੂਰਾ। ਮੈਨੂੰ ਵੇਖੋ, ਹੁਣ ਤੱਕ ਕਦੇ ਖਿਆਲ ਹੀ ਨਹੀਂ ਆਇਆ, ਨਹੀਂ ਮੈਂ ਵੀ ਆਪਣੀ ਪਿੱਠ ਤੇ ਸਾਬਣ ਲਵਾ ਲੈਂਦਾ ਕਿਸੇ ਕੋਲੋਂ। ਹਾਂਜੀ, ਜਨਾਨੀਆਂ ਆਪਣੀ ਸਿਹਤ ਦਾ ਕਿੰਨਾ ਖਿਆਲ ਰੱਖਦੀਆਂ ਤੇ ਬੰਦੇ ਕਿੰਨੇ ਜੱਡ ਹੁੰਦੇ ਆ।
ਕਦੋਂ ਕੋ ਬਾਹਰ ਆਉਣਗੀਆਂ? ਉਹਨਾਂ ਨੂੰ ਤਾਂ ਟਾਈਮ ਲੱਗੂਗਾ ਜੀ। ਹਾਂਜੀ, ਜਦੋਂ ਅੰਦਰ ਚਲੇ ਜਾਂਦੀਆਂ ਨੇ ਟੱਬ 'ਚ ਪਾਣੀ ਪਾ ਕੇ ਬੱਚਿਆਂ ਵਾਂਗੂ ਖੇਡਦੀਆਂ ਰਹਿੰਦੀਆਂ ਨੇ। ਇਹਨਾਂ ਦਾ ਅਜੇ ਤੱਕ ਬਚਪਨਾ ਨਹੀਂ ਗਿਆ, ਸਾਡੀ ਸਾਲੀ ਜਵਾਨੀ ਪੱਟਣ ਨੂੰ ਫਿਰਦੀ ਆ ਇਹਨਾਂ ਨੂੰ ਦੇਖ ਦੇਖ ਕੇ। ਹਾਂਜੀ, ਕੁਛ ਨਹੀਂ, ਮੈਂ ਹੁਣ ਅੰਦਰ ਜਾ ਕੇ ਸੁਨੇਹਾ ਦਿੰਦਾ ਤਾਂ ਚੰਗਾ ਨਹੀਂ ਲੱਗਦਾ। ਜਦੋਂ ਬਾਹਰ ਆਈਆਂ ਤਾਂ ਮੇਰਾ ਸੁਨੇਹਾ ਦਿਓ ਕਿ ਮੈਂ ਆਪਣੇ ਹੱਥਾਂ ਨਾਲ ਰੋਟੀ ਪਕਾ ਕੇ ਲੈ ਕੇ ਆਇਆ ਸੀ ਉਹਨਾਂ ਲਈ। ਠੀਕ ਹੈ ਜੀ, ਮੈਂ ਚੱਲਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਵੈਸੇ ਮਾੜਾ ਜਿਹਾ ਇੱਕ ਵਾਰੀ ਫੇਰ ਟਰਾਈ ਕਰਕੇ ਖੜਕਾ ਕੇ ਦੇਖ ਲੈਂਦੇ, ਸ਼ਾਇਦ ਬਾਹਰ ਆ ਜਾਂਦੇ। ਨਹੀਂ, ਥੋੜ੍ਹਾ ਟਾਈਮ ਤਾਂ ਲੱਗੂਗਾ ਜੀ। ਅੱਛਾ ਜੀ। ਹਾਂਜੀ ਜੀ, ਸਾਲੀਆਂ ਚੁੱਲ੍ਹੇ 'ਚ ਫੂਕਾਂ ਮਾਰੀਆਂ ਵੀ ਐਵੇਂ ਹੀ ਗਈਆਂ। ਸ਼ੱਕ ਪੈ ਜਾਣਾ, ਘੱਟੋ ਘੱਟ ਚਾਚੇ ਭਤੀਜੀ ਨਾਲ ਇੰਨੀ ਕੋਨਫੀਡੈਂਸ ਨਾਲ ਗੱਲ ਕਰੋ। ਕੱਲ ਨੂੰ ਮੈਡੀਕਲ ਟੈਸਟ ਕਰਾਵੇ, ਤੁਸੀਂ ਜਨਾਨੇ ਹੀ ਨਿਕਲੋ। ਮਤਲਬ ਤੇਰਾ ਮਤਲਬ ਕੋਨਫੀਡੈਂਸ? ਹਾਏ ਓਏ, ਕਿੱਥੇ ਚੱਲੇ ਹੋ ਰੈੱਡ ਐਂਡ ਵਾਈਟ ਬਣ ਕੇ? ਓਏ ਓਏ ਜਾ ਓਏ, ਪਤਾ ਕੁਛ ਹੋ ਰਹੀ ਮੇਰੀ ਸਿਕਸ ਸੈਂਸ ਬਹੁਤ ਤੇਜ਼ ਹੈ ਨਾ, ਮੈਨੂੰ ਅੱਧੀ ਗੱਲ ਦੱਸੋ, ਬਾਕੀ ਦੀ ਤਾਂ ਮੈਂ ਆਪ ਹੀ ਬੁੱਝ ਲੈਣਾ। ਵੈਸੇ ਦੋਨੇ ਘਰ ਲੱਭ ਰਹੇ ਸੀ ਨਾ ਕਿਰਾਏ ਤੇ, ਮੈਨੂੰ ਲੱਗਿਆ ਤੁਹਾਡੇ ਘਰ ਹੀ ਨਾ ਆਗੇ ਹੁਣ। ਹਾਂ, ਸਾਡੇ ਘਰ ਹੀ ਕਿਰਾਏ ਤੇ ਆਏ ਨੇ। ਪਰ ਤੁਸੀਂ ਭੈਣ ਭਰਾ ਇੱਕ ਦੂਜੇ ਨੂੰ ਇੰਨੀ ਨਫ਼ਰਤ ਕਿਉਂ ਕਰਦੇ ਹੋ? ਉਹ ਮੇਰੀ ਤਾਂ ਜੀ ਮੇਰੀ ਭੈਣ ਨਾਲ ਨਾ ਖਾਨਦਾਨੀ ਦੁਸ਼ਮਣੀ ਆ। ਇੱਕ ਤੇ ਖਾਨਦਾਨ ਹੈ ਤੁਹਾਡਾ, ਖਾਨਦਾਨੀ ਦੁਸ਼ਮਣੀ ਕਿਵੇਂ ਹੋਈ? ਲੈ, ਵਿਆਹ ਤੋਂ ਬਾਅਦ ਭੈਣ ਦਾ ਖਾਨਦਾਨ ਜੀਜੇ ਵਾਲਾ ਨਹੀਂ ਹੋ ਗਿਆ, ਉਧਰਲੇ ਪਾਸਿਓਂ ਲੱਗਦੀ ਆ। ਓਦਾਂ ਭੈਣ ਨਾਲ ਤਾਂ ਕੋਈ ਰੌਲਾ ਨਹੀਂ ਮੇਰਾ। ਜੀਜੇ ਨਾਲ ਕੀ ਰੌਲਾ ਹੈ? ਉਹਦੇ ਸਾਲੇ ਨੇ ਕਈ ਵਾਰ ਖਾਧੀ ਪੀਤੀ 'ਚ ਨਾ ਮੇਰੇ ਤੇ ਬਜਰੀ ਉਛਾਲੀ ਆ। ਮੈਂ ਚਿੱਕੜ ਉਛਾਲਣਾ ਤਾਂ ਸੁਣਿਆ, ਇਹ ਬਜਰੀ ਉਛਾਲਣੀ ਕੀ ਹੁੰਦੀ ਹੈ? ਉਹ ਯਾਰ ਤੁਸੀਂ ਛੱਡੋ, ਮੇਰਾ ਸਿਰ ਪਹਿਲਾਂ ਹੀ ਬਹੁਤ ਕਨਫਿਊਜ਼ ਆ, ਮੇਰਾ ਮਤਲਬ ਦੁਖਦਾ। ਆਪਾਂ ਚੱਲ ਕੇ ਚਾਹ ਨਾ ਪੀਏ ਕੈਡੀ ਜੀ? ਚਲੋ ਜੀ, ਆ ਜਾਓ ਫਿਰ। ਘਰੋਂ ਚੰਗਾ ਭਲਾ ਧਰਮਿੰਦਰ ਬਣਨ ਆਇਆ ਸੀ, ਸਾਲਿਆਂ ਨੇ ਹੇਮਾ ਮਾਲਿਨੀ ਬਣਾ ਕੇ ਰੱਖਤਾ। ਮੇਰੇ ਰੱਬਾ, ਅੱਜ ਪਹਿਲੀ ਵਾਰੀ ਸੂਬੇਦਾਰ ਮੇਜਰ ਕਿਰਪਾਲ ਸਿੰਘ ਮੁਰਗੇ ਨਾਲ ਨੀਰੂ ਨੂੰ ਇੰਪ੍ਰੈਸ ਕਰਨ ਚੱਲਿਆ, ਵੇਖੀ ਕਿਤੇ ਪਾਪ ਨਾ ਲੱਗੇ। ਕੁੱਕੜੂ ਕੁੜੂ ਨੀ ਨੀਰੂ, ਕੁੱਕੜੂ ਕੁੜੂ, ਕੁੱਕੜੂ ਕੁੜੂ ਨੀ ਨੀਰੂ, ਕੁੱਕੜੂ ਕੁੜੂ, ਮੈਂ ਹਾਂ ਤੇਰਾ ਫੌਜੀ, ਮੇਰੀ ਬੁੱਗੀ ਹੈ ਤੂੰ, ਹੋ ਮੇਰੀ ਬੁੱਗੀ, ਹੋ ਮੇਰੀ ਬੁੱਗੀ, ਤੇਰੇ ਇਸ਼ਕ ਦੀ ਮੇਰੇ ਦਿਲ ਵਿੱਚ ਡੁਗ ਡੁਗ ਵੱਜਦੀ ਡੁੱਗੀ, ਮੇਰੀ ਬੁੱਗੀ, ਹੋ ਮੇਰੀ ਬੁੱਗੀ। ਆ ਜਾਓ ਸਾਲਿਓ, ਤੁਹਾਨੂੰ ਅੱਜ ਦੱਸਦਾ ਮੈਂ, ਆ ਜਾਓ ਪੁੱਤ। ਸਰਪ੍ਰਾਈਜ਼! ਉਹ ਮਾਰਤਾ, ਜਲਦੀ ਦਰਵਾਜ਼ਾ ਖੋਲ, ਓਏ ਹੋਰ ਨਾ ਕਿਤੇ ਬਾਹਰ ਤੋੜ ਦੀ, ਓਏ ਹੁਣ ਟੁੰਡਾ ਕਰਕੇ ਖੋਲੇਗੀ, ਇੱਕ ਹੱਥ ਨਾਲ ਤਾਂ ਰੋਟੀਆਂ ਵੀ ਨਹੀਂ ਥੱਪੀਆਂ ਜਾਣੀਆਂ, ਫਿਰ ਪੱਟ ਤੇ ਰੱਖ ਕੇ ਥੱਪਿਆ ਕਰੂੰਗਾ। ਸੋਰੀ ਜੀ, ਮੈਂ ਸੋਚਿਆ ਕੱਲੀ ਬਾਈ ਹੈ, ਮੈਂ ਬਹੁਤ ਡਰ ਗਈ ਸੀ। ਤੁਸੀਂ ਵੈਸੇ ਕਿਵੇਂ ਆਏ? ਤੁਹਾਡੇ ਲਈ ਤੰਦੂਰੀ ਚਿਕਨ ਲੈ ਕੇ ਆਇਆ ਸੀ, ਤੁਸੀਂ ਤਾਂ ਮੇਰੀ ਬਾਂਹ ਦਾ ਵੀ ਕੀਮਾ ਬਣਾਤਾ, ਦੋਨਾਂ 'ਚੋਂ ਜਿਹੜਾ ਮਰਜ਼ੀ ਖਾ ਲਓ, ਚੁਆਇਸ ਹੀ ਯੂਐਸ। ਵੈਸੇ ਸੂਬੇਦਾਰ ਸਾਹਿਬ, ਤੁਹਾਨੂੰ ਅੱਜ ਚਿਕਨ ਦੀ ਕਿਵੇਂ ਸੁੱਝੀ? ਮੈਂ ਸੋਚਿਆ ਘਰ 'ਚ ਆਪਾਂ ਦੋ ਜੀ ਹਾਂ, ਇਕੱਠੇ ਬਹਿ ਕੇ ਰੋਟੀ ਖਾ ਲੈਂਦੇ ਹਾਂ, ਨਾਲੇ ਜਦੋਂ ਅੰਦਰ ਅੱਗ ਲੱਗੀ ਹੋਵੇ ਫਿਰ ਦੋ ਦੋ ਚੁੱਲ੍ਹੇ ਕਾਹਦੇ ਲਈ ਬਾਲਣੇ ਆ। ਅੰਦਰ ਅੱਗ? ਤੁਹਾਨੂੰ ਐਸੀਡਿਟੀ ਹੈ? ਸਰ ਗਿਆ, ਉਹ ਜੇ ਸਿੱਟੀ ਹੁੰਦੀ ਮੈਂ ਮੁਰਗਾ ਚੱਕ ਕੇ ਘੁੰਮਣਾ ਸੀ, ਮੇਰੇ ਹੱਥ 'ਚ ਗੂੰਦ ਕਤੀ ਰਹਿਣਾ ਹੁੰਦਾ, ਮੈਨੂੰ ਸਿੱਟੀ ਨਹੀਂ, ਮੈਨੂੰ ਤੇ ਇਸ਼ਕ ਡੀਟੀ ਹੋਈ। ਹਾਏ ਅੱਲਾ, ਡੀਡੀਟੀ ਤਾਂ ਬਹੁਤ ਵਾਰੀ ਸੁਣੀ ਹੈ, ਪਰ ਇਹ ਇਸ਼ਕ ਡੀਟੀ ਕੀ ਚੀਜ਼ ਹੈ ਜੀ? ਬੜੀ ਨਾਮਰਾਦ ਬਿਮਾਰੀ ਆ, ਮੈਂ ਸਮਝਾਉਣਾ, ਇਹ ਇਸ਼ਕ ਡੀਟੀ ਦੇ ਕੀੜੇ ਇਨਸਾਨ ਨੂੰ ਟਿਕਣ ਨਹੀਂ ਦਿੰਦੇ। ਹਾਏ ਅੱਲਾ, ਛੱਡੋ ਨਾ,
ਲਿਆ ਮੈਂ ਚਿਕਨ ਗਰਮ ਕਰਕੇ ਲੈ ਕੇ ਆਈ। ਐਵੇਂ ਗਰਮ ਕਰਨ ਦੇ ਤਕਲਫ ਚ ਪੈ ਗਏ, ਦੋ ਮਿੰਟ ਹੱਥ ਚ ਫੜੀ ਰੱਖਦੇ ਆਪੇ ਗਰਮ ਹੋ ਜਾਣਾ ਸੀ। ਸਾਲਾ ਕਿਵੇਂ ਤਰਸਿਆ ਫਿਰਦਾ ਜਿਵੇਂ ਕਦੇ ਕੁਛ ਦੇਖਿਆ ਨਹੀਂ ਹੁੰਦਾ। ਮੇਰੀ ਬੁੱਗੀ ਨੇ ਕੁਛ ਕਿਹਾ? ਨਹੀਂ ਜੀ। ਹੈਲੋ, ਤੁਸੀਂ ਚਿਕਨ ਖਾਓ। ਪਹਿਲੇ ਆਪ, ਪਹਿਲੇ ਆਪ, ਪਹਿਲੇ ਆਪ ਖਾ ਲੈ ਹੁਣ। ਕੁਛ ਕਿਹਾ? ਲਓ ਨਾ ਪਲੀਜ਼। ਸ਼ੋਰ ਲਓ। ਇੰਨਾ ਕੌੜਾ ਕਿਉਂ ਆ? ਉਹ ਮੈਥੋਂ ਨਾ ਜ਼ਿਆਦਾ ਸੜ ਗਿਆ ਸੀ, ਮੈਂ ਉੱਪਰ ਬਰਨੌਲ ਲਾਤੀ। ਹੁਣ ਕਹਿ ਪੁੱਤ ਬੁੱਗੀ, ਸਾਲਾ ਵੱਡਾ ਦਲਜੀਤ ਬਣਿਆ ਫਿਰਦਾ ਸੀ, ਕਰ ਪੁੱਤ ਉਲਟੀਆਂ, ਹੁਣ ਮੈਨੂੰ ਉਲਟੀਆਂ ਕਰਾਉਣ ਨੂੰ ਫਿਰਦਾ ਸੀ। ਚੱਲ ਬਈ ਛਿੰਦਿਆ, ਆ ਮੇਰਾ ਬੱਚਿਆ, ਚੱਲ ਬਈ। ਆ ਭੈਣ ਜੀ, ਇਹਦਾ ਬਸਤਾ ਵੀ ਲੈ ਜਾਇਓ। ਆ ਲਓ ਜੀ, ਚੱਲ ਬਈ ਮੈਂ ਦੇ ਸਿਆਂ। ਓਹੋ, ਕੀ ਹੋਇਆ? ਮੈਡਮ ਜੀ, ਟਾਇਰ ਹੀ ਪੈਂਚਰ ਹੋ ਗਿਆ। ਹੁਣ ਹੁਣ ਤੁਹਾਨੂੰ ਥੱਲੇ ਲੈਣਾ ਪੈਣਾ। ਪਰ ਮੈਂ ਕਾਰ ਕੀ ਵਜਾਵਾਂਗੀ? ਮੱਦੀ ਕੁਛ ਕਰ। ਠੀਕ ਹੈ ਮੈਡਮ, ਮੈਂ ਮੂੰਹ ਨੇ ਹਵਾ ਭਰ ਕੇ ਦੇਦਾ। ਕੀ ਹੋਇਆ ਜੀ? ਟਾਇਰ ਪੈਂਚਰ ਹੋ ਗਿਆ, ਤੂੰ ਲਾ ਦੇਗਾ? ਪੈਂਚਰ ਤਾਂ ਨਹੀਂ ਲਾ ਸਕਦਾ, ਪਰ ਤੇਰੀ ਮਦਦ ਕਰ ਦੂੰ। ਉਹ ਅੱਛਾ, ਉਹ ਕਿੱਦਾਂ? ਆ ਤੇਰੀ ਸਵਾਰੀ ਨੂੰ ਸਾਈਕਲ ਤੇ ਘਰ ਛੱਡ ਆਉਣਾ, ਫਿਰ ਵੀ ਭਰਾ ਆ। ਉਹ ਅੱਛਾ ਜੀ, ਉਹ ਇਹਨਾਂ ਦਾ ਨਹੀਂ ਤੇਰਾ। ਆ ਜਾਓ ਮੈਡਮ, ਆਓ ਤੁਸੀਂ। ਨਹੀਂ ਜੀ, ਉਹ ਠੀਕ ਆ ਮੱਦੀ, ਆ ਚੱਕਾ ਲਾ ਕੇ ਦੇ ਦੇ ਫਿਰ ਮੈਨੂੰ। ਮੈਨੂੰ ਕੀ ਆ, ਮੈਂ ਪੈਂਚਰ ਲਵਾ ਲਿਆਉਣਾ, ਘੰਟਾ ਕੀ ਲੱਗਣਾ। ਉਹ ਨਹੀਂ ਨਹੀਂ ਭਾਜੀ, ਉਹ ਮੈਡਮ ਤੁਸੀਂ ਨਾਲ ਜਾਓ ਜੀ, ਉਹ ਇੰਨੀ ਗਰਮੀ 'ਚ ਪੈਦਲ ਜਾਣ ਨਾਲ ਤਾਂ ਸਾਈਕਲ 'ਤੇ ਠੀਕ ਰਹਿਣਾ। ਆਜੋ ਆਜੋ, ਕੋਈ ਗੱਲ ਨਹੀਂ, ਆਜੋ ਬੈਠੋ ਬੈਠੋ। ਗਰਮੀ ਬੜੀ ਆ ਜੀ, ਇੰਨੀ ਧੁੱਪ ਆ। ਆਜੋ ਆਜੋ, ਚਲੀਏ। ਚੰਗਾ ਵੀ ਮੱਦੀ, ਪੈਂਚਰ ਧਿਆਨ ਨਾਲ ਲਵਾਈ। ਉਹ ਤੂੰ ਵੀ ਧਿਆਨ ਨਾਲ ਛਦਾਈਆ, ਚਾਹ ਦੇ ਵਿੱਚ ਕਿਤੇ ਮੈਡਮ ਨਾ ਸੁੱਟ ਦੇਈ। ਮੈਡਮ ਜੀ, ਤੁਹਾਨੂੰ ਇੱਕ ਗੱਲ ਕਹਾਂ, ਬੁਰਾ ਤਾਂ ਨਹੀਂ ਮੰਨੋਗੇ? ਕਹੋ, ਦੱਸਾਂ। ਉਹ ਅਗਲੇ ਹਫ਼ਤੇ ਨਾ ਅਸੀਂ ਸ਼ਬੀਲ ਲਾ ਰਹੇ ਹਾਂ, ਤੁਸੀਂ ਆਉਂਗੇ? ਸ਼ਬੀਲ? ਹਾਂਜੀ। ਮੈਨੂੰ ਲੱਗਿਆ ਕਿ ਉਹ ਤੁਹਾਨੂੰ ਕੀ ਲੱਗਿਆ, ਲੰਗਰ ਲਾਉਣਾ? ਉਹ ਕੋਈ ਨਾ ਜੀ, ਅਸੀਂ ਲੰਗਰ ਵੀ ਲਾ ਦਾਂਗੇ ਸ਼ਬੀਲ 'ਚ। ਦੱਸੋ ਫਿਰ ਤੁਹਾਡਾ ਨਾਂ ਲਿਖ ਲਾਂ। ਨਾਂ ਕਿੱਥੇ ਲਿਖਣਾ? ਉਹ ਅਸੀਂ ਲਿਸਟ ਬਣਾ ਰਹੇ ਹਾਂ ਨਾ। ਹੈਂ, ਇਹ ਪਾਲੀ ਨਾਲ ਕੁੜੀ ਕੌਣ? ਬਸ ਬਸ, ਮੇਰਾ ਘਰ ਆ ਗਿਆ। ਮੈਡਮ ਜੀ, ਤੁਸੀਂ ਦੱਸਿਆ ਨਹੀਂ, ਤੁਸੀਂ ਆਉਂਗੇ ਨਾ? ਠੀਕ ਹੈ, ਮੈਂ ਕੋਸ਼ਿਸ਼ ਕਰਾਂਗੀ। ਨਾਲ ਡੋਲੂ ਜ਼ਰੂਰ ਲੈ ਕੇ ਆਇਓ। ਪਰ ਤੁਸੀਂ ਮੇਰਾ ਕਿਸੇ ਲਿਸਟ 'ਚ ਨਾਮ ਨਾ ਲਿਖਿਓ, ਸ਼ਬੀਲ ਦੀ ਕੋਈ ਲਿਸਟ ਨਹੀਂ ਬਣਦੀ। ਠੀਕ ਹੈ ਜੀ। ਘਰ ਛੱਡਣ ਲਈ ਥੈਂਕਸ। ਮੇਰਾ ਵੀ ਥੈਂਕ ਯੂ ਆ ਜੀ। ਚੱਲ ਵੀ ਪਾਲੀ ਸਿੰਘ, ਗੱਲ ਬਣ ਗਈ। ਕਿੱਥੇ ਚੱਲੇ ਹੋ? ਸਾਲਿਆ ਮਰਵਾਏਗਾ ਜੇ ਉੱਚੀ ਬੋਲਣਾ ਤੇ ਜਨਾਨੀ ਦੀ ਆਵਾਜ਼ ਚ ਬੋਲਤਾ। ਕਿੱਥੇ ਚੱਲੇ ਹੋ? ਕੰਮ ਤੇ। ਹੋਰ ਕਿੱਥੇ? ਤੇ ਤੁਸੀਂ? ਇੰਟਰਵਿਊ ਤੇ। ਨਾ ਰੋਜ਼ ਘਰੋਂ ਮੂੰਹ ਚੱਕ ਕੇ ਨਿਕਲ ਜਾਂਦੇ ਹੋ, ਮੈਂ ਘਰੇ ਸਵੈਟਰ ਬੁਣਨ ਵਾਸਤੇ ਰੱਖੀ ਹੋਈ ਆ। ਨਾ ਸੂਬੇਦਾਰ ਕੀ ਸੋਚੂਗਾ, ਕਿੰਨੇ ਜਨਾਨੀਆਂ ਰੋਜ਼ ਨਿਕਲ ਜਾਂਦੀਆਂ ਤੇ ਇਹ ਨਹੀਂ ਨਿਕਲਦੀ। ਉਹ ਸਾਲਿਓ, ਮੇਰੀ ਤਾਂ ਮਜਬੂਰੀ ਹੈ। ਮੇਰੀ ਤਾਂ ਮਜਬੂਰੀ ਹੈ ਦੀਦੀ, ਮਸਾਂ ਤਾਂ ਨੌਕਰੀ ਮਿਲੀ ਹੈ। ਨਾ ਮੈਂ ਇੱਥੇ ਸਰਕਾਰੀ ਛੁੱਟੀਆਂ ਕੱਟਣਾ ਜਾਂ ਮੈਂ ਨਹੀਂ ਜਾਣਾ ਹੁੰਦਾ ਕੰਮ ਤੇ। ਮੇਰੇ ਵੀ ਕੋਈ ਸੁਪਨੇ ਹੈ, ਤੁਹਾਡੇ ਚੱਕਰਾਂ 'ਚ ਤਾਂ ਮੇਰੀ ਜਵਾਨੀ ਰੁੱਲ ਜੂਗੀ। ਨਾ ਕੀ ਹੋ ਗਿਆ ਤੇਰੀ ਜਵਾਨੀ ਨੂੰ? ਇੰਨੀ ਛੋਟੀ ਜਿਹੀ ਗੱਲ ਨੂੰ ਇੰਨਾ ਵੱਡਾ ਬਣਾਉਣ ਦੀ ਕੀ ਲੋੜ ਆ? ਜੇ ਇੰਨੀ ਗੱਲ ਹੈ ਤੇ ਅੱਜ ਹੀ ਵੱਖ ਹੋ ਜਾਂਦੇ ਆ। ਹਾਏ ਅੱਲਾ, ਅੱਜ ਪਤਾ ਲੱਗਿਆ ਮੈਨੂੰ ਔਰਤਾਂ ਦੇ ਦੁੱਖ ਕੀ ਹੁੰਦੇ ਨੇ। ਓ, ਜ਼ਿੰਦਗੀ 'ਚ ਕੁਝ ਪਾਉਣ ਲਈ ਨਾ ਬਹੁਤ ਕੁਝ ਖੋਣਾ ਪੈਂਦਾ, ਨਾਲੇ ਸੁਪਨੇ ਵੀ ਤਾਂ ਆਪਣੇ ਦੋਨਾਂ ਦੇ ਵੱਡੇ ਨੇ। ਓ ਬਸ ਯਾਰ, ਮੈਂ ਚੱਲਿਆ, ਮੇਰੇ ਇੰਟਰਵਿਊ ਦਾ ਟਾਈਮ ਹੋ ਗਿਆ। ਜਾ। ਤੁਸੀਂ
ਐਕਚੁਅਲੀ ਕੜਾ ਦੇਣ ਆਇਆ ਸੀ। ਅੱਜ ਸੰਗਰਾਂਦ ਹੈ ਜੀ? ਨਹੀਂ, ਕੰਜਕਾਂ ਬਿਠਾਈਆਂ ਸੀ, ਉਹ ਬੈਠੀਆਂ ਹੀ ਨਹੀਂ। ਮੈਂ ਕਿਹਾ ਚਲੋ ਉੱਪਰੇ ਫੜਾਇਆ ਉਹਨੇ। ਮੈਂ ਫੜਾ ਦੂੰਗਾ ਜੀ। ਅੱਛਾ ਜੀ, ਹਾਂਜੀ। ਨੀਰੂ ਨੂੰ ਕਿਹੋ ਖਾ ਲਵੇ, ਮੈਂ ਆਪਣੇ ਹੱਥੀ ਬਣਾਇਆ। ਠੀਕ ਹੈ ਜੀ, ਕਹਿ ਦੂੰਗਾ ਜੀ। ਸਾਲਾ ਕੜਾ ਬਣਾਇਆ ਵੀ ਕੰਮ ਨਾ ਆਇਆ। ਓਕੇ, ਹੱਥਾਂ ਨਾਲ ਬਣਾਇਆ, ਹੋਰ ਕਿਹੜਾ ਪੈਰਾਂ ਨਾਲ ਬਣਦਾ ਹੁੰਦਾ। ਆ ਲੈ ਸੂਬੇਦਾਰਨੀ, ਤੇਰਾ ਸੂਬੇਦਾਰ ਤੇਰੇ ਲਈ ਕੜਾਹ ਲੈ ਕੇ ਆਇਆ। ਸੂਬੇਦਾਰਾ, ਸੂਬੇਦਾਰਾ ਤੇਰੀ ਕੜ ਜਾ ਸਲਾ। ਦੇਖਿਆ ਮੈਂ ਕਿਹਾ ਸੀ ਨਾ, ਸੂਬੇਦਾਰ ਨਿਗਾਹ ਰੱਖਦਾ ਆਪਣੇ ਤੇ। ਬਾਈ ਜਿੰਨਾ ਚਿਰ ਸੈੱਟ ਨਹੀਂ ਹੋ ਜਾਂਦੇ ਕਿਰਪਾ ਕਰਕੇ ਸ਼ਾਂਤੀ ਰੱਖ ਲਾ। ਬਸ ਬਸ, ਮੰਨ ਗਿਆ, ਚੱਲ ਚੱਲੀਏ। ਦੀਦੀ ਆਪਣਾ ਝਾਟਾ ਨਾ ਆਪਣੇ ਕੋਲੇ ਰੱਖਿਆ ਕਰ। ਬਾਈ ਚੱਲ ਸਾਲੀ ਬਾਈ ਦੀ। ਓ ਸੋਹਣਿਓ ਨਾਰਾਜ਼ਗੀ ਤੇ ਨਹੀਂ, ਓ ਗੱਲ ਦਿਲ ਦੀ ਜੇ ਇੱਕ ਕਹਿ ਦੇ ਹੋ। ਤੁਸੀਂ ਥੋੜਾ ਉੱਚੀ ਗਾਓ। ਓ ਸੋਹਣਿਓ ਨਾਰਾਜ਼ਗੀ ਤੇ ਨਹੀਂ, ਸੋਹਣਿਓ ਨਾਰਾਜ਼ਗੀ ਤੇ ਨਹੀਂ, ਓ ਗੱਲ ਦਿਲ ਦੀ ਜੇ ਇੱਕ ਕਹਿ ਦੇ ਹੋ। ਪਹਿਲੇ ਲੇਲਕਾਰੇ ਨਾਲ ਮੈਂ ਡਰ ਗਈ, ਦੂਜੇ ਲੇਲਕਾਰੇ ਨਾਲ ਅੰਦਰ ਵੜ ਗਈ, ਤੀਜੇ ਲੇਲਕਾਰੇ ਨਾਲ ਨਾਮ ਮੇਰਾ ਲੈ ਕੇ ਸਿੱਧਾ ਆਣ ਕੇ ਦਰਾਂ ਦੇ ਵਿੱਚ ਵੱਜਿਆ। ਸੋਰੀ, ਸੂਬੇਦਾਰ ਮੇਜਰ ਕਿਰਪਾਲ ਸਿੰਘ ਬਿਨਾਂ ਦਰਵਾਜ਼ਾ ਖੜਕਾਏ ਅੰਦਰ ਆਣ ਵੱਜਿਆ। ਮੈਂ ਦੁਬਾਰਾ ਆ ਜਾਂਦਾ, ਯੂ ਕੰਟੀਨਿਊ। ਪਰ ਮਾਫ ਕਰਨਾ, ਆ ਕੋਈ ਨਵਾਂ ਸੁਣ ਚੱਲਿਆ ਸਵਾਮੀ ਰਾਮਦੇਵ ਜੀ ਦਾ? ਉਹ ਨਹੀਂ ਜੀ, ਦਰਅਸਲ ਜਦੋਂ ਮੈਂ ਬਹੁਤ ਦੁਖੀ ਹੁੰਦੀ ਹਾਂ ਨਾ, ਫਿਰ ਮੈਂ ਆਪਣੇ ਪੈਰ ਉੱਪਰ ਚੱਕ ਕੇ ਇਹ ਵਾਲਾ ਆਸਨ ਕਰ ਲੈਂਦੀ ਹਾਂ। ਕਮਾਲ ਹੈ, ਇਹ ਤਾਂ ਸੁਣਿਆ ਸੀ ਕਿ ਖੁਸ਼ੀ 'ਚ ਬੰਦੇ ਦੇ ਪੈਰ ਥੱਲੇ ਨਹੀਂ ਲੱਗਦੇ ਅਤੇ ਦੁੱਖ 'ਚ ਉੱਪਰ ਵੀ ਚੱਕੇ ਜਾਂਦੇ, ਅੱਜ ਪਤਾ ਲੱਗਿਆ। ਖੈਰ, ਮੈਂ ਤਾਂ ਇਸ ਕਰਕੇ ਆਇਆ ਸੀ ਕਿ ਅੱਜ ਤੇਰੇ ਨਾਲ ਸਵੇਰੇ ਕੁੱਤੇ ਖਾਣੀ ਹੁੰਦੀ ਵੇਖੀ ਅਤੇ ਸੂਬੇਦਾਰ ਮੇਜਰ ਫੈਲਟ ਮੈਰੀ ਬੈਗ। ਹਾਏ, ਇਹਦਾ ਮਤਲਬ ਤੁਹਾਨੂੰ ਸਭ ਪਤਾ ਲੱਗ ਗਿਆ? ਮੈਨੂੰ ਤਾਂ ਤੁਹਾਰ ਅੰਦਰ ਦੀ ਗੱਲ ਵੀ ਪਤਾ ਲੱਗ ਗਈ। ਪਰ ਇਹਦੇ 'ਚ ਮੇਰਾ ਕੋਈ ਕਸੂਰ ਨਹੀਂ, ਇਹ ਸਭ ਜਨਾਨੀ ਵਾਲਾ ਚੱਕਰ ਇੰਨਾ ਕਰਕੇ ਪਿਆ। ਬੰਦੇ ਦੀ ਤਾਂ ਜਾਤ ਹੀ ਇੱਦਾਂ ਦੀ ਹੁੰਦੀ ਆ, ਘਰੇ ਚੰਗੀ ਭਲੀ ਸੋਹਣੀ ਜਨਾਨੀ ਛੱਡ ਕੇ ਬਾਹਰ ਦੂਜੀ ਮਗਰ ਖੇ ਖਾਣੋਂ ਨਹੀਂ ਹਟਦੇ। ਦੂਜੀ ਮਗਰ? ਹੂੰ। ਹਾਏ, ਮੇਰੇ ਯਾਦ ਨਾ ਕਰਾਓ, ਮੈਂ ਤਾਂ ਲੁੱਟੀ ਗਈ, ਮੇਰੇ ਤਾਂ ਦਾਗ ਫੁੱਟ ਗਏ। ਭਾਗ ਫੁੱਟ ਗਏ ਹੁੰਦਾ, ਦਾਗ ਫੁੱਟ ਗਏ ਨਹੀਂ। ਪਰ ਤੁਸੀਂ ਚਿੰਤਾ ਨਾ ਕਰੋ, ਮੈਂ ਕੁਝ ਵੀ ਫੁੱਟਣ ਨਹੀਂ ਦਿੰਦਾ। ਮੇਰੀ ਮੰਨੋ, ਜਿੱਦਾਂ ਤੁਹਾਡਾ ਘਰ ਵਾਲਾ ਕਰਦਾ ਤੁਸੀਂ ਵੀ ਉਦਾਂ ਹੀ ਕਰੋ। ਹੈਂਜੀ, ਮੈਂ ਕੁਝ ਸਮਝੀ ਨਹੀਂ। ਅੰਗਰੇਜ਼ਾਂ ਨੇ ਇੱਕ ਚੀਜ਼ ਬਹੁਤ ਸੋਹਣੀ ਚਲਾਈ ਆ, ਐਕਸਟਰਾ ਮੈਰੀਟਲ ਅਫੇਅਰ, ਤੁਸੀਂ ਵੀ ਉਹੀ ਚਲਾਓ। ਪਰ ਜੀ, ਮੈਨੂੰ ਅੰਗਰੇਜ਼ੀ ਚੀਜ਼ਾਂ ਬਹੁਤ ਘੱਟ ਚਲਾਉਣੀਆਂ ਆਉਂਦੀਆਂ ਨੇ। ਮੈਂ ਤੈਨੂੰ ਕੋਈ ਨਾਸਾ ਦੀ ਮਿਜ਼ਾਈਲ ਚਲਾਉਣ ਨੂੰ ਕਹਿਤਾ? ਘਰ ਵਾਲੇ ਵਾਂਗੂ ਬਾਹਰ ਚੱਕਰ ਚਲਾਉਣ ਨੂੰ ਇਹ ਕਿਹਾ? ਪਰ ਜੀ, ਬਾਹਰ ਤਾਂ ਮੈਨੂੰ ਕੋਈ ਜਾਣਦਾ ਹੀ ਨਹੀਂ। ਫਿਰ ਅੰਦਰ ਚਲਾਓ, ਨਾ ਬਨੇਰੇ ਟੱਪਣ ਦੀ ਲੋੜ। ਹਾਏ, ਪਾਪ ਲੱਗੂਗਾ। ਜਿਸ ਤਰ੍ਹਾਂ ਦੇ ਅੰਦਰਲੇ ਦੇ ਹਾਲਾਤ ਨੇ, ਮੈਂ ਤਾਂ ਕਹਿੰਦਾ ਤੁਹਾਨੂੰ ਪੁੰਨ ਲੱਗੂਗਾ, ਨਾਲੇ ਪਾਪ ਤਾਂ ਲੱਗੂ ਜੇ ਮੈਂ ਤੁਹਾਨੂੰ ਦੋ ਬੇੜੀਆਂ 'ਚ ਪੈਰ ਧਰਨ ਨੂੰ ਕਹੂੰ। ਪਾਲੀ ਨੂੰ ਤਲਾਕ ਦਿਓ ਅਤੇ ਜਾਲੀ ਨਾਲ ਮੇਰਾ ਮਤਲਬ ਜੌਲੀ ਇਨਸਾਨ ਨਾਲ ਵਿਆਹ ਕਰਾਓ। ਸੂਬੇਦਾਰ ਭਾਜੀ, ਫਾਰ ਯੂਅਰ ਕਾਇੰਡ ਇਨਫੋਰਮੇਸ਼ਨ, ਸੂਬੇਦਾਰ ਭਾਜੀ ਕੋਈ ਪੋਸਟ ਨਹੀਂ ਹੁੰਦੀ। ਨਾਲੇ ਮੇਰੇ ਬਾਪੂ ਜੀ ਕਹਿ ਗਏ ਕਿ ਸਾਧ ਦੀ ਚੇਲੀ ਅਤੇ ਫੌਜੀ ਦੀ ਸਹੇਲੀ ਸਾਰੀ ਉਮਰ ਖਾਤਾ ਨਹੀਂ ਖਾਂਦੀ। ਕੁਛ ਸਮਝੇ ਮਿਸਿਜ਼ ਛੜਾ? ਪਲੀਜ਼ ਮੈਨੂੰ ਮਿਸਿਜ਼ ਛੜਾ ਨਾ ਕਿਹਾ ਕਰੋ, ਬੰਦਿਆਂ ਵਾਲੀ ਫੀਲਿੰਗ ਆਉਣ ਲੱਗ ਜਾਂਦੀ ਹੈ। ਚਲੋ ਨਹੀਂ ਕਹਿੰਦੇ, ਅੱਗੇ ਤੋਂ ਅਸੀਂ ਤੁਹਾਨੂੰ ਮਿਸਿਜ਼ ਛੜੀ ਕਹਿ ਲਿਆ ਕਰੋ। ਹਾਏ ਅੱਲਾ, ਲਾਲ ਛੜੀ ਮੈਦਾਨ ਖੜੀ, ਕਿਆ ਖੂਬ ਲੜੀ, ਕਿਆ ਖੂਬ ਲੜੀ। ਹਾਏ, ਕੌਣ? ਓਏ ਹੈਪੀ, ਤੂੰ? ਚਾਚਾ, ਬੜੀਆਂ ਪਹਿਲਾਂ ਪਾਉਣ ਡਿਆ। ਤੂੰ ਫਿਰ ਚਾਚਾ ਪਹਿਲਾਂ ਪਾਉਂਦਾ ਹੀ ਵੇਖਿਆ, ਕਦੇ ਚਾਚੇ ਨੂੰ ਬਾਜ਼ੀ ਪਾਉਂਦੇ ਨੂੰ ਨਹੀਂ ਵੇਖਿਆ। ਤੇਰੀ ਜ਼ੁਰਤ ਕਿਵੇਂ ਪਈ ਮੇਰੇ ਘਰੇ ਵੰਡ ਦੀ? ਤੈਨੂੰ ਕਿਹਾ ਸੀ ਨਾ 31 ਤੱਕੇ ਮਕਾਨ ਖਾਲੀ ਚਾਹੀਦਾ। ਤੇਰੇ ਪਿਓ ਵਾਲਾ ਮਕਾਨ ਜਿਹੜਾ ਉਹਦਾ ਹਿੱਸਾ ਬਣਦਾ ਸੀ ਦੇਤਾ, ਤੂੰ ਹੁਣ ਕੀ ਲੈਣਾ ਹੈ ਵਿੱਚੋਂ? ਆਹ ਮਕਾਨ ਵੀ ਮੈਨੂੰ ਚਾਹੀਦਾ ਚਾਚਾ। ਸਾਲਿਓ, ਦੇਖਦੇ ਕੀ ਉਹ ਚਾਚੇ ਨੂੰ ਚੱਕ ਕੇ ਸੁੱਟੋ ਬਾਹਰ। ਆਜਾ ਹੱਥ ਲਾ ਕੇ ਵੇਖ, ਤੂੰ ਦੇਖ ਅਸੀਂ ਤਾਂ ਹੱਥ ਲਾਵਾਂਗੇ। ਮੈਂ ਤਾਂ ਮਜ਼ਾਕ ਕਰਦਾ ਸੀ। ਸਾਡੇ ਨਾਲ ਮਜ਼ਾਕ ਚਾਚਾ? ਸਾਲਿਓ, ਮਜ਼ਾਕ ਕਰਨ ਨੂੰ ਮੇਰੀ ਕਿਹੜਾ ਕੋਈ ਸਾਲੀ ਆ? ਮੈਂ ਭਤੀਜੇ ਨਾਲੇ ਮਜ਼ਾਕ ਕਰਨਾ, ਸੋ ਮੈਂ ਤਾਂ ਟੀਚਰ ਕਰ ਰਿਹਾ ਸੀ। ਪਲੀਜ਼ ਛੱਡ ਦਿਓ ਯਾਰ। ਲੈ ਚਲੋ, ਛੱਡ ਦਿਓ ਇਹਨਾਂ ਨੂੰ। ਚਾਚਾ, ਚਾਚੀ ਲਿਆਉਂਦੀ ਤਾਂ ਸਾਨੂੰ ਦੱਸਿਆ ਵੀ ਨਹੀਂ। ਅਰਿਆ, ਤੈਨੂੰ ਮਕਾਨ ਚਾਹੀਦਾ ਨਾ? ਆਹੋ ਦਿੱਤਾ ਤੇਰੇ ਮੂੰਹ 'ਚ ਮਕਾਨ। ਮੇਰਾ ਮਤਲਬ ਕੀ ਸ਼ੱਕਰ, ਖੁਸ਼ ਕੀਤਾ ਈ।
एक बार फिर क्या चाची जा ओए मैं कहना चाची ओ चाचा छोड़ो पहला चाची चको ओए इन्हें जनरेशन अगे बदा ली मकान दे कई हिस्से पै जाने हैं ओए पागलो मैं इन्हां दी किराएदार हां ਜਿੱਡਾ ਚਾਚਾ ਹਲਕਿਆ ਪਿਆ ਨਾ ਇਹਨੂੰ ਮਾਲਕੀ ਨੂੰ ਬਣਾਉਣ ਲੱਗੇ ਟਾਈਮ ਲੱਗਣਾ ਸਾਲਾ ਬੱਗਾ ਜਿਹਾ ਹਲਕਿਆ ਦੱਸਦਾ ਬੇਸ਼ਰਮ ਸਾਨੂੰ ਇੱਥੋਂ ਦਾ ਫੜ ਇੱਥੇ ਬਾਲ ਹੁੰਦੇ ਸਾਡੇ ਅਜੇ ਤਾਂ ਤੂੰ ਮੇਰੇ ਨਹੀਂ ਦੇਖੇ ਮੇਰਾ ਮਤਲਬ ਇਹ ਤਾਂ ਸਾਰਿਆਂ ਦੇ ਹੁੰਦੇ ਨੇ ਢਾਲੋ ਚਾਚੀ ਨੂੰ ਚੱਕ ਲੋ ਛਾਲ ਮਾਰ ਇਹ ਲੈ ਇਹ ਵਾਲੀ ਨੀ ਉਹ ਖਾ ਲੋ ਬਾਈ ਜੀ ਠੀਕ ਹੋ ਜਾਓ ਯਾਰ ਹੁਣ ਮੈਨੂੰ ਦਹੀਂ ਖਵਾ ਕੇ ਜਾਗ ਲਵਾਏਗਾ ਯਾਰ ਪਰੇ ਕਰ ਯਾਰ ਖਾ ਲੋ ਖਾ ਲੋ ਓ ਸਵੀਟੀ ਫੋਨ ਤਾਂ ਚੱਕ ਲਿਆ ਕਰ ਆ ਗਿਆ ਹੈਪੀ ਹੋ ਗਿਆ ਮਕਾਨ ਖਾਲੀ ਇਹੋ ਜਿਹੇ ਗੁੰਡੇ ਨਾਲ ਲੈ ਜਾ ਕੇ ਬੰਦਾ ਬਸ ਦੀ ਸੀਟ ਵੀ ਖਾਲੀ ਕਰਾ ਸਕਦਾ ਮਕਾਨ ਸੋਹ ਖਾਲੀ ਹੋਣਾ ਉਹ ਹੋਇਆ ਕੀ ਤੈਨੂੰ ਆ ਸਾਡੀਆਂ ਸੱਟਾਂ ਨਹੀਂ ਦਿਖਦੀਆਂ ਕੁੱਟ ਖਾ ਕੇ ਆਇਆ ਹੋ ਸਾਡੇ ਤੇ ਛੱਤ ਡਿੱਗ ਪਈ ਇਹ ਕਿਵੇਂ ਹੋ ਸਕਦਾ ਯਾਰ ਮੇਰੇ ਬਦਮਾਸ਼ਾਂ ਦਾ ਅਜੇ ਤੱਕ ਕਿਸੇ ਬੰਦੇ ਤੋਂ ਕੁੱਟੀ ਨਹੀਂ ਖਾਧੀ ਬੰਦੇ ਤੋਂ ਕੁੱਟ ਅੱਜ ਵੀ ਨਹੀਂ ਖਾਧੀ ਜਨਾਨੀ ਤੋਂ ਖਾ ਗਿਆ ਇਹਨੇ ਓਏ ਪਿੰਦਿਆ ਹਾਂਜੀ ਹਾਂਜੀ ਆ ਸੁਣਨ ਤੋਂ ਪਹਿਲਾਂ ਮੈਂ ਮਰ ਕਿਉਂ ਨਾ ਗਿਆ ਨਾ ਪਿੰਦਾ ਡਾਕਟਰ ਹੈ ਇਹਨੂੰ ਕੀ ਪਤਾ ਤੂੰ ਕਿਉਂ ਨਹੀਂ ਮਰਿਆ ਪਰ ਯਾਰ ਮੇਰੇ ਗੁੰਡਿਆਂ ਦਾ ਹੌਸਲਾ ਤਾਂ ਦੇਖ ਇੰਨੀ ਕੁੱਟ ਖਾਣ ਦੇ ਬਾਅਦ ਵੀ ਤੈਨੂੰ ਚੱਕ ਕਿਤੇ ਲੈ ਕੇ ਆਏ ਨੇ ਸਾਲੇ ਗੁੰਡੇ ਕਾਹਦੇ ਪੱਲੇ ਦਾ ਰੋਏ ਫਿਰਦਾ ਯਾਰ ਹੈਪੀ ਕਿਉਂ ਮੇਰਾ ਹੌਸਲਾ ਡਾਊਨ ਕਰਦਾ ਯਾਰ ਜੇ ਮੈਂ ਅੱਜ ਮੈਡੀਕਲ ਲੀਵ ਤੇ ਨਾ ਹੁੰਦਾ ਮੈਂ ਆਪ ਨਾਲ ਜਾ ਕੇ ਤੇਰੇ ਚਾਚੇ ਤੋਂ ਮਕਾਨ ਖਾਲੀ ਕਰਵਾ ਕੇ ਆਉਂਦਾ ਤੈਨੂੰ ਕਿਹਨੇ ਕਿਸੇ ਟਾਈਫਾਈਡ 'ਚ ਸਾਈਕਲ ਚਲਾਉਣਾ ਸਿੱਖ ਮਾੜੀ ਕਿਸਮਤ ਦੇਖ ਤੇਥੇ ਬਦਮਾਸ਼ਾ ਬਦੂਸ਼ਾ ਵਾਲੇ ਕੰਮ ਨਹੀਂ ਹੋਣੇ ਮੈਨੂੰ ਮੇਰੇ ਪੈਸੇ ਮੋੜ ਮੈਂ ਕਿਸੇ ਢੰਗ ਦੇ ਗੁੰਡੇ ਤੋਂ ਆਪਣਾ ਕੰਮ ਕਰਵਾ ਲੂੰ ਯਾਰ ਤੇਰੇ 20,000 ਨਾਲ ਤਾਂ ਮੈਂ ਹਸਪੀਟਲ ਦਾ ਬਿੱਲ ਦਿੱਤਾ ਯਾਰ ਹੁਣ ਕਿੱਥੇ ਪੈਸੇ ਪੋਸਟ ਇਟ ਚੈੱਕ ਦੇ ਦੇ ਯਾਰ ਅਸੀਂ ਬਦਮਾਸ਼ ਹੁੰਨੇ ਆ ਸਾਡੇ ਕੋਲ ਚੈੱਕ ਚੁੱਕ ਕਿੱਥੇ ਬਸ ਇੱਕ ਮੌਕਾ ਦੇ ਦੇ ਫਿਰ ਮੈਂ ਤੇਰੇ ਨਾਲ ਜਾ ਕੇ ਨਾ ਤੇਰੇ ਚਾਚੇ ਤੋਂ ਮਕਾਨ ਖਾਲੀ ਕਰਵਾ ਕੇ ਆਉਂ ਜੇ ਨਾ ਕਰਵਾਇਆ ਫਿਰ ਜੋ ਮਰਜ਼ੀ ਕਰ ਲਈ ਯਾਰ ਉਹ ਬਸ ਐਲਬਮ ਦੀ ਗੱਲ ਚਲਾਈ ਸੀ ਜੀ ਮਿਸ ਪੂਜਾ ਹੀ ਨਹੀਂ ਮੰਨਦੀ ਅੱਛਾ ਜੀ ਤੁਸੀਂ ਕਿੱਥੇ ਰਹਿੰਦੇ ਹੋ ਮੈਂ ਬਾਜਵਾ ਸਟਰੀਟ ਅਸੀਂ ਵੀ ਤਾਂ ਉੱਥੇ ਹੀ ਰਹਿੰਦੇ ਹਾਂ ਕਦੇ ਦੇਖਿਆ ਨਹੀਂ ਤੁਸੀਂ ਖਰੜ ਵਾਲੀ ਬਾਜਵਾ ਸਟਰੀਟ ਰਹਿੰਦੇ ਹੋ ਨਾ ਜੀ ਹਾਂਜੀ ਮੈਂ ਮੋਗੇ ਵਾਲੀ ਬਾਜਵਾ ਸਟਰੀਟ ਰਹਿਣਾ ਇੱਥੇ ਤਾਂ ਹਾਲੇ ਮੈਂ ਹੁਣੀ ਆਇਆ ਅਜੀਤ ਨਗਰ 'ਚ ਇਕੱਲੇ ਬਹੁਤ ਜ਼ਿਆਦਾ ਜੀ ਹਾਂ ਮੇਰਾ ਮਤਲਬ ਹੁਣ ਨੌਕਰੀ ਮਿਲ ਗਈ ਬਸ ਹੁਣ ਹਾੜੀ ਵੀ ਲੱਭ ਹੀ ਲੈਣਾ ਤੁਸੀਂ ਆ ਲਓ ਘਰ ਆ ਗਿਆ ਆਹੋ ਉਹ ਤੇਰੀ ਅੰਦਰ ਆ ਜਾਓ ਆਪਣੀ ਭੈਣ ਨੂੰ ਮਿਲ ਕੇ ਜਾਇਓ ਨਾਲੇ ਹੁਣ ਕਿਹੜਾ ਜੀਜਾ ਕਰ ਰਿਹਾ ਹੈ ਉਹ ਭੈਣ ਦੇ ਦਿਲ 'ਚ ਤਾਂ ਹੈਗਾ ਜੀ ਜਿੰਨਾ ਚਿਰ ਉਹਦੇ ਦਿਲ 'ਚੋਂ ਨਹੀਂ ਨਾ ਨਿਕਲਦਾ ਆਪਾਂ ਨਹੀਂ ਮਿਲਦੇ ਉਹਨੂੰ ਰੱਬ ਕਰੇ ਤੁਹਾਡੇ ਮਨ ਮੁਟਾਵ ਛੇਤੀ ਖਤਮ ਹੋਣ ਆ ਲਓ ਜੀ ਪੈਸੇ ਆ ਕੀ ਕਰੀ ਜਾਂਦੇ ਹੋ ਜੀ ਹੁਣੀ ਤਾਂ ਤੁਸੀਂ ਕਿਹਾ ਸੀ ਕਿ ਮੈਂ ਨਾਲ ਹਾਂ ਨਹੀਂ ਮੇਰੇ ਕੋਲ ਹੈਗੇ ਆ ਉਹ ਨਹੀਂ ਜੀ ਤੁਸੀਂ ਰਹਿਣ ਦਿਓ ਨਾਲੇ 20 ਰੁਪਏ ਕਰਕੇ ਆਪਾਂ ਇੰਨੀ ਸੋਹਣੀ ਕੁੜੀ ਥੋੜ੍ਹੀ ਗਵਾਉਣੀ ਜੀ ਅਬ ਕੁਛ ਨਹੀਂ ਜੀ ਤੁਸੀਂ ਰਹਿਣ ਦਿਓ ਜੀ ਬਸ ਠੀਕ ਆ ਥੈਂਕ ਯੂ ਸੀ ਯੂ ਬਾਏ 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 ਜੀ ਚੱਲ ਬਈ ਅਜੀਤ ਨਗਰ ਜਸਮੀਤ ਲਾਡੀ ਤੂੰ ਅਚਾਨਕ ਬਿਨਾਂ ਦੱਸੇ surprise then aaya so sweet na na tenu ni huh? someone special te mainu dassya ve ni just me pinky puppy aa gaye tusi aao ji aao aa meri friend hai ladi
हाय लाडी। हेलो। पता मैं तुम्हारे भरा नूं मिली अज। मैनू ना दस्या करो। यू नो आई हेट हिम। मुंडा ते चंगा है। पर साडे व्याह दे तां खिलाफ सी ना। कई वारी तैनां ते हाथ भी चुक्या। खैर मैं भी अपनी ही लेके बह गई। मेरा मतलब अपनी ही लेके खड़ गई। ये आंदे होने आ। मैं चलदी आ। ओके बाय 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 लाडी। बाय भाभी जी। बाय। पूरा टब्बर ना चलिया नहीं है। चल अंदर चलिए। बह जा। हुण दस मुंडा लभिया ते मैनूं दस्या भी नहीं। एक्चुअली घरदिआं वल्लों हले तक कुछ पक्का नहीं होया। हां इनफैक्ट मैं डैडी नूं ते ये दस के आई हां कि मैं तैनूं मिलन चली हां शहर। ਸੋਨਾ ਦਾ ਫੋਨ ਆਇਆ ਨਾ ਤਾਂ ਪਲੀਜ਼ ਹੈਂਡਲ ਕਰ ਲਈ ਤੂੰ। ਮੁੰਡਾ ਕਿੱਥੇ ਰਹਿੰਦਾ? ਮੁੰਡਾ ਰਹਿੰਦਾ ਹੈ ਇੱਥੇ ਇਸ ਸ਼ਹਿਰ 'ਚ। ਅੱਛਾ ਤੂੰ ਬੈਠ, ਮੈਂ ਤੇਰੇ ਲਈ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ। ਉਹ ਸਾਲੇ ਹਜੇ ਜਲਦੀ ਆ ਜਾਣਾ, ਕਮ ਸੇ ਕਮ ਘਰ ਹੀ ਸੈੱਟ ਕਰ ਲਿਆ ਕਰ। ਆ ਕੀ ਜਨਾਨੀ ਵਾਲੇ ਕੱਪੜੇ ਪਾ ਕੇ ਡੋਲੇ ਬਣਾਉਣ ਲੱਗ ਜਾਣਾ, ਨਾਲੇ ਘੱਟੋ ਘੱਟ ਐਕਸੈਸਰੀ ਤਾਂ ਲਾ ਦਿਆ ਕਰ, ਜੇ ਖਰਾਬ ਹੋ ਗਈ ਤਾਂ ਕਿੱਥੋਂ ਲੈ ਕੇ ਆਵਾਂਗੇ। ਉਹ ਗੱਲ ਸੁਣੋ, ਇੱਕ ਕੰਮ ਕਰੋ, ਉੱਤੋਂ ਤੁਹਾਡੀਆਂ ਗੱਲਾਂ ਸੁਣੋ, ਹੈ ਐ ਨਹੀਂ ਕਾਕਾ ਕੰਮ ਚੱਲਣਾ। ਮੇਰਾ ਮਤਲਬ ਹੈ ਐਵੇਂ ਨਾ ਲੜਿਆ ਕਰ ਢੋਲਾ, ਤੇਰੇ ਸਹੁਰਿਆਂ ਨਾਲ ਵਿਆਹੀ ਹੋਈਆਂ। ਉਹ ਕੀ ਲਾੜ ਚੜਿਆ ਤੈਨੂੰ? ਅੱਜ ਕਿਤੇ ਪਹਿਲੀ ਵਾਰੀ ਚੜਿਆ। ਅੱਛਾ ਜੀ, ਜੇ ਹੀ ਗੱਲ ਆ ਨਾ ਤਾਂ ਆਪਣੇ ਮੀਆਂ ਲਈ ਚਾਹ ਬਣਾ, ਰੋਟੀ ਬਣਾ। ਹੁਣੇ ਲੈ ਕੇ ਆਉਂਦੀ ਹਾਂ। ਆ ਜਾਓ ਲਾਡੀ ਭੈਣ। ਲਾਡੀ ਉਹ ਦਫ਼ਾ ਹੋਵੋ ਤੁਸੀਂ ਸਾਰੇ, ਮੈਂ ਤੁਹਾਡੇ ਨਾ ਚੱਕਰਾਂ 'ਚ ਆਪਣਾ ਘਰ ਨਹੀਂ ਖਰਾਬ ਕਰਨਾ। ਮੈਂ ਲਾਡੀ ਨੂੰ ਸਭ ਸੱਚ ਦੱਸਣ ਲੱਗਿਆ। ਉਹ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ ਤੇਰਾ? ਉਹਨੇ ਜਾ ਕੇ ਜਸਮੀਤ ਨੂੰ ਦੱਸ ਦੇਣਾ ਤੇ ਜਸਮੀਤ ਨੇ ਸੂਬੇਦਾਰ ਨੂੰ। ਉਹ ਨਹੀਂ ਦੱਸਦੀ ਯਾਰ। ਉਹ ਹੀਰੋ, ਕੁੜੀਆਂ ਦੇ ਢਿੱਡ 'ਚ ਨਹੀਂ ਕੋਈ ਗੱਲ ਬਚਦੀ? ਉਹਦੇ ਪੱਜ ਜਾਂਦੀ ਆ ਬਾਈ, ਉਹਦੇ ਪੱਜ ਜਾਂਦੀ ਆ ਬਾਈ। ਕਿਉਂ ਕਬੱਡੀ ਖੇਡਦੇ ਰਹੀ ਆ? ਸਾਲੇ ਐਵੇਂ ਪਕਾਈ ਮਾਰੀ ਜਾਂਦੇ ਆ। ਮੈਂ ਹਜੇ ਵੀ ਕਹਿੰਦਾ ਪਲੀਜ਼ ਇੱਕ ਘਰ ਪਿੱਛੇ ਇੰਨੇ ਸੈਲਫਿਸ਼ ਨਾ ਬਣੋ, ਘਰ ਆਪਾਂ ਨੂੰ ਹੋਰ ਵੀ ਮਿਲ ਜੂ। ਪਰ ਜੇ ਮੇਰੀ ਲਾਡੀ ਦਾ ਵਿਆਹ ਕਿਤੇ ਹੋਰ ਹੋ ਗਿਆ ਨਾ ਤਾਂ ਮੈਂ ਕਾਸੇ ਜੋਗਾ ਨਹੀਂ ਰਹਿਣਾ। ਅੱਛਾ ਇੱਕ ਕੰਮ ਕਰ, ਅੱਗੇ ਵੀ ਆਪਣਾ ਗੁਜ਼ਾਰਾ ਝੂਠ 'ਤੇ ਹੀ ਚੱਲਦਾ ਨਾ, ਇੱਕ ਝੂਠ ਹੋਰ ਬੋਲ ਕੇ ਵੇਖ ਲਾ ਲਾਡੀ ਨੂੰ ਕਿ ਤੂੰ ਵਿਆਹ ਕਿਉਂ ਕਰਾਇਆ। ਹਾਂ ਜੇ ਨਾ ਗੱਲ ਬਣੀ ਫੇਰ ਭਾਵੇਂ ਸੱਚ ਬੋਲਦੀ। ਉਹ ਨਾਲੇ ਚਾਰ ਆਪਣੇ ਬੈਗ ਆ, ਚੱਕ ਕੇ ਚੱਲਦੇ ਬਣਾਂਗੇ। ਪਰ ਮੈਂ ਉਹਨੂੰ ਝੂਠ ਬੋਲੂ ਕੀ? ਕਹਿੰਦੀ ਲਦੇਨ ਦੀ ਭੈਣ ਹੈ, ਧਮਕੀ ਦੇ ਕੇ ਵਿਆਹ ਕਰਾਇਆ। ਬਸ ਕਰੋ ਮੰਮਾ, ਮੈਂ ਆਪੇ ਕੋ ਸੋਚ ਲੂੰ। ਪਰ ਤੂੰ ਨਾ ਉਹਦੇ ਸਾਹਮਣੇ ਆ ਜੀ, ਜੇ ਤੈਨੂੰ ਉਹਨੇ ਪਛਾਣ ਲਿਆ ਨਾ ਤਾਂ ਚਾਰ ਜਣਿਆਂ ਦਾ ਪੱਤਾ ਸਾਫ਼ ਹੋ ਜਾਣਾ। ਓਏ ਇੱਟ ਦੇ ਬਾਦਸ਼ਾਹ, ਸਾਡੇ ਪੱਤੇ ਲਿਬੜੀ ਰਹਿਣ ਦੇ ਜਾ ਕੇ ਆਪਦੀ ਚਿੜੀਏ ਦੀ ਬੇਗਮ ਸਾਹਮਣੇ ਜਾ। ਦੀਦੀ ਚੱਲ ਸਾਲੀ, ਤੇਰੀ ਸੌਕਣ ਲੈਣ ਗਿਆ। ਲਾਡੀ ਕਿਉਂ ਆਇਆ ਤੂੰ ਇੱਥੇ? ਇਹ ਦੇਖਣ ਲਈ ਕਿ ਲਾਡੀ ਜ਼ਿੰਦਾ ਹੈ ਕਿ ਮਰ ਗਈ? ਮੈਂ ਆਪਣੀ ਲਾਡੀ ਨੂੰ ਰੋਂਦੇ ਹੋਏ ਨਹੀਂ ਦੇਖ ਸਕਦਾ, ਇਸੇ ਲਈ ਆਇਆ। ਜਸ ਪਲੀਜ਼ ਤੂੰ ਮੇਰੇ ਨਾਲ ਨਾ ਹੋਰ ਝੂਠੀਆਂ ਗੱਲਾਂ ਨਾ ਕਰ, ਇੰਨਾ ਵੱਡਾ ਧੋਖਾ, ਮੇਰੀ ਕੀ ਗਲਤੀ ਸੀ? ਯਾਰ ਮੈਨੂੰ ਮਜਬੂਰੀ 'ਚ ਸਾਰਾ ਕੁਝ ਕਰਨਾ ਪਿਆ। ਇਹੋ ਜਿਹੀ ਕਿਹੜੀ ਮਜਬੂਰੀ ਸੀ ਕਿ ਤੈਨੂੰ ਵਿਆਹ ਕਰਾਉਣਾ ਪੈ ਗਿਆ? ਮੈਂ ਇੱਕ ਦਿਨ ਸਕੂਟਰ ਤੇ ਜਾ ਰਿਹਾ ਸੀ ਤੇ ਪਿੰਕੀ ਦੇ ਡੈਡੀ ਸੜਕ ਤੇ ਲੁੱਕ ਪਾਉਂਦੇ ਸੀ, ਮੇਰਾ ਸਕੂਟਰ ਉਹਨਾਂ 'ਚ ਵੱਜਿਆ ਤੇ ਉਹਨਾਂ ਨੂੰ ਪੋਲੀਓ ਹੋ ਗਿਆ। ਪੋਲੀਓ ਸਕੂਟਰ 'ਚ ਵੱਜਣ ਨਾਲ? ਨਹੀਂ, ਉਹ ਗਰਮ ਲੁੱਕ 'ਚ ਡਿੱਗਣ ਨਾਲ। ਜਦੋਂ ਉਹਨਾਂ ਨੂੰ ਲੁੱਕ 'ਚੋਂ ਕੱਢਿਆ ਤਾਂ ਉਹਨਾਂ ਦੀ ਬੋਡੀ ਪੱਕੀ ਹੋਈ ਸੜਕ ਵਾਂਗੂ ਆਕੜ ਗਈ। ਮੈਂ ਉਹਨਾਂ ਨੂੰ ਆਪਣੇ ਪੈਂਚਰ ਹੋਏ ਸਕੂਟਰ ਤੇ ਹਸਪੀਟਲ ਲੈ ਗਿਆ। ਡਾਕਟਰ ਨੇ ਉਹਨਾਂ ਨੂੰ ਬਚਾਉਣ ਲਈ ਇੰਜੈਕਸ਼ਨ ਲਾਇਆ ਤੇ ਪੱਕੀ ਹੋਈ ਲੁੱਕ ਕਰਕੇ ਉਹਨਾਂ ਦੀ ਬੋਡੀ 'ਚ ਸੂਈ ਨਾ ਲੱਗੀ। ਡਾਕਟਰ ਨੇ ਲੁੱਕ ਤੋੜਨ ਲਈ ਉਹਨਾਂ ਦੀ ਹਥੌੜੀ ਮਾਰੀ, ਲੁੱਕ ਤਾਂ ਕੀ ਟੁੱਟਣੀ ਸੀ, ਉਹਨਾਂ ਦੀਆਂ 8-10 ਹੱਡੀਆਂ ਟੁੱਟ ਗਈਆਂ ਤੇ ਉਹਨਾਂ ਨੂੰ ਪੋਲੀਓ ਹੋ ਗਿਆ। ਪਰ ਇਹਨਾਂ ਸਾਰੀਆਂ ਗੱਲਾਂ ਦਾ ਤੇਰੇ ਵਿਆਹ ਨਾਲ ਕੀ ਕਨੈਕਸ਼ਨ ਹੈ? ਸਾਲੀ ਮੈਂ ਵੀ ਗੱਲ ਕਿਸੇ ਹੋਰ ਪਾਸੇ ਲੱਗਿਆ। ਉਹ ਪਿੰਕੀ ਦੇ ਡੈਡੀ ਨੂੰ ਜਦੋਂ ਮੈਂ ਹਸਪੀਟਲ ਤੋਂ ਘਰੇ ਲੈ ਕੇ ਆ ਰਿਹਾ ਸੀ ਤਾਂ ਉਹਨਾਂ ਨੇ ਦੱਸਿਆ ਪਿੰਕੀ ਨੂੰ ਕੈਂਸਰ ਆ ਤੇ ਉਹਨੇ 2 ਮਹੀਨੇ ਤੁਰ ਜਾਣਾ, ਤੇ ਉਹਦੇ ਡੈਡੀ ਤੇ ਉਹਦੀ ਇੱਛਾ ਕਿ ਉਹ ਸੁਹਾਗਣ ਮਰੇ, ਤੇ ਇਨਸਾਨੀਅਤ ਦੇ ਨਾਤੇ ਮੈਂ ਤੁਰਿਆ ਨਹੀਂ ਗਿਆ ਤੇ ਮੈਂ ਵਿਆਹ ਕਰਾ ਲਿਆ। ਪਰ ਜਸ ਤੈਨੂੰ ਮੇਰਾ ਇੱਕ ਵਾਰ ਵੀ ਖਿਆਲ ਨਹੀਂ ਆਇਆ? ਹਰ ਸਾਹ ਨਾਲ ਆਇਆ ਤੇਰਾ ਖਿਆਲ, 20 ਦਿਨ ਹੋ ਗਏ ਵਿਆਹ ਹੋਏ ਨੂੰ, ਹਜੇ ਤੱਕ ਅੱਡ ਸੌਂਦੇ ਆ, ਉਹ ਵੀ ਪਰਾਂ ਨੂੰ ਮੂੰਹ ਕਰਕੇ। ਕਿਉਂ? ਉਹ ਪਿੰਕੀ ਦੀ ਆਖਰੀ ਇੱਛਾ ਸੁਹਾਗਣ ਮਰਨ ਦੀ ਆ, ਮਾਂ ਬਣਦੀ ਥੋੜਾ ਨਾ। ਓ ਜਸ ਤੂੰ ਦਿਲ ਦਾ ਕਿੰਨਾ ਸਾਫ਼ ਹੈ ਨਾ। ਆਈ ਨੋ, ਤੂੰ ਮੈਨੂੰ ਮਾਫ਼ ਕਰਤਾ ਨਾ। ਥੈਂਕ ਯੂ। ਅੱਛਾ ਡੈਡੀ ਨੂੰ ਤੇ ਮੈਂ ਸਮਝਾ ਲਾਂਗੀ, ਹੁਣ ਨਾ ਬਸ ਤੂੰ ਛੇਤੀ ਛੇਤੀ ਵਿਹਲਾ ਹੋ ਜਾ, ਠੀਕ ਆ? ਫਿਰ ਆਪਾਂ ਦੋਨੋਂ ਵਿਆਹ ਕਰਾ ਲਈਏ। ਹੁਣ ਪਿੰਕੀ ਨੂੰ ਆਪਾਂ ਆਪ ਤਾਂ ਮਾਰਨ ਰਹੇ, ਤੂੰ ਥੋੜ੍ਹੀ ਜਿਹੀ ਵੇਟ ਕਰ, ਆਪਾਂ ਉਹਦੇ ਚੌਥੇ ਵਾਲੇ ਦਿਨ ਹੀ ਵਿਆਹ ਕਰਾ ਲਾਂਗੇ। ਪਰ ਮੈਂ ਕਹਿੰਦਾ ਗਲਤ ਸਮਝਿਆ ਨਾ ਪਿੰਕੀ ਭਾਬੀ ਨੂੰ। ਓਏ ਭਾਬੀ ਨਹੀਂ,
ਫਿਰ ਤਾਂ ਆਪਾਂ ਦੋਨੋਂ ਭੈਣ ਭਰਾ ਹੋ ਜਾਵਾਂਗੇ। ਹਾਂ ਉਹ ਸੱਚ ਸੌਰੀ, ਮੈਂ ਨਾ ਪਿੰਕੀ ਨੂੰ ਮਿਲ ਲੈਂਦੀ ਹਾਂ। ਚਿੜੀ ਉੱਡ ਉੱਡ ਕਾਂ ਉੱਡ ਉੱਡ ਗਾਂ ਉੱਡ ਨਾ ਕਿਵੇਂ ਉੱਡੋ। ਉਹ ਜੱਸ ਵਾਲੀ ਚਿੜੀ ਦਾ ਉਡਾਤੀ ਸੀ, ਹੁਣ ਆਪਦੀ ਨਹੀਂ ਉਡਾਈ ਜਾਂਦੀ। ਕਾਲਾ ਛਿੱਤਰਾ, ਚੱਲ ਕੋਤਾ ਉੱਡ ਨਾ ਬੋਤਾ ਉੱਡ ਜਮਾ ਹੀ ਨਹੀਂ। ਚੱਲ ਕੁਛ ਤਾਂ ਉਡਾ ਲੈ ਹੁਣ। ਆਕੜਾ ਗਿਆ ਆ ਗਿਆ ਰਾਂਝਾ, ਦੇਖੀ ਤੇਰੇ ਵਾਲਾ ਨਾ ਹੋਵੇ। ਜੇ ਸੂਬੇਦਾਰ ਹੋਇਆ ਨਾ ਅੱਜ ਇੱਥੇ ਹੀ ਵੜ ਦੇਣਾ। ਉਹ ਮੈਂ ਜਾਣ ਦੇਖੀ ਜਾਣੇ ਮੋੜ ਨੂੰ ਸਾਲ ਨੇ ਤੰਗ ਕਰ ਲਿਆ। ਹੈਂ ਪਿੰਕੀ ਭਾਬੀ, ਪਿੰਕੀ ਭਾਬੀ ਲਾਡੀ, ਸੌਰੀ ਪਿੰਕੀ, ਆਈ ਐਮ ਸੋ ਸੌਰੀ, ਮੈਂ ਤੁਹਾਨੂੰ ਕਿੰਨਾ ਗਲਤ ਸਮਝਿਆ। ਜਸ ਨੇ ਮੈਨੂੰ ਦੱਸਿਆ ਤੁਹਾਡੇ ਡੈਡੀ ਬਾਰੇ। ਡੈਡੀ ਬਾਰੇ? ਡੈਡੀ ਵਾਲਾ ਤਾਂ ਜੀ ਬਾਹਲਾ ਹੀ ਚੰਗਾ ਹੋ ਗਿਆ। ਥੈਂਕ ਯੂ ਸੋ ਮਚ। ਹਾਂ ਮੈਂ ਸਮਝ ਸਕਦੀ ਹਾਂ ਤੁਹਾਨੂੰ ਕਿੰਨਾ ਵੱਡਾ ਸ਼ੌਕ ਲੱਗਿਆ। ਸ਼ੌਕ? ਵੈਸੇ ਕਿੰਨੇ ਕੁ ਦਿਨ ਰਹਿ ਗਏ ਨੇ ਇਹਨਾਂ ਦੇ ਕੋਲ? 9 ਕੁ ਮਹੀਨੇ ਤੇ ਲੱਗਦੀ ਹੈ ਜੀ। ਤੁਸੀਂ ਇਹਨਾਂ ਦਾ ਕੋਈ ਦੇਸੀ ਇਲਾਜ ਨਹੀਂ ਕਰਵਾਇਆ? ਇਹਨਾਂ ਦਾ ਤਾਂ ਕਰਵਾਇਆ ਸੀ, ਹੁਣ ਇਹਨਾਂ ਦਾ ਕਰਵਾਉਣਾ ਹੈ। ਮੈਂ ਕੱਲ ਹੀ ਕੰਨ ਤੇ ਲਿਖਿਆ ਪੜਿਆ ਸੀ ਵੀ ਬੇ ਔਲਾਦ ਮਿਲੋ। ਨਹੀਂ ਨਹੀਂ, ਮੈਂ ਕੈਂਸਰ ਦੀ ਗੱਲ ਕਰ ਰਹੀ ਹਾਂ। ਕਿਨੂੰ ਆ ਜੀ ਕੈਂਸਰ? ਕਿਨੂੰ ਹੈ ਕੈਂਸਰ? ਤੁਹਾਨੂੰ? ਮੈਨੂੰ? ਮੇਰੂ ਭਾਬੀ ਕੈਂਸਰ ਪਿੰਕੀ ਨੂੰ। ਅੱਛਾ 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 ਅੱਛਾ, ਨਾ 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 ਨਾ, ਕਿਨੂੰ ਹੈ ਕੈਂਸਰ? ਕੈਂਸਰ ਹੈ ਹੀ ਨਹੀਂ, ਕੈਂਸਰ ਨਾਂ ਦੀ ਕੋਈ ਚੀਜ਼ ਹੀ ਨਹੀਂ ਹੁੰਦੀ। ਇਹੀ ਜਜ਼ਬਾ ਹੋਣਾ ਚਾਹੀਦਾ ਔਰਤਾਂ ਦੇ ਵਿੱਚ ਇਸ ਨਾਮ ਮੁਰਾਦ ਬਿਮਾਰੀ ਨਾਲ ਲੜਨ ਦਾ। ਸਾਰੇ ਬੋਲੋ ਮਹਿਲਾ ਸਮਤੀ। ਮੇਰੂ ਭਾਬੀ ਕੰਟਰੋਲ। ਓਕੇ ਕੰਟਰੋਲ। ਓਕੇ ਕੁਛ ਨਹੀਂ। ਤੁਸੀਂ ਆਪਣਾ ਮੂੰਹ ਕਿਉਂ ਲੁਕੋਇਆ? ਇਹਨੂੰ ਕੈਂਸਰ ਹੈ ਨਾ, ਇਹਦਾ ਪਰਛਾਵਾਂ ਮੇਰੇ ਹੋਣ ਵਾਲੇ ਬੱਚੇ ਤੇ ਨਾ ਪੈ ਜੇ, ਇਸ ਕਰਕੇ। ਅੱਛਾ ਜੀ, ਵੈਸੇ ਤੁਸੀਂ ਇਹਨਾਂ ਦਾ ਖਾਸ ਧਿਆਨ ਰੱਖਣਾ ਪਲੀਜ਼। ਪੱਕਾ ਪ੍ਰੋਮਿਸ। ਤੇ ਜੇ ਕੁਛ ਵੀ ਹੋ ਜਾਣਾ ਤੁਸੀਂ ਮੈਨੂੰ ਸੱਦ ਲੈਣਾ। ਜੇ ਮੈਨੂੰ ਕੁਛ ਹੋ ਗਿਆ ਤੁਹਾਨੂੰ ਤਾਂ ਇਹੀ ਸੱਦਣਗੇ ਨਾ, ਮੈਂ ਤਾਂ ਮਰ ਗਈ ਹੋਊਂਗੀ। ਪਰ ਤੁਸੀਂ ਆਇਓ ਜ਼ਰੂਰ ਮੇਰੇ ਭੋਗ ਤੇ, ਮੈਨੂੰ ਬੜਾ ਚੰਗਾ ਲੱਗੂਗਾ। ਓ ਹੋ ਪਲੀਜ਼ ਪਿੰਕੀ, ਤੁਸੀਂ ਇਹੋ ਜਿਹੀਆਂ ਗੱਲਾਂ ਨਾ ਕਰੋ। ਜਿੰਨੇ ਵੀ ਦਿਨ ਹੈਗੇ ਨਾ ਹੱਸ ਖੇਡ ਕੇ ਬਤਾਓ ਨਾ, ਇੰਜੋਏ ਕਰੋ। ਬਸ ਤੁਸੀਂ ਇੱਦਾਂ ਹੀ ਆ ਜਾ ਕਰੋ, ਮੇਰੀ ਤਾਂ ਇੰਜੋਏਮੈਂਟ ਹੀ ਹੈ ਜੀ। ਤੇ ਤੁਸੀਂ ਇਹਨਾਂ ਦੇ ਨੇੜੇ ਰਿਹਾ ਕਰੋ, ਇੰਜ ਥੋੜੀ ਫੈਲਦਾ ਕੈਂਸਰ। ਪੱਕਾ ਪ੍ਰੋਮਿਸ। ਪਿੰਕੀ ਆਪਣਾ ਖਿਆਲ ਰੱਖਿਓ, ਮੈਂ ਚਲਦੀ ਹਾਂ ਜੀ। ਚਲੋ ਹਾਂ ਓਕੇ, ਬਾਏ ਬਾਏ। ਹਾਏ ਜੱਫੀ ਪਾ ਗਈ ਸਾਲਾ, ਸਵਾਦ ਹੀ ਆ ਗਿਆ ਸਾਲਿਓ। ਤੂੰ ਸਾਲਿਆ ਬੜੀ ਜੱਫੀਆਂ ਪਾਉਣਾ ਸੀ, ਦੱਸਾਂ ਤੈਨੂੰ। ਓਏ ਓਏ ਓਏ, ਤੂੰ ਹੈ ਮੈਂ ਸੂਟ ਵਾਲੇ, ਸੂਟ ਵਾਲਿਆਂ ਨੂੰ ਜੱਫੀਆਂ ਪਾ ਸਕਦੇ ਨੇ। ਹਾਂ ਚਲ ਆ ਜਾ ਬਾਈ, ਚਲ ਨਹੀਂ ਪੈਣੇ ਜੀ ਜੀ ਕੇ ਆਈਏ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਆਇਆਂ ਨੂੰ। ਆ ਲਓ ਜੀ, ਆ ਲਓ ਜੀ, ਲਓ ਜੀ। ਤੁਸੀਂ ਅੰਦਰ ਹੀ ਆ ਜਾਓ ਜੀ। ਹਾਂਜੀ ਆ ਜਾਓ ਜੀ, ਆ ਜਾਓ। ਕੀ ਖਾਓਗੇ? ਸ਼ਬੀਲ ਜੀ ਕਾਫੀ ਕੁਛ ਬਣਿਆ। ਸ਼ਬੀਲ ਚ ਤਾਂ ਦੋ ਹੀ ਚੀਜ਼ਾਂ ਬਣੀਆਂ ਜੀ, ਪਰ ਮੈਂ ਤੁਹਾਡੇ ਲਈ 8-10 ਆਈਟਮਾਂ ਅੱਡ ਤੋਂ ਹੀ ਲੈ ਆਇਆ ਸੀ ਜੀ। ਜੀ ਤੁਸੀਂ ਚੀਫ ਗੈਸਟ ਹੋ ਨਾ? ਸ਼ਬੀਲ ਸੀ ਚੀਫ ਗੈਸਟ? ਹਾਂ। ਤੇਰੇ ਲਈ ਦਿਲ ਸਾਰੀ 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 ਰਾਤ ਜਗੇ ਤੇਰੇ ਲਈ, ਤੇਰੇ ਲਈ ਦਿਲ ਸਾਰੀ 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 ਰਾਤ ਜਗੇ, ਬੁੱਲਾਂ ਉੱਤੇ ਬਸ ਤੇਰੀ ਬਾਤ ਰਵੇ, ਤੂੰ ਰਵੇ ਨਜ਼ਦੀਕ ਤੇ ਹਾਲ ਮੇਰਾ ਠੀਕ, ਤੂੰ ਰਵੇ ਨਜ਼ਦੀਕ ਤੇ ਹਾਲ ਮੇਰਾ ਠੀਕ, ਜੇ ਦੂਰ ਜਾਵੇ ਸੁੱਤੀ ਬਰਸਾਤ ਜਗੇ ਤੇਰੇ ਲਈ ਦਿਲ ਸਾਰੀ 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 ਰਾਤ।
ਬੈਲਾ ਇਸ਼ਕੇ ਦਾ ਖਾਬ ਬੁਣੇ ਤੇਰੇ ਲਈ ਤੇਰੇ ਲਈ ਦਿਲ ਪਹਿਲਾ ਪਹਿਲਾ ਇਸ਼ਕੇ ਦਾ ਖਾਬ ਬੁਣੇ ਤੇਰੇ ਵੱਲ ਜਾਣ ਵਾਲੀ ਰਾਹ ਚੁਣੇ ਬਾਬਾ ਜੀ ਤੁਹਾਡੀ ਹਜ਼ੂਰੀ ਵਿੱਚ ਜਦੋਂ ਮੇਰੀਆਂ ਲਾਵਾਂ ਹੋਣ ਉਦੋਂ ਵੀ ਇਹੀ ਕੁੜੀ ਮੇਰੇ ਸੱਜੇ ਬੈਠੀ ਹੋਵੇ ਵਾਹਿਗੁਰੂ ਵਾਹਿਗੁਰੂ ਥੈਂਕ ਯੂ ਜੀ ਥੈਂਕ ਯੂ ਤਾਂ ਤੁਹਾਡਾ ਮੈਡਮ ਜੀ ਤੁਸੀਂ ਸ਼ਬੀਲ 'ਤੇ ਆਏ ਤੁਹਾਡੇ ਨਾਲ ਵਕਤ ਗੁਜ਼ਾਰ ਕੇ ਮੈਨੂੰ ਕਿੰਨਾ ਚੰਗਾ ਲੱਗਦਾ ਤੁਹਾਨੂੰ ਨਹੀਂ ਪਤਾ ਰਾਣੂ ਜੀ ਮੈਨੂੰ ਨਾ ਕਿਸੇ ਹੱਥ ਵੇਖਣ ਵਾਲੇ ਨੇ ਕਿਹਾ ਸੀ ਕਿ ਮੇਰਾ ਵਿਆਹ ਨਾ ਕਿਸੇ ਸਕੂਲ ਦੀ ਮਾਸਟਰਨੀ ਨਾਲ ਹੀ ਹੋ ਜਿਹਦੇ ਘਰ ਦੇ ਸਾਹਮਣੇ ਪਿੱਪਲ ਹੋ ਆਹ ਪਿੱਪਲ ਹੀ ਆ ਨਾ ਜੀ ਮੈਂ ਚਲਦੀ ਹਾਂ ਬਹੁਤ ਦੇਰ ਹੋ ਗਈ ਬਾਹਰੋਂ ਮੇਰੀ ਦੀਦੀ ਆਏ ਹੋਏ ਨੇ ਠੀਕ ਹੈ ਜੀ ਰਾਣੋ ਹਾਂਜੀ ਦੀਦੀ ਕੌਣ ਸੀ ਇਹ ਮੁੰਡਾ ਓ ਪਾਲੀ ਇਸੇ ਪਿੰਡ 'ਚ ਕੰਮ ਕਰਦਾ ਹੈ ਕੀ ਕੰਮ ਕਰਦਾ ਓ ਪੋਲਟਰੀ ਫਾਰਮ 'ਚ ਡੀ ਬਿਕਰ ਹੈ ਡੀ ਬਿਕਰ ਹਾਂ ਮੁਰਗੀਆਂ ਦੀਆਂ ਚੁੰਝਾਂ ਵੱਢਦਾ ਹੈ ਉਹਨੇ ਸ਼ਬੀਲ ਲਾਈ ਸੀ ਤਾਂ ਕਰਕੇ ਮੈਨੂੰ ਛੱਡਣ ਆ ਗਿਆ ਇੰਨੀ ਕੀ ਗੱਲ ਹੈ ਨਾ ਤੁਹਾਨੂੰ ਕੀ ਲੱਗਦਾ ਹੈ ਮੁੰਡਾ ਚੰਗਾ ਹੈ ਨਾ ਚੰਗਾ ਤਾਂ ਆਪਣਾ ਕੇਬਲ ਵਾਲਾ ਜੈਲੀ ਵੀ ਬਹੁਤ ਸੀ ਅਸੀਂ ਇੱਕ ਦੂਜੇ ਨੂੰ ਪਸੰਦ ਵੀ ਬਹੁਤ ਕਰਦੇ ਸੀ ਉਹਨੂੰ ਵੇਖਣ ਦੇ ਬਹਾਨੇ ਤਾਂ ਮੈਂ ਘਰ ਦੀ ਕੇਬਲ ਖਰਾਬ ਕਰਦਿਆ ਕਰਦੀ ਸੀ ਜੇ ਉਸ ਵੇਲੇ ਮੰਮੀ ਡੈਡੀ ਨੇ ਸਮਝਾ ਕੇ ਜੈਲੀ ਨੂੰ ਛੱਡ ਕੇ ਤੇਰੇ ਜੀਜੇ ਨਾਲ ਮੈਨੂੰ ਵਿਆਹ ਕਰਨ ਨੂੰ ਨਾ ਕਿਹਾ ਹੁੰਦਾ ਨਾ ਤਾਂ ਸ਼ਾਇਦ ਅੱਜ ਮੈਂ ਆਪਣੇ ਬੱਚਿਆਂ ਨੂੰ ਇੱਕ ਚੰਗਾ ਫਿਊਚਰ ਨਾ ਦੇ ਸਕਦੀ ਪਰ ਦੀਦੀ ਇਹ ਵੀ ਤਾਂ ਹੋ ਸਕਦਾ ਹੈ ਨਾ ਕੱਲ੍ਹ ਨੂੰ ਮਿਹਨਤ ਕਰਕੇ ਪਾਲੀ ਵਧੀਆ ਸੈਟਲ ਹੋ ਜਾਏ ਆਉਣ ਵਾਲੇ ਵਕਤ ਨੇ ਆਪਣੀ ਬੁੱਕਲ 'ਚ ਕੀਲ ਘੋ ਰੱਖਿਆ ਇਹ ਆਪਾਂ ਨੂੰ ਕਿਸੇ ਨੂੰ ਨਹੀਂ ਪਤਾ ਇਹ ਚੰਦ ਤਾਰਿਆਂ ਦੀ ਰੋਮਾਂਟਿਕ ਗੱਲਾਂ ਵਿਆਹ ਦੇ ਮਗਰੋਂ ਜਦੋਂ ਦੁੱਧ ਪਿਆਜ਼ ਦੇ ਰੇਟਾਂ 'ਚ ਬਦਲ ਜਾਂਦੀਆਂ ਨੇ ਨਾ ਉਦੋਂ ਜ਼ਿੰਦਗੀ ਦੀ ਸੱਚਾਈ ਪਤਾ ਚੱਲਦੀ ਹੈ ਜੈਲੀ ਅੱਜ ਵੀ ਕੇਬਲ ਦੇ ਕਨੈਕਸ਼ਨ ਦਿੰਦਾ ਫਿਰਦਾ ਉਹਨੂੰ ਵੇਖ ਕੇ ਨਾ ਮੈਂ ਡਰ ਜਾਂਦੀ ਹਾਂ ਕਿ ਜੇ ਮੈਂ ਇਹਦੇ ਨਾਲ ਵਿਆਹ ਕੀਤਾ ਹੁੰਦਾ ਤਾਂ ਮੇਰੀ ਜ਼ਿੰਦਗੀ ਕੀ ਹੁੰਦੀ ਪਰ ਦੀਦੀ ਇਹ ਜ਼ਰੂਰੀ ਤਾਂ ਨਹੀਂ ਨਾ ਜੋ ਜੈਲੀ ਨਾਲ ਹੋਇਆ ਉਹੀ ਪਾਲੀ ਨਾਲ ਵੀ ਹੋਵੇ ਦੇਖ ਰਾਣੋ ਮੈਂ ਸਮਝ ਸਕਦੀ ਹਾਂ ਤੂੰ ਅੱਜ ਜਿਹੜੇ ਮੋੜ 'ਤੇ ਖੜੀ ਹੈ ਨਾ ਮੈਂ ਇਸ ਮੋੜ ਤੋਂ ਅੱਜ ਤੋਂ 10 ਸਾਲ ਪਹਿਲਾਂ ਵਾਪਸ ਮੁੜ ਗਈ ਸੀ ਅਤੇ ਮੈਨੂੰ ਕੋਈ ਪਛਤਾਵਾ ਨਹੀਂ ਇਸ ਗੱਲ ਦਾ ਮੈਂ ਤੇਰੀ ਵੱਡੀ ਭੈਣ ਹਾਂ ਤੇਰਾ ਬੁਰਾ ਨਹੀਂ ਚਾਹੂੰਗੀ ਮੇਰਾ ਦਿਓਰ ਕੈਨੇਡਾ ਤੋਂ ਅਗਲੇ ਹਫ਼ਤੇ ਆ ਰਿਹਾ ਉਹਨੇ ਤੇਰੀ ਫੋਟੋ ਵੇਖੀ ਸੀ ਉਹਦੇ ਵੱਲੋਂ ਤਾਂ ਆਲਮੋਸਟ ਹਾਂ ਹੈ ਮੰਮੀ ਪਾਪਾ ਨੂੰ ਵੀ ਰਿਸ਼ਤਾ ਪਸੰਦ ਹੈ ਬਾਕੀ ਤੂੰ ਸਮਝਦਾਰ ਹੈ ਫੈਸਲਾ ਤੇਰੇ ਹੱਥ 'ਚ ਹੈ ਦੇਖ ਲਿਆ ਸਾਰੇ ਸੁੱਤੇ ਪਏ ਆ ਜਮੀ ਸੀਕ੍ਰੇਟ ਮੀਟਿੰਗ ਆ ਜਾਣਾ ਯਾਰ
अच्छा ठीक है आ रही हूँ। की आजा आजा किया यार बड़ी जिद्दी है तू चल जे किसी ने देख लिया थे वो कोई नहीं देख रहा ऐ हो जे केड़ी तू मेरे नाल सीक्रेट मीटिंग करनी सी तू चलता सही दस्ता मैं तेरी सालिया तेनू मेरे वाली मिली सी ओ पाली सुन दे यार ए साले किथे गए आई मीन अगू पंगा पा लेना अच्छा दस केड़ी सीक्रेट गल करनी सी यार तेनू देख के ना एक शेर याद आ गया अच्छा केड़ा कितनी हसीन ये आज की रात है एक चांद आसमान में और एक मेरे पास है वाह हो गया हुन दस केड़ी गल करनी सी शकल विखा इधर नू दिखा मू तेरी शकल तो सलिया नीरू ना बहु मिलती मैं उन्हां दा ही जुड़वा भाई हां जी साले सारे पंजाब दे जुड़वे साडे घरे इकट्ठे होने सी तू करन की आया इत्थे भैन जी उन्हां नूं मिलन आया सी जी इस वेले साले अद्धी रात नूं तां लोक मशूक नूं मसा मिलन जांदे आ तू भैन नूं मिलन आ गया हां अज्ज 12 बजे तों बाद रखड़ी शुरू होणी आ ने जी ओ मेरा जीजा मैनूं कुटदा बहुत है मिल नहीं दिंदा जी बस मैं लुक के रखड़ी बनाउण आया सीगा जी कच्छा पा के ਸਾਲਿਆ ਇਹ ਜੇ ਵਲਗਰ ਕੱਪੜੇ ਪਾ ਕੇ ਤਾਂ ਕੋਈ ਸੁੱਤੀ ਭੈਣ ਦੇ ਕੋਲ ਦੀ ਨਹੀਂ ਲੱਗਦਾ ਤੂੰ ਸੁੱਤੀ ਨੂੰ ਜਗਾਉਣ ਆ ਗਿਆ ਤੈਨੂੰ ਜੀਜਾ ਬਾਅਦ ਚ ਕੁੱਟੂ ਪਹਿਲਾਂ ਮੈਂ ਕੁੱਟੂ ਤੂੰ ਤੇ ਕਿਹਾ ਸੀ ਕਿ ਇਹ ਸੀਕ੍ਰੇਟ ਮੀਟਿੰਗ ਹੈ ਯਾਰ ਮੈਨੂੰ ਥੋੜਾ ਨਾ ਪਤਾ ਸੀ ਮੈਂ ਤਾਂ ਆਪਣੇ ਵੱਲੋਂ ਸੀਕ੍ਰੇਟ ਹੀ ਰੱਖੀ ਸੀ ਇਹ ਕਿਹੋ ਜਿਹੀ ਸੀਕ੍ਰੇਟ ਮੀਟਿੰਗ ਹੈ ਜਿੱਥੇ ਸਾਰਾ ਟੱਬਰ ਇਕੱਠਾ ਹੋਇਆ ਹੈ ਕਾਹਦਾ ਰੌਲਾ ਪਾਇਆ ਤੁਸੀਂ ਉਹ ਮੈਂ ਕਾਹਦਾ ਰੌਲਾ ਪਾਉਣਾ ਤੇਰਾ ਸਾਲਾ ਆਇਆ ਸੀ ਮੇਰਾ ਕਿਹੜਾ ਸਾਲਾ ਆਹੋ ਜਿਹਨੂੰ ਆਪਣੀ ਜਨਾਨੀ ਦੀ ਸੁੱਧ ਬੁੱਧ ਨਹੀਂ ਉਹਨੂੰ ਸਾਲੇ ਦੀ ਸਵਾਹ ਆਉਣੀ ਹੈ ਉਹ ਨੀਰੂ ਦਾ ਜੁੜਵਾ ਭਰਾ ਆਇਆ ਸੀ ਨੀਰੂ ਦਾ ਜੁੜਵਾ ਭਰਾ ਉਹ ਅੱਛਾ ਉਹ ਸਾਲਾ ਆਇਆ ਸੀ ਤੇ ਤੂੰ ਦੂਜੀ ਦਾ ਸਮਝਿਆ ਹੁਣ ਕੀ ਮਤਲਬ ਕੁਛ ਨਹੀਂ ਸੌ ਜਾ ਕੇ ਬੌਂਦਲਿਆ ਫਿਰ ਤਾਂ ਹਾਏ ਹਾਏ ਆ ਜਾ ਨੀਰੂ ਹਾਏ ਤੁਸੀਂ ਅੱਧੀ ਰਾਤ ਨੂੰ ਉੱਠ ਕੇ ਕਿਉਂ ਆ ਗਏ ਜੀ ਹੈ ਕੀ ਹੋਇਆ ਕੀ ਓਏ ਹੋਣਾ ਕੀ ਆ ਤੇਰਾ ਜੁੜਵਾ ਭਰਾ ਆਇਆ ਸੀ ਰੱਖੜੀ ਬਣਾਉਣ ਗੋਡਾ ਬਣਾ ਕੇ ਚਲਿਆ ਗਿਆ ਹਾਏ ਮੇਰੇ ਭਰਾ ਦਾ ਗੋਡਾ ਤੁਸੀਂ ਉਹਨੂੰ ਰੋਕਿਆ ਕਿਉਂ ਨਹੀਂ ਮੈਂ ਉਹਦਾ ਦੂਜਾ ਗੋਡਾ ਭੰਨ ਕੇ ਰੋਕਦਾ ਸਾਲਾ ਮੇਰੇ ਹੱਥੋਂ ਬਚ ਕੇ ਤਾਂ ਐ ਨਿਕਲਿਆ ਜਿਵੇਂ ਜੀਜੀ ਹੱਥੋਂ ਸਾਲੀ ਨਿਕਲਦੀ ਹੁੰਦੀ ਆ ਹਾਏ ਰੱਬਾ ਹੁਣ ਮੈਂ ਰੱਖੜੀ ਕਿਹਦੇ ਬੰਨੂਗੀ ਆ ਯੱਬਲ ਦੇ ਬੰਦੇ ਸਾਲਾ ਯੱਬ ਹੀ ਨਵੇੜ ਕੀ ਕੁਛ ਨਹੀਂ ਸੌਂਦਾ ਜਾ ਕੇ ਸਵੇਰੇ ਗੱਲ ਕਰਾਂਗੇ ਠੀਕ ਹੈ ਚਲੋ ਮੈਂ ਕਿਤਾ ਉੱਪਰ ਨੂੰ ਐ ਚੱਲਿਆ ਜਿਵੇਂ ਇਹਦੇ ਨਾਲੇ ਵਸਣੀ ਹੁੰਦੀ ਆ ਤੁਸੀਂ ਇੱਥੇ ਬੈਠੇ ਹੋ ਮੈਂ ਤੁਹਾਨੂੰ ਕਲਾਸਰੂਮ ਚ ਲੱਭ ਰਹੀ ਸੀ ਅੱਛਾ ਫੋਨ ਵੀ ਹੈਗਾ ਮੇਰੇ ਕੋਲੇ ਐਦਾਂ ਔਖੇ ਹੋ ਕੇ ਕਿਉਂ ਗੱਲ ਕਰ ਰਹੇ ਹੋ ਫੋਨ ਆਇਆ ਸੀਗਾ ਭੈਣ ਦਾ ਜੋ ਵੀ ਘਰੇ ਹੋ ਰਿਹਾ ਨਾ ਠੀਕ ਨਹੀਂ ਹੋ ਰਿਹਾ ਜਸਮੀਤ ਤੇ ਤੁਹਾਨੂੰ ਲੱਗ ਗਿਆ ਪਤਾ ਦੇਖ ਲਓ ਇੱਕ ਵਿਆਹਿਆ ਬੰਦਾ ਕੀ ਕਰ ਰਿਹਾ ਨਾ ਵਿਆਹਿਆ ਬੰਦਾ ਇਹਦੇ 'ਚ ਕੀ ਕਰੂਗਾ ਜਦੋਂ ਸਾਹਮਣੇ ਵਾਲੇ ਗਲਤ ਹੋਵੇ ਤਾਂ ਆਹੋ ਤੁਸੀਂ ਵੀ ਨਾ ਕੁੜੀ ਨੂੰ ਗਲਤ ਸਮਝਿਓ ਗਲਤੀ ਤਾਂ ਜੀਜੇ ਦੀ ਵੀ ਹੈ ਦੁੱਖ ਹੋ ਰਿਹਾ ਮੈਨੂੰ ਕਿ ਜਿਹੜੇ ਬੰਦੇ ਨੂੰ ਮੈਂ ਦਿਲ 'ਚ ਇੰਨੀ ਥਾਂ ਦਿੱਤੀ ਨਾ ਉਹ ਅੱਜ ਮੇਰੇ ਸਾਹਮਣੇ ਇੱਦਾਂ ਦੀਆਂ ਗੱਲਾਂ ਕਰਦਾ ਬਾਬੂ ਮੈਂ ਮੰਨਦੀ ਹਾਂ ਕੁੜੀ ਦੀ ਵੀ ਗਲਤੀ ਹੈ ਪਰ ਜਸ ਤਾਂ ਉਸ ਤੋਂ ਵੀ ਵੱਡਾ ਕਸੂਰਵਾਰ ਹੈ ਨਾ ਫੋਨ ਕਰਕੇ ਤਾਂ ਜਸ ਨੇ ਹੀ ਲਾਡੀ ਨੂੰ ਛੱਤ ਉੱਤੇ ਬੁਲਾਇਆ ਸੀ ਹਾਂ ਲਾਡੀ ਨੂੰ ਹਾਂ ਮੈਂ ਉਹਨਾਂ ਦੋਵਾਂ ਦੇ ਪਿੱਛੇ ਛੱਤ 'ਤੇ ਵੀ ਗਈ ਸੀ ਤਾਂ ਕਿ ਉਹਨਾਂ ਦੋਨਾਂ ਨੂੰ ਉੱਥੇ ਹੀ ਸਮਝਾਵਾਂ
ਪਰ ਉਸ ਤੋਂ ਪਹਿਲਾਂ ਹੀ ਘਰ 'ਚ ਨਵਾਂ ਪੰਗਾ ਖੜਾ ਹੋ ਗਿਆ। ਦੇਖਿਆ ਜੀਜੇ ਦੀ ਇਹਨਾਂ ਗੱਲਾਂ ਕਰਕੇ ਤਾਂ ਮੈਂ ਨਫ਼ਰਤ ਕਰਦਾ ਉਹਨੂੰ, ਇਹਨਾਂ ਦਾ ਤਾਂ ਟੱਬਰ ਹੀ ਇੱਦਾਂ ਦਾ। ਤੁਹਾਡੀ ਨਫ਼ਰਤ ਵੀ ਨਾ ਜਾਇਜ਼ ਹੈ। ਵੈਸੇ ਤੁਸੀਂ ਵੀ ਸਹੀ ਕਹਿੰਦੇ ਹੋ, ਲਾਡੀ ਦੀ ਗਲਤੀ ਨਹੀਂ ਸੀ। ਬੜੀ ਛੇਤੀ ਮੇਰੀ ਹਾਂ 'ਚ ਹਾਂ ਮਿਲਾਤੀ। ਉਹ ਤਾਂ ਜੀ ਹੁਣ ਸਾਰੀ ਉਮਰ ਹੀ ਮਿਲਾਉਣੀ ਹੈ ਨਾ। ਮਤਲਬ ਇਹ ਕਿ ਮੇਰੇ ਦਿਲ 'ਚ ਇੱਕ ਗੱਲ ਆ ਜੋ ਮੈਂ ਕਹਿਣੀ ਚਾਹੁੰਦਾ। ਮੈਂ ਵਿਆਹ ਕਰਾਉਣਾ ਚਾਹੁੰਦਾ ਤੇਰੇ ਨਾਲ ਜਸਮੀਤ। ਕੀ ਹੋਇਆ, ਚੁੱਪ ਕਿਉਂ ਹੋ ਗਏ? ਤੁਹਾਨੂੰ ਮੇਰੇ ਚਾਚਾ ਜੀ ਨਾਲ ਗੱਲ ਕਰਨੀ ਪੈਣੀ ਹੈ। ਉਹ ਮੈਂ ਕਰ ਲੂੰਗਾ। ਇਕੱਲੇ ਨਹੀਂ, ਤੁਹਾਡੀ ਭੈਣ ਪਿੰਕੀ ਨੂੰ ਵੀ ਵਿੱਚ ਪਾਉਣਾ ਪੈਣਾ ਹੈ, ਤਾਂ ਕਿ ਚਾਚਾ ਜੀ ਨੂੰ ਤੁਸੀਂ ਥੋੜ੍ਹੇ ਜਿਹੇ ਫੈਮਿਲੀ ਵਾਲੇ ਲੱਗੋ। ਕੀ ਹੋਇਆ, ਗਵਾਚ ਕਿਉਂ ਗਏ? ਠੀਕ ਆ, ਪਹਿਲਾਂ ਭੈਣ ਗੱਲ ਕਰ ਲੂ, ਫਿਰ ਮੈਂ ਗੱਲ ਕਰ ਲੂੰਗਾ। ਨਹੀਂ ਜੀ, ਦੋਵੇਂ ਇਕੱਠੇ, ਉਹ ਵੀ ਅੱਜ ਹੀ। ਇਕੱਠੇ? ਹਾਂ, ਅੱਜ ਰੱਖੜੀ ਵੀ ਹੈ ਤੇ ਰੱਖੜੀ ਬਣਾਉਣ ਦੇ ਬਹਾਨੇ ਭੈਣ ਨਾਲ ਵਿਆਹ ਦੀ ਗੱਲ ਵੀ ਕਰ ਲਿਓ, ਹੈ ਨਾ? ਦੁਸ਼ਮਣੀ ਤੇ ਜੀਜੇ ਨਾਲ ਹੈ ਨਾ, ਭੈਣ ਨਾਲ ਤੇ ਨਹੀਂ। ਫਿਰ ਅੱਜ ਰੱਖੜੀ ਆ ਯਾਰ, ਵੀਰ ਬਣ ਕੇ ਅੱਜ ਮੇਰੀ ਭੈਣੇ ਬਣ ਜਾ। ਓ ਚੱਲ ਓਏ, ਕਦੇ ਮੈਨੂੰ ਨੀਰੂ ਬਣਾ ਲੈਣਾ, ਕਦੇ ਭੈਣ ਬਣਾ ਲੈਣਾ, ਦਫਾ ਹੋ। ਓ ਯਾਰ, ਦਰਸਲ ਜਸਮੀਤ ਚਾਹੁੰਦੀ ਆ ਕਿ ਮੈਂ ਆਪਣੀ ਭੈਣ ਤੋਂ ਨਾ ਰੱਖੜੀ ਬਣਾਵਾਂ, ਨਾਲੇ ਉਹਨੇ ਰਿਸ਼ਤੇ ਦੀ ਗੱਲ ਕਰਨੀ ਆ, ਤੇ ਤੋਂ ਬਿਨਾਂ ਨਹੀਂ ਹੋਣਾ ਯਾਰ। ਵੀਰ ਬਣ ਕੇ ਮੰਨ ਜਾ। ਕਰਨਾ ਕੀ ਆ ਪਿੰਕੀ ਭਾਬੀ? ਸਭ ਠੀਕ ਹੋਜੂ ਦੀਦੀ, ਸਭ ਠੀਕ ਹੋਜੂਗਾ, ਸਭ ਠੀਕ। ਭਾਬੀ ਕੀ ਹੋਇਆ ਤੁਹਾਨੂੰ? ਇਹਨਾਂ ਦੇ ਕੈਂਸਰ ਦੀ ਮਿਆਦ ਮੁੱਕ ਗਈ। ਮਤਲਬ ਕੈਂਸਰ ਬਹੁਤ ਵੱਧ ਗਿਆ, ਦੇਖੋ ਤੁਸੀਂ ਵਿਚਾਰੀ ਦੀ ਕੀ ਹਾਲਤ ਹੈ, ਠੰਡ ਨਾਲ ਕਿਵੇਂ ਕੰਬ ਰਹੀ ਹੈ। ਇਹ ਜੇ ਠੰਡ ਨਾਲ ਕੰਬ ਰਹੀ ਹੈ ਤੇ ਤੁਸੀਂ ਉਤੋਂ ਪੱਖੀ ਕਿਉਂ ਚਲੇ ਜਾ ਰਹੇ ਹੋ? ਓ ਇਹ ਮੈਂ ਤਵੇ ਤੇ ਗਰਮ ਕਰਕੇ ਲੈ ਕੇ ਆਈ ਸੀ ਤਾਂ ਕਿ ਇਹਨੂੰ ਗਰਮ ਹਵਾ ਦੇ ਸਕਾਂ। ਹਾਂ, ਸਭ ਠੀਕ ਹੋ ਜੂ, ਸਭ ਠੀਕ ਹੋ ਜੂ। ਭਾਬੀ ਅੱਜ ਨਾ ਬੱਬੂ ਇੱਥੇ ਆ ਰਿਹਾ। ਮੈਂ ਇਸ ਹਾਲਤ ਵਿੱਚ ਵਿਆਹ ਦੀ ਗੱਲ ਕਿੱਦਾਂ ਕਰੂੰਗੀ? ਤੁਹਾਨੂੰ ਕਿਵੇਂ ਪਤਾ ਉਹ ਵਿਆਹ ਦੀ ਗੱਲ ਕਰਨ ਆ ਰਿਹਾ? ਫੋਨ ਆਇਆ ਸੀਗਾ ਨਾ। ਭਾਬੀ ਉਹਨੂੰ ਘਰ ਆਉਣ ਤੋਂ ਰੋਕਿਓ ਨਾ, ਨਾਲੇ ਅੱਜ ਰੱਖੜੀ ਵੀ ਹੈ ਨਾ, ਉਹਨੂੰ ਮਿਲ ਵੀ ਲਓ, ਹੈ ਨਾ? ਆਪਾਂ ਨਾਲ ਬਹਿ ਕੇ ਸਾਰੀਆਂ ਗੱਲਾਂ ਕਰ ਲਾਂਗੇ, ਠੀਕ ਹੈ? ਠੀਕ ਹੈ ਨਾ, ਤੁਸੀਂ ਇਹਨਾਂ ਦਾ ਧਿਆਨ ਰੱਖੋ ਪਲੀਜ਼। ਮੈਂ ਚੱਲਦੀ ਹਾਂ। ਹਾਂ, ਸਭ ਠੀਕ ਹੋ ਜੂ ਦੀਦੀ, ਫਿਕਰ ਨਾ ਕਰੋ। ਮੈਂ ਤੁਹਾਡੇ ਵਾਸਤੇ ਨਿੰਬੂ ਪਾਣੀ ਬਣਾਉਣੀ ਹੈ, ਬਿਲਕੁਲ ਠੰਡਾ ਠੰਡਾ, ਠੀਕ ਹੈ? ਨਿੰਬੂ ਪਾਣੀ ਬਣਾਉਣੀ ਹੈ ਦੀਦੀ, ਤੁਸੀਂ ਫਿਕਰ ਨਾ ਕਰੋ। ਹਾਂ, ਉੱਠ ਸਾਲਿਆ, ਘੰਟਾ ਪੱਖਾ ਚਲਾਇਆ ਮੈਥੋਂ। ਚਾਚਾ ਜੀ ਅਖਬਾਰ। ਥੈਂਕ ਯੂ। ਪਿਆਜ਼ 100 ਰੁਪਏ ਕਿਲੋ, ਸਾਲੇ ਪਿਆਜ਼ ਨਾ ਹੋਗੇ, ਰੰਮ ਦੀ ਬੋਤਲ ਹੋ ਗਈ। ਸਬਜ਼ੀ ਲੈਣ ਚੱਲੀ ਸੀ। ਚਲੋ। ਨਹੀਂ ਨਹੀਂ, ਮੈਂ ਚੱਲੀ ਸੀ। ਦੱਸ ਕੇ ਤਾਂ ਆਏ ਗਈ ਆ, ਜਿਵੇਂ ਖਸਮ ਨੂੰ ਦੱਸ ਕੇ ਜਾਈਦਾ। ਲੱਗਦਾ ਗੱਲ ਪੋਜ਼ਿਟਿਵ ਹੋ ਰਹੀ ਹੈ। ਚਾਚਾ ਜੀ, ਇਹ ਨੇ ਬੱਬੂ ਕੀਰਤਪੁਰੀਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਤਾਂ ਠੀਕ ਹੈ, ਆਈ ਨਹੀਂ ਲੱਗਦਾ ਜਿਵੇਂ ਪਿੰਕੀ ਪਟੇ ਕਰਾ ਕੇ ਆਈ ਹੁੰਦੀ ਹੈ। ਚਾਚਾ ਜੀ ਦੱਸਿਆ ਤੇ ਸੀ, ਇਹ ਜੁੜਵਾ ਨੇ। ਮੈਨੂੰ ਸਾਲਾ ਕਮਲਾ ਕੀਤਾ ਪਿਆ ਇਹਨਾਂ ਨੇ, ਲੱਗਦਾ ਇਹਨਾਂ ਦੀਆਂ ਮਾਵਾਂ ਨੇ ਸ਼ਰਤਾਂ ਲਾ ਲਾ ਕੇ ਦੋ ਦੋ ਸੇਮ ਜੰਮੇ ਆ। ਜਸਮੀਤ, ਇਸ ਲਈ ਬੁਲਾਇਆ ਮੈਨੂੰ ਇੱਥੇ? ਮੈਂ ਰਿਸ਼ਤਾ ਲੈ ਕੇ ਆਇਆ ਤੇ ਇਹ ਮੇਰੀ ਬੇਇੱਜ਼ਤੀ ਕਰੀ ਜਾਂਦੇ ਆ। ਉੱਤੇ ਚਲੀਏ। ਉੱਪਰ ਵੀ ਚਲੇ ਚੱਲਦੇ ਆ। ਇਹ ਥਾਲੀ ਕਾਹਦੇ ਲਈ ਚੱਕੀ ਆ? ਇਹ ਮੈਂ ਵੈਸੇ ਹੀ ਚੱਕੀ ਸੀ। ਵੈਸੇ ਚੱਕਣੀ ਸੀ, ਬਾਲਟੀ ਚੱਕ ਲੈਂਦੀ, ਕਮ ਸੇ ਕਮ ਭੁਲੇਖਾ ਤਾਂ ਪੈਂਦਾ ਕਿ ਜੱਟਾਂ ਦੀ ਕੁੜੀ ਧਾਰ ਚੁੱਕ ਆਈ ਆ। ਖੈਰ, ਇਹ ਥਾਲੀ 'ਚ ਕੀ ਹੈ? ਰੱਖੜੀ ਹੈ। ਰੱਖੜੀ? ਰੋਕੇ ਤੇ ਰੱਖੜੀ ਬੰਨੇਗੀ ਬੇਟੇ? ਕਿਹੜੀ ਬਰਾਦਰੀ ਨੂੰ ਬਿਲੋਂਗ ਕਰਦੀ ਆ? ਆਪਾਂ ਜੱਟ ਹੁੰਦੇ ਆ, ਜੱਟਾਂ ਦੇ ਸ਼ਗਨ ਦੇ ਵਿੱਚ ਜਾਂ ਰਿੰਗ ਪੈਂਦੀ ਆ ਜਾਂ ਰੱਫੜ। ਮੈਂ ਨਹੀਂ ਬੰਨਣੀ ਰੱਖੜੀ, ਪਿੰਕੀ ਭਾਬੀ ਨੇ ਬੰਨਣੀ ਇਹਨਾਂ ਦੇ। ਹਾਂਜੀ, ਚਲੋ ਉੱਤੇ। ਪਿੰਕੀ ਭਾਬੀ ਦੀ ਤਬੀਅਤ ਨਾ ਬਹੁਤ ਖਰਾਬ ਹੈ। ਕੀ ਹੋਇਆ ਪਿੰਕੀ ਨੂੰ? ਕੈਂਸਰ ਹੋ ਗਿਆ ਜੀ। ਉਹ ਸ਼ੁਕਰ ਆ ਭਰਾਵਾ, ਮੈਂ ਤਾਂ ਡਰ ਹੀ ਗਿਆ ਸੀ ਕਿਤੇ ਜ਼ਿਆਦਾ ਬਿਮਾਰ ਆ। ਆ ਜਾਓ। ਜਦੋਂ ਆਈ ਸੀ ਚੰਗੀ ਭਲੀ ਸੀ, ਦੋ ਦਿਨ ਚ ਇਕੱਠੀ ਹੋ ਗਈ। ਪਿੰਕੀ ਭਾਬੀ ਦੇਖੋ ਤੇ ਕੌਣ ਹੈ? ਮੈਂ ਦੇਖਦਾ ਨਾ। ਭੈਣੇ ਠੀਕ ਆ ਨਾ ਤੂੰ?
ਮੈਂ ਤਾਂ ਤੁਹਾਨੂੰ ਮੈਂ ਉਹ ਨਾ ਨਾ ਬੋਲ ਨਾ ਐਵੇਂ ਜੇ ਖੰਗ ਆ ਗਈ ਤਾਂ ਸਾਰਿਆਂ ਨੂੰ ਕੈਂਸਰ ਹੋ ਜਾਊਗਾ ਇੱਕ ਕੈਂਸਰ ਲੱਗਦੀ ਬਿਮਾਰੀ ਹੁੰਦੀ ਆ ਕਿਤੇ ਨੀਰੂ ਨੂੰ ਨਾ ਹੋ ਜਾਵੇ ਇਹ ਤਾਂ ਨਹਾਉਂਦੀਆਂ ਵੀ ਇਕੱਠੀਆਂ ਨੇ ਚਾਚਾ ਜੀ ਭੈਣੇ ਮੈਂ ਜਸਮੀਤ ਨਾਲ ਵਿਆਹ ਕਰਾਉਣਾ ਚਾਹੁੰਦਾ ਤੈਨੂੰ ਪਸੰਦ ਆ ਨਾ ਹੈ ਉਹ ਐਡੇ ਗੰਦੇ ਇਸ਼ਾਰੇ ਤਾਂ ਕੋਈ ਭਾਈ ਨਹੀਂ ਕਰਦਾ ਜਿੱਡੇ ਤੇਰੀ ਭੈਣ ਲੱਗੀ ਆ ਕਰਨ ਓਏ ਉਹ ਭੈਣ ਨੇ ਕਦੇ ਕਿਸੇ ਨੂੰ ਇਸ਼ਾਰਾ ਨਹੀਂ ਨਾ ਕੀਤਾ ਜੀ ਇਹਨੂੰ ਤਾਂ ਵਿਚਾਰੀ ਨੂੰ ਪਤਾ ਹੀ ਨਹੀਂ ਵੀ ਕਿਹੜੀ ਗੱਲ ਤੇ ਕਿਹੜਾ ਇਸ਼ਾਰਾ ਕਰੀਦਾ ਆਹੋ ਸਾਡੀਆਂ ਧੀਆਂ ਭੈਣਾਂ ਹੀ ਗੰਦੇ ਗੰਦੇ ਇਸ਼ਾਰੇ ਕਰਕੇ ਵੱਡੀਆਂ ਹੋਈਆਂ ਉਹ ਹੁਣ ਕੀ ਕਹਿੰਦੀ ਆ ਭੈਣ ਪੁੱਛਦੀ ਆ ਵੀ ਤੁਹਾਨੂੰ ਇਹ ਰਿਸ਼ਤਾ ਮਨਜ਼ੂਰ ਆ ਨਾ ਦੱਸੋ ਚਾਚਾ ਜੀ ਮੁੰਡਾ ਓਕੇ ਆ ਮੁੰਡਾ ਤਾਂ ਓਕੇ ਆ ਪਰ ਮੈਨੂੰ ਭੈਣ ਨਹੀਂ ਬਹੁਤੀ ਓਕੇ ਲੱਗਦੀ ਕੈਂਸਰ ਹੈ ਨਾ ਚਲੋ ਜੀ ਚਾਚਾ ਜੀ ਵੱਲੋਂ ਤਾਂ ਓਕੇ ਆ ਭਾਬੀ ਹੁਣ ਨਾ ਤੁਸੀਂ ਇਹਨਾਂ ਨੂੰ ਰੱਖੜੀ ਬੰਨੋ ਨਾ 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 ਰੱਖੜੀ ਨਹੀਂ ਕੈਂਸਰ ਆ ਭੈਣ ਨੂੰ ਓਏ ਕੈਂਸਰੀ ਆ ਕੋਈ ਪਾਸਾ ਤਾਂ ਨਹੀਂ ਮਰਿਆ ਕਿ ਹੱਥ ਪੈਰ ਨਹੀਂ ਚੱਲਦੇ ਬੰਨੋ ਰੱਖੜੀ ਲੈ ਭੈਣੇ ਔਖੀ ਸੌਖੀ ਬੰਨਦੇ ਰੱਖੜੀ ਰੁਪਏ ਰੁਪਏ ਬਣਾ ਲਾ ਰੱਖੜੀ ਸੋਹਣੇ ਜਿਹੇ ਰਜਾਈ ਚੱਕ ਲੋ ਉਹ ਨਹੀਂ ਨਹੀਂ ਕੰਬਣੀ ਲੱਗਦੀ ਹੈ ਨਾ ਉਹ ਯਾਰ ਕੰਬਣੀ ਨੂੰ ਅਸੀਂ ਕਾਂਗੜਿਆ ਕੇ ਰੱਖੜੀ ਬੰਨਣ ਲੱਗੇ ਆ ਉਹ ਮੈਂ ਤਾਂ ਜੀ ਬਿਮਾਰੀ ਕਰਕੇ ਕਹਿਣਾ ਲੋ ਬੰਨੀ ਗਈ ਹਾਂ ਹਾਂ ਹੁਣ ਠੀਕ ਆ ਚੱਲੀਏ ਚਲੋ ਇੱਕ ਤਾਂ ਮਿੰਟ ਲਾਉਂਦੀ ਆ ਕਾਮਰੇਡ ਵਾਂਗੂ ਬਾਹ ਖੜੀ ਕਰਨ ਨੂੰ ਹੁਣ ਕੀ ਕਹਿੰਦੀ ਆ ਭੈਣ ਕਹਿੰਦੀ ਆ ਵੀ ਮੇਰੇ ਜਿਉਂਦੇ ਜੀ ਵਿਆਹ ਕਰਦੇ ਹੋ ਉਹ ਯਾਰ ਵਿਆਹ 'ਚ ਇਹਨੇ ਲੁੱਡੀਆਂ ਪਾਉਣੀਆਂ ਹੱਥ ਪੈਰ ਤਾਂ ਇਹਦੇ ਚੱਲਦੇ ਨਹੀਂ ਚਲੋ ਕੈਂਸਰ ਵਾਲੇ ਕੋਲ ਬਾਅਦ 'ਚ ਨਹੀਂ ਖੜੀ ਦਊਂਗਾ ਚੰਗਾ ਭੈਣੇ ਆਪਣਾ ਖਿਆਲ ਰੱਖੀ ਲੈ ਵੀ ਬੱਬੂ ਤੇਰਾ ਤਾਂ ਹੋ ਗਿਆ ਟਾਂਕਾ ਫਿੱਟ ਤੇਰਾ ਵੀ ਤਾਂ ਹੋ ਹੀ ਗਿਆ ਸਾਲਿਆ ਇਹਦਾ ਕਿਹਦੇ ਨਾਲ ਹੋ ਗਿਆ ਸਾਲਿਆ ਸੂਬੇਦਾਰ ਨਾਲ ਆਹ ਸਾਲੇ ਦੇ ਸਿਰ 'ਚ ਬੋਤਲ ਮਾਰੂ ਮੈਂ ਆ ਵੀਰ ਜੇਤੀ ਕਰ ਨਹੀਂ ਆ ਤਾਂ ਭਰੀ ਹੋਈ ਆ ਖਾਲੀ ਕਰਕੇ ਮਾਰੂ ਤੂੰ ਦੱਸਾਂ ਇੱਕ ਗੱਲ ਹੈ ਸੂਬੇਦਾਰ ਸਾਲੇ ਨੇ ਤੰਗ ਕੀਤਾ ਪਿਆ ਕਦੇ ਤਾਂ ਮੈਨੂੰ ਬੁੱਗੀ ਬੁੱਗੀ ਕਹੂ ਕਦੇ ਕੜਾਹ ਲੈ ਕੇ ਆਜੂ ਕਦੇ ਚਿਕਨ ਲੈ ਕੇ ਆਜੂ ਸਾਲਾ ਇੰਪ੍ਰੈਸ ਕਰਨ ਦਾ ਮਾਰਾ ਵੱਡਾ ਦਲਜੀਤ ਬਣਦਾ ਹੈ ਦਾਰੂ ਪਿਆ ਪਿਆ ਮਾਰਤਾ ਪਤੰਦਰਾਂ ਨੇ ਕੀ ਕਰਦੀ ਸੀ ਡੋਂਟ ਡਿਸਟਰਬ ਉਲਟੀ ਕਰਦੀ ਸੀ ਨੀਰੂ ਡੁੱਬ ਜਾਣੀ ਹੈ ਤੂੰ ਇਹ ਕੀ ਕਾਰਾ ਕਰ ਲਿਆ ਕੁਛ ਨਹੀਂ ਹੋਇਆ ਜੀ ਅਜੇ ਕਹਿੰਦੀ ਕੁਛ ਨਹੀਂ ਹੋਇਆ ਸਾਰਾ ਕੁਛ ਤਾਂ ਹੋ ਗਿਆ ਮੈਂ ਤੈਨੂੰ ਕੱਲੀ ਨੂੰ ਮੰਗਿਆ ਸੀ ਨਾ ਕਿ ਬਾਏ ਵਨ ਗੈਟ ਵਨ ਫ੍ਰੀ ਮੰਗਿਆ ਸੀ ਮੇਰੀ ਗੱਲ ਤਾਂ ਸੁਣੋ ਕੀ ਸੁਣਾ ਹੁਣ ਸੁਣਨ ਨੂੰ ਕੀ ਰਹਿ ਗਿਆ ਬਾਕੀ ਹਜੇ ਤਾਂ ਤੇਰੀ ਘਰ ਵਾਲੇ ਨਾਲ ਬਣਦੀ ਨਹੀਂ ਜੇ ਬਣਦੀ ਹੁੰਦੀ ਤੇਰਾ ਕੀ ਬਣਦਾ ਤੂੰ ਤਾਂ ਉਲਟੀਆਂ ਕਰ ਕਰ ਖਾਲੀ ਹੋ ਜਾਂਦੀ ਮੇਰੇ ਨਾਲ ਤਾਂ ਜੱਟੀਆਂ ਪ੍ਰੇਮ ਰੋਗ ਵਾਲੀ ਕੀਤੀ ਪਵਰੇ ਨੇ ਖਿਲਾਇਆ ਫੂਲ ਫੂਲ ਕੋ ਲੈ ਗਿਆ ਰਾਜਕੁਮਾਰ ਚੱਲ ਮੇਰੇ ਨਾਲ ਹਸਪਤਾਲ ਕਾਹਦੇ ਲਈ ਤੇਰਾ ਭਾਰ ਘਟਾਉਣ ਲਈ ਹਾਏ ਲਾ ਛੱਤ ਥੱਲੇ ਕੋਈ ਬਗਾਨੀ ਸ਼ਹਿ ਨਹੀਂ ਪਾਲ ਸਕਦੀ ਮੈਂ ਚਾਰ ਕਿਰਾਏਦਾਰ ਰੱਖੇ ਸੀ ਮੈਂ ਇੱਥੇ ਪੰਜ ਮਹੀਨੇ ਰਹਿਣ ਦੇਣਾ ਚੱਲ ਚੱਲ ਜਲਦੀ ਜਲਦੀ ਕਰ ਮੇਰੀ ਗੱਲ ਜਲਦੀ ਕਰ ਮੇਰੀ ਗੱਲ ਤਾਂ ਸੁਣੋ ਚੱਲ ਮੇਰੇ ਸੁਣੋ ਮਿੱਠਾ ਚੱਲ ਚੱਲ ਮੇਰੀ ਲੱਡੋ ਮੇਰੀ ਗੱਲ ਤਾਂ ਸੁਣੋ ਮੇਰੀ ਚੱਲ ਤੁਰ ਤੁਰ ਹੁਣ ਵਿਚਰਦੀ ਕਿਉਂ ਆ ਤੁਰ ਬੈਠ ਇੱਥੇ ਬੈਠ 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 ਡਾਕਟਰ ਸਾਹਿਬ ਸਾਨੂੰ ਇਹ ਬੱਚਾ ਨਹੀਂ ਚਾਹੀਦਾ ਹਾਂਜੀ ਸਾਨੂੰ ਇਹ ਬੱਚਾ ਨਹੀਂ ਚਾਹੀਦਾ ਪਤੀ ਹੋ ਗਏ ਤੁਹਾਨੂੰ ਇਹ ਜੀ ਗੱਲ ਕਰਦੇ ਸ਼ਰਮ ਨਹੀਂ ਆਉਂਦੀ ਡਾਕਟਰ ਸਾਹਿਬ ਮੈਂ ਤੁਹਾਨੂੰ ਕਿਵੇਂ ਸਮਝਾਵਾਂ ਇਹ ਬੱਚਾ ਕਿਸੇ ਦੂਸਰੇ ਪਤੀ ਦਾ ਹੁਣ ਸ਼ਰਮ ਆਉਂਦੀ ਹੈ ਡਾਕਟਰ ਉਹ ਤੁਹਾਡੀ ਸ਼ਕਲ ਤਾਂ ਉਹਨਾਂ ਨਾਲ ਮਿਲਦੀ ਹੈ ਹਾਂ ਇਹਦੇ ਜੁੜਵੇ ਭਰਾ ਨਾਲ ਮਿਲਦੀ ਆ ਪਰ ਤੁਸੀਂ ਇਸ ਗੱਲ ਤੋਂ ਕੀ ਲੈਣਾ ਜੇ ਤੁਸੀਂ ਹੋਰ ਦੇਰ ਕਰਤੀ ਦੁਨੀਆ ਤੇ ਤੀਸਰਾ ਹਮ ਸ਼ਕਲ ਆ ਜਾਣਾ ਤੁਸੀਂ ਜਲਦੀ ਕਰੋ ਪਲੀਜ਼ ਪਰ ਕਰਨਾ ਕੀ ਹੈ ਮੈਂ ਦੱਸਣਾ ਕੀ ਕਰਨਾ ਤੁਸੀਂ ਜੋ ਮਰਜ਼ੀ ਕਰੋ ਪਰ ਸਾਨੂੰ ਇਹ ਬੱਚਾ ਨਹੀਂ ਚਾਹੀਦਾ ਮੇਰੀ ਗੱਲ ਤਾਂ ਸੁਣੋ ਸੁਣਾ ਮੈਂ ਤੇਰੀ ਗੱਲ ਤੇ ਤਾਂ ਵਿਸ਼ਵਾਸ ਤਾਂ ਚੱਕਿਆ ਗਿਆ ਕਿਤੇ ਮੈਨੂੰ ਹੱਥ ਨਾ ਚੁਕਵਾ ਲਈ ਸਾਲਾ ਸੋਹਣੀ ਜਨਾਨੀ ਤੇ ਹੱਥ ਕਿਤੇ ਚੱਕਣ ਨੂੰ ਜੀ ਕਰਦਾ ਜਲਦੀ ਕਰੋ ਡਾਕਟਰ ਸਾਹਿਬ ਪਲੀਜ਼ ਜਲਦੀ ਕਰੋ ਤੁਰ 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 ਜਲਦੀ ਕਰ ਪਤਾ ਨਹੀਂ ਹੁਣ ਅੰਦਰ ਜਾ ਕੇ ਕਿੱਡੇ ਕਿੱਡੇ ਟੀਕੇ ਲਾਉਣਗੇ ਵੈਸੇ ਡਾਕਟਰ ਸਾਹਿਬ ਤੁਸੀਂ ਪਹਿਲਾਂ ਥੀਏਟਰ ਕਰਦੇ ਸੀ ਨਾ ਹਾਂਜੀ ਦਿਨੇ ਮੈਂ ਕਲੀਨਿਕ 'ਚ ਕੰਮ ਕਰਦੀ ਹਾਂ ਅਤੇ ਸ਼ੌਂਕ ਲਈ ਥੀਏਟਰ ਕਰਦੀ ਹਾਂ ਸ਼ਾਮ ਨੂੰ ਪਰ ਤੁਹਾਨੂੰ ਕਿਵੇਂ ਪਤਾ ਓ ਤੁਹਾਡੇ ਬ੍ਰਦਰ ਨੇ ਦੱਸਿਆ ਹੋਣਾ ਖੈਰ ਤੁਹਾਨੂੰ ਬ੍ਰਦਰ ਨਾਲ ਵੀ ਮਿਲਾਈ ਦਿੰਦੀ ਹਾਂ ਅੱਛਾ ਉਹ ਵੀ ਨਾਲ ਆਏ ਨੇ ਨਾਲਕਾਂ ਨੂੰ ਆਏ ਨੇ ਆਈ ਐਮ ਸੌਰੀ ਨੀਰੂ ਮੇਰੇ ਕਰਕੇ ਤੈਨੂੰ ਕਿੰਨੀ ਤਕਲੀਫ ਸਹਿਣੀ ਪੈ ਰਹੀ ਆ ਪਰ ਸਾਲੇ ਪਾਲੀ ਦੀ ਹਿੰਮਤ ਕਿਵੇਂ ਪਈ ਸ਼ਹਿਰ ਤਾਂ ਤੁਸੀਂ ਐਕਟਰ ਬਣਨ ਆਏ ਸੀ ਪਰ ਤੁਹਾਡੀ ਜ਼ਿੰਦਗੀ ਤਾਂ ਡਰਾਮਾ ਬਣ ਕੇ ਰਹਿ ਗਈ ਡਰਾਮਾ ਤਾਂ ਠੀਕ ਸੀ ਪਰ ਜਿਹੜਾ ਬਾਹਰ ਬੈਠਾ ਨਾ ਇਹ ਮੈਨੂੰ ਡਰਮ ਬਣਾਉਣ ਨੂੰ ਫਿਰਦਾ ਨਦੀਆਂ ਨਾ ਕੱਢ ਚੱਲ ਚੱਲ ਕੇ ਉਹਨੂੰ ਦੱਸ ਵੀ ਸਭ ਠੀਕ ਹੈ ਟੈਨਸ਼ਨ ਲੈਣ ਦੀ ਕੋਈ ਗੱਲ ਨਹੀਂ ਥੋੜ੍ਹੀ ਜਿਹੀ ਬਦਹਜ਼ਮੀ ਸੀ ਹੁਣੇ ਠੀਕ ਨੇ ਡਾਕਟਰ ਸਾਹਿਬ ਚੰਗੀ ਤਰ੍ਹਾਂ ਚੈੱਕ ਕਰ ਲਿਆ ਨਾ
ਹੋਰ ਕਿਤੇ ਕੱਲ ਨੂੰ ਖੱਟੀਆਂ ਬੀਆਂ ਚੂਸਣ ਲੱਗੀ ਮੇਰਾ ਤਾਂ ਸਾਰਾ ਖੂਨ ਹੀ ਚੂਸਿਆ ਜਾਣਾ। ਟੈਨਸ਼ਨ ਨਾ ਲਓ ਜੀ, ਬਦਹਜਮੀ ਕਰਕੇ ਥੋੜੀ ਜਿਹੀ ਉਲਟੀਆਂ ਲੱਗ ਗਿਆ ਸੀ, ਬਾਕੀ ਤੁਸੀਂ ਖੁਸ਼ੀ ਖੁਸ਼ੀ ਆਪਣੀ ਘਰ ਵਾਲੀ ਨੂੰ ਘਰ ਲੈ ਕੇ ਜਾ ਸਕਦੇ ਹੋ। ਚੰਗਾ ਭਾਬੀ ਜੀ। ਸੂਬੇਦਾਰ ਸਾਹਿਬ, ਹੁਣ ਸੁਨਸਾਨ ਰਾਤ ਕਿਉਂ ਆ ਗਏ ਤੁਸੀਂ? ਇਸ ਕਰਕੇ ਕਿ ਸਾਨੂੰ ਕੋਈ ਡਿਸਟਰਬ ਨਾ ਕਰ ਸਕੇ। ਸਭ ਤੋਂ ਜ਼ਿਆਦਾ ਡਿਸਟਰਬ ਤਾਂ ਤੂੰ ਕਰਦਾ। ਕੀ ਕਿਹਾ? ਕੁਛ ਨੀ ਕੁਛ ਨੀ, ਤੁਸੀਂ ਸਕੂਟਰ ਚਲਾਓ। ਸਕੂਟਰ ਕੀ ਮੈਂ ਸਵਾਹ ਚਲਾਵਾਂ? ਮੇਰੇ ਤਾਂ ਸਾਲੇ ਸਾਹ ਚੱਲਣੇ ਔਖੇ ਹੋਏ ਪਏ ਨੇ। ਤੂੰ ਇੱਧਰ ਆ, ਇੱਧਰ ਕਿੱਧਰ ਮੁਕਾ ਕੇ ਰਹੂਗਾ ਜੱਟ? ਮੇਰੀ ਗੱਲ ਸੁਣ ਨੀ, ਮੈਂ ਬਹੁਤ ਅੱਕਿਆ ਹੋਇਆ। ਅੱਜ ਮੈਂ ਤੇਰੇ ਨਾਲ ਇੱਥੇ ਗੱਲ ਮੁਕਾ ਕੇ ਘਰੇ ਜਾਣਾ ਜਾਂ ਤੇਰੇ ਨਾਲ ਜੱਬ ਮੁਕਾ ਕੇ ਘਰੇ ਜਾਣਾ। ਹਾਏ ਅੱਲਾ, ਵੇਖ ਨੀਰੂ, ਤੂੰ ਮੇਰੇ ਨਾਲ ਵਿਆਹ ਕਰਾ ਲਾ, ਮੈਂ ਤੈਨੂੰ ਆਪਣੇ ਸਾਰੇ ਮੈਡਲ ਪਾ ਦੂੰਗਾ। ਪਰ ਵਿਆਹ 'ਚ ਤਾਂ ਜੀ ਮੰਗਲ ਸੂਤਰ ਪਾਈਦਾ। ਉਹ ਯਾਰ, ਬੰਦੇ ਨੇ ਆਪਣੇ ਪ੍ਰੋਫੈਸ਼ਨ ਮੁਤਾਬਕ ਹੀ ਪਾਉਣੇ ਆ। ਉਹ ਜੇ ਹੁਣ ਮੈਂ ਫੌਜੀ ਹਾਂ ਤਾਂ ਮੈਡਲ ਹੀ ਪਾਊਂਗਾ। ਦੇਖ, ਇੱਕ ਨਾ ਇੱਕ ਦਿਨ ਤੇਰੇ ਘਰ ਵਾਲੇ ਨੇ ਤੈਨੂੰ ਛੱਡ ਜਾਣਾ, ਮੇਰੇ ਕੋਲੋਂ ਲਿਖਾ ਲਾ। ਭਾਵੇਂ ਸਾਰਾ ਪਿੰਡ ਮਰ ਜਾਏ ਜੀ, ਪਰ ਤੁਹਾਨੂੰ ਲੰਬੜਦਾਰੀ ਨਹੀਂ ਮਿਲਣੀ। ਕੀ ਮਤਲਬ? ਭਾਵੇਂ ਉਹ ਛੱਡ ਵੀ ਜਾਣ, ਮੈਂ ਤਾਂ ਵੀ ਤੁਹਾਡੇ ਨਾਲ ਵਿਆਹ ਨਹੀਂ ਕਰਾਉਣਾ। ਕੀ ਗੱਲ? ਸ਼ਾਹਰੁਖ ਖਾਨ ਸੋਚੀ ਫਿਰਦੀ ਆਪਣੇ ਲਈ? ਤੈਨੂੰ ਤਾਂ ਘੁੱਗੀ ਭੱਲੇ ਵਰਗੇ ਟੱਕਰਨੇ ਆ। ਮੈਨੂੰ ਤੁਹਾਡੇ ਤੋਂ ਡਰ ਲੱਗਦਾ। ਉਹ ਯਾਰ, ਮੈਂ ਕਿਰਪਾਲ ਸਿੰਘ ਗਿੱਲਾਂ ਨਾ ਕੇ KPS ਗਿੱਲ, ਜਿਹੜਾ ਤੈਨੂੰ ਮੇਰੇ ਕੋਲ ਡਰ ਲੱਗਦਾ। ਹੈਪੀ, ਇਹ ਸਾਲਾ ਜੋਕਰ ਜੇ ਇੱਥੇ ਵੀ ਆ ਗਿਆ। ਜੋਕਰ ਰਹੂ ਤੇਰਾ ਪਿਓ। ਸਾਲਿਆ, ਤੇਰਾ ਵੀ ਤਾਂ ਦਾਦਾ ਲੱਗਿਆ। ਲੱਗੀ ਜਾਵੇ ਸਵੀਟੀ, ਇਹੀ ਆ ਉਹ ਜਨਾਨੀ ਜਿੰਨੇ ਤੇਰੇ ਪੱਲੇਦਾਰ ਫਰੈਂਡੇ ਸੀਗੇ। ਸਵੀਟੀ ਤੂੰ ਠੀਕ ਹੈ? ਨਹੀਂ ਤਾਂ ਬਾਦਸ਼ਾਹ ਜੀ। ਓਕੇ ਓਕੇ ਓਕੇ। ਚਾਚਾ, ਤੂੰ ਇਹ ਜਨਾਨੀ ਛੱਡ ਦੇ। ਐਂ ਕਿਵੇਂ ਛੱਡਦਾ, ਮਸਾ ਤਾਂ ਹੱਥ ਆਈ ਆ। ਯਾਰ ਹੈਪੀ, ਇਹ ਹੈ ਕੌਣ? ਅੰਡਰਟੇਕਰ ਦੀ ਭੈਣ। ਝੂਠ ਬੋਲਦਾ ਹੈ, ਉਹ ਅੰਗਰੇਜ਼ ਹੈ ਪੰਜਾਬਣ, ਨਾਲੇ ਗੋਰੇ ਤਾਂ ਵੈਸੇ ਨਹੀਂ ਕਿਸੇ ਨੂੰ ਭੈਣ ਬਣਾਉਂਦੇ। ਚਾਚਾ, ਤੂੰ ਮਕਾਨ ਛੱਡਣਾ ਕਿ ਨਹੀਂ? ਨਹੀਂ ਛੱਡਣਾ। ਸਾਲੇ, ਉਹ ਦੇਖਦੇ ਕੀ ਹੋ, ਚੱਕ ਲਓ ਜੱਟ ਐਂਡ ਜੂਲੀਅਟ ਨੂੰ। ਇਹ ਤਾਂ ਪਹਿਲਾਂ ਵੀ ਕੁੱਟ ਖਾ ਕੇ ਗਈ ਸੀ ਚਾਚੀ ਤੋਂ, ਤੂੰ ਆਪ ਚੱਲ ਕੇ ਲੜ। ਚੱਲ ਇਹ ਤਾਂ ਅੱਧੀ ਚੁੱਕਣਾ ਮੇਨ ਹੈ। ਚੁੱਲੇ ਅੱਗ ਨਾ ਕੜੇ ਦੇ ਵਿੱਚ ਪਾਣੀ, ਉਹ ਛੜਿਆਂ ਦੀ ਜੂਨ ਬੁਰੀ, ਉਹ ਛੜਿਆਂ ਦੀ ਸੱਚੀਓ ਬੁਰੀ ਹੈ ਯਾਰ। ਹੁਣ ਫਿਰ ਸਟੋਵ ਨਾਲ ਮੱਥਾ ਮਾਰਨਾ ਪੈਣਾ। ਉਹ ਤੂੰ ਆ? ਆ ਜਾ ਯਾਰ, ਮੈਂ ਕੜਾਹ ਬਣਾਉਣ ਲੱਗਿਆ ਸੀ। ਬਾਈ ਬੱਬੂ, ਮੇਰੀ ਜੌਬ ਲੱਗ ਗਈ। ਉਹ ਵਧਾਈਆਂ ਹੋ ਗਈਆਂ ਫਿਰ ਤਾਂ। ਪਰ ਤੂੰ ਆ ਕੀ ਬਣਿਆ ਫਿਰਦਾ? ਉਹ ਛੱਡ ਮੇਰਾ, ਮੈਂ ਤਾਂ ਘਰੇ ਸੀਗਾ। ਬਾਈ ਸਰਕਾਰੀ ਬੈਂਕ 'ਚ ਕਲਰਕ ਦੀ ਜੌਬ ਲੱਗ ਗਈ। ਯਾਰ ਬਹੁਤ ਵਧੀਆ ਹੋ ਗਿਆ, ਦੇਖੀ ਕਿ ਕਰਕੇ ਆਪਾਂ ਸਭ ਨੇ ਸੈੱਟ ਹੋ ਜਾਣਾ। ਮੇਰੀ ਮੰਮੀ ਕਹਿੰਦੀ ਹੁੰਦੀ ਸੀ ਵੀ ਜਿੱਦਣ ਘਰੇ ਖੁਸ਼ਖਬਰੀ ਆਵੇ ਨਾ, ਮਿੱਠਾ ਜ਼ਰੂਰ ਬਣਾਈਦਾ। ਦੇਖ ਲਾ, ਮੈਂ ਪਹਿਲਾਂ ਹੀ ਕੜਾਹ ਦੀਆਂ ਤਿਆਰੀਆਂ ਖਿੱਚੀ ਬੈਠਾ। ਆ ਜਾ ਕਰੀਏ ਟਰਾਈ। ਚੱਲ, ਉਹ ਦੇਖ ਕੇ ਖੁੱਲੀ ਕਿਤੇ ਸੂਬੇਦਾਰ ਨਾ ਹੋਵੇ। ਹਟ ਜਾ ਪਾਸੇ ਓਏ ਸਾਲਿਓ, ਮੈਂ ਨਹੀਂ ਬਚਦਾ ਅੱਜ। ਉਹ ਸਾਲਿਆ, ਹੋਇਆ ਕੀ ਆ? ਆ ਤੇਲ ਦੇ ਆਪਣੇ ਆਪ ਨੂੰ ਅੱਗ ਲਾ ਕੇ ਮਰੂ ਮੈਂ। ਉਹ ਕੜਾਹ ਬਣਾਉਣਾ ਇਹਦੇ ਨਾਲ? ਕੜਾਹ ਨਾ ਸਾਲਿਓ, ਤੁਹਾਨੂੰ ਕਿਹੜੀਆਂ ਖੁਸ਼ੀਆਂ ਚੜੀਆਂ ਨੇ ਜਿੱਚ ਕੜਾਹ ਬਣਾਉਣ ਨੂੰ ਫਿਰਦੇ ਹੋ? ਉਧਰ ਸੂਬੇਦਾਰ ਮੇਰਾ ਕੜਾਹ ਬਣਾਉਣ ਨੂੰ ਫਿਰਦਾ, ਉਹੀ ਖਾ ਲਿਓ ਫਿਰ। ਹੋਇਆ ਕੀ ਆ ਦੱਸੇਗਾ? ਨਾ ਤੁਹਾਨੂੰ ਕਿਹੜਾ ਪਤਾ ਨਹੀਂ ਸੂਬੇਦਾਰ ਦੀਆਂ ਹਰਕਤਾਂ ਦਾ? ਸਾਲਿਆ, ਪਤਾ ਤੇਰੇ ਤੇ ਟਰਾਈ ਚੱਲਦੀ ਆ। ਪਤਾ ਨਹੀਂ ਕੀ ਕੁਝ ਚੱਲਦਾ, ਆਪਣੀ ਇੱਜ਼ਤ ਬਚਾਉਣ ਮਾਰੇ ਘੱਟ ਦੱਸ ਰਿਹਾ ਮੈਂ। ਅੱਜ ਪਤਾ ਕੀ ਹੋਇਆ? ਮੈਨੂੰ ਜੱਚਾ ਬੱਚਾ ਜਾਂਚ ਕੇਂਦਰ ਲੈ ਗਿਆ ਮੇਰਾ ਬੱਚਾ ਚੈੱਕ ਕਰਾਉਣ ਲਈ। ਉਹ ਮੈਂ ਕਪੜਾ ਮਾਰੂ ਸਾਲਿਓ, ਮੇਰੇ ਨਾਲ ਵਿਆਹ ਕਰਾਉਣ ਨੂੰ ਫਿਰਦਾ ਉਹ। ਗੱਲ ਸੁਣ ਲਓ ਮੇਰੀ ਦੋਨੇ ਜਾਣੇ, ਜਾਂ ਤਾਂ ਅਜਿਹੇ ਕਮਰਾ ਛੱਡੋ ਜਾਂ ਫਿਰ ਆਉਂਦਾ ਤੁਹਾਡਾ ਪਤੰਤਰ ਉਹਨੂੰ ਸਾਰੀ ਸੱਚੀ ਗੱਲ ਦੱਸੋ। ਉਹ ਐਂ ਕਿਵੇਂ ਦੱਸ ਦੋ ਏ ਯਾਰ, ਜੇ ਉਹਨੂੰ ਪਤਾ ਲੱਗ ਗਿਆ ਨਾ ਇਹ ਬੰਦਾ, ਉਹਨੇ ਤਾਂ ਮੇਰਾ ਵਿਆਹ ਨਹੀਂ ਹੋਣ ਦੇਣਾ ਸੀ ਸੁਮੀਤ ਨਾਲ। ਸ਼ਾਬਾਸ਼, ਆਪਦਾ ਘਰ ਵਸਾਉਣ ਲਈ ਸਾਲਿਓ ਮੇਰਾ ਸਾਰਾ ਕੁਝ ਜਾਣੀ ਚਲੋ, ਹੈ ਨਾ? ਯਾਰ ਡਿਪਟੀ, ਆਪਾਂ ਬੱਬੂ ਦਾ ਵਿਆਹ ਵੀ ਤਾਂ ਕਰਵਾਉਣਾ। ਜੇ ਤੂੰ ਸੂਬੇਦਾਰ ਨੂੰ ਸਾਰਾ ਕੁਝ ਦੱਸਤਾ, ਉਹਨੇ ਇਹਦਾ ਜਸਮੀਤ ਨਾਲ ਵਿਆਹ ਨਹੀਂ ਹੋਣ ਦੇਣਾ। ਉਹ ਤੂੰ ਚੱਲ ਓਏ, ਇੱਥੋਂ ਮੈਂ ਪਿੰਡ ਰਹਿ ਕੇ ਸਰੂਪਨਖਾ ਦਾ ਰੋਲ ਕਰੀ ਜਾਂਦਾ, ਘੱਟੋ ਘੱਟ ਲੋਕ ਇੱਜ਼ਤ ਕਰਦੇ ਸੀ, ਆ ਜਦੋਂ ਦਾ ਨੀਰੂ ਬਣਿਆ ਸਾਰੀ ਆਪਦੀ ਇੱਜ਼ਤ ਬਚਾਉਣੀ ਔਖੀ ਹੋਈ ਪਈ ਹੈ। ਬਈ ਇੱਕ ਤਰੀਕੇ ਨਾਲ ਆਪਾਂ ਇਹ ਪ੍ਰੋਬਲਮ ਤੋਂ ਬਚ ਸਕਦੇ ਹਾਂ। ਕਿਹੜੀ ਓਏ? ਜੇ ਨੀਰੂ ਮਰ ਜਾਵੇ। ਚੱਲ ਓਏ, ਇਦੋਂ ਚੰਗਾ ਤਾਂ ਮੈਂ ਪਿੰਡ ਰਹਿ ਕੇ ਰਾਮਲੀਲਾ ਹੀ ਕਰ ਲੂੰ। ਉਹ ਸੱਚੀ ਮੁੱਚੀ ਮਰਨ ਥੋੜਾ ਨਾ ਕਹਿਣਾ, ਸੂਬੇਦਾਰ ਦੇ ਮੂਹਰੇ ਝੂਠ ਮੂਠ ਦਾ ਮਾਰਨ ਨੂੰ ਕਹਿਣਾ। ਉਹ ਘੱਟੋ ਘੱਟ ਉਹਨੂੰ ਇਹ ਤਾਂ ਇਹੋ ਜਿਹਾ ਕਿ ਤੂੰ ਉਹਨੂੰ ਵਿਆਹ ਤੋਂ ਮਨਾ ਨਹੀਂ ਕੀਤਾ ਜਦ ਨੀਰੂ ਨੇ ਬਚੀ। ਦੇਖ ਨੀਰੂ, ਮੈਂ ਥਾਪੜਾ ਮਾਰੂ ਸਾਲਾ ਨੀਰੂ ਦਾ। ਮੇਰਾ ਮਤਲਬ ਡਿਪਟੀ ਵੀਰ ਜੀ, ਤੁਹਾਨੂੰ ਤੈਰਨਾ ਤਾਂ ਆਉਂਦਾ? ਆਹੋ। ਬਸ ਫਿਰ ਸਵੇਰੇ ਸੱਜਰੇ ਸੂਬੇਦਾਰ ਦੇ ਮੂਹਰੇ ਨਹਿਰ ਛਾਲ ਮਾਰਦੀ। ਜਮਾ ਫਿੱਟ ਕਹਿੰਦਾ ਬਾਈ, ਲਾ ਪਾਲੀ ਨੂੰ ਫੋਨ, ਹੁਣੇ ਤੈਨੂੰ ਕਹਿ ਕੱਲ ਦੀ ਛੁੱਟੀ ਲੈ ਲਵੇ। ਓਏ ਆ ਜਾ, ਰੈਡੀ? ਆਹੋ ਚੱਲ, ਹੋ ਜਾ ਹੋਈਏ ਫਿਰ। ਚੱਲ ਇਹ ਲੈ ਫਿਰ,
ਮੈਂ ਨਾ ਬਚਦੀ, ਮੈਂ ਨਹੀਂ ਬਚਦੀ, ਮੈਂ ਨਹੀਂ ਬਚਦੀ, ਘਟਿਆ ਪਤੀ ਮੇਰੇ ਪਿੱਛੇ ਨਾ ਆਇਓ। ਉਹ ਕੀ ਨਵਾਂ ਸਿਆਪਾ ਪੈ ਗਿਆ, ਚਾਲ ਮਾਰ ਲੈ ਮੇਰੇ ਪਿੱਛੇ ਨਾ निकल गए। मैं नहीं बचती, मैं गई बस, मैं चली हां, मैं गई। हाय ठंडा पानी, ठंडा चलो चल चल ਸੁਬੇਦਰ ਸਾਹਿਬ ਛੱਡ ਦੇ ਇਹਨੂੰ, ਆ ਗਏ ਸੀ ਬਚਾਉਣ ਨੂੰ। ਜੇ ਮੇਰੀ ਲੀਡਰ ਨੂੰ ਹੱਥ ਲਾਇਆ ਨਾ, ਮੈਂ ਸਾਲੇ ਨੂੰ ਪਾਣੀ ਵਿੱਚ ਢਾਲ ਲੈਣਾ। ਛੱਡ ਦੋ, ਆ ਗਏ ਸਾਲੇ ਹੁਣ ਬਚਾਉਣ। ਛੱਡ ਦੋ ਸੁਬੇਦਰ ਸਾਹਿਬ, ਮੈਂ ਛੱਡ ਦਿੱਤੀ, ਹੁਣ ਮੈਂ ਬਚਾਈਆ, ਹੁਣ ਮੇਰੀ ਆ। ਤੂੰ ਸੁਬੇਦਰ ਸਾਹਿਬ, ਉਹ ਤੇ ਇਹ ਮੇਰੀ ਆ, ਮੇਰੀ ਆ, ਉਹ ਮੇਰੀ ਆ। ਛੱਡ ਦੋ, ਛੱਡ ਦੋ, ਮੇਰੀ ਆ, ਉਹ ਮੇਰੀ ਆ। ਕੌਡੀ ਪਾਉਣ ਕੇ ਰੇਡਰ ਨੂੰ ਜਾਫੀ ਪੈਂਦੇ ਹੁੰਦੇ ਆ। ਮੇਰੀਆਂ ਅੱਖਾਂ ਸਾਹਮਣੇ ਨੀਰੂ ਪਾਣੀ ਦੇ ਵਿੱਚ ਆਏ ਰੁੜ ਗਈ, ਜਿਵੇਂ ਸੂਏ ਦੇ ਵਿੱਚ ਨਹਾਉਣ ਲੱਗੇ ਢਿੱਲੇ ਲਾਲਚਕ ਵਾਲਾ ਕੱਛਾ ਰੁੜਦਾ ਹੁੰਦਾ। ਮੈਨੂੰ ਨਾ ਖਲਾ, ਇੱਕ ਵਾਰੀ ਤੇਰੀ ਭੈਣ ਨਾਲ ਖੁੱਲਣ ਦੀ ਕੋਸ਼ਿਸ਼ ਕੀਤੀ ਸੀ, ਦੇਖ ਲਾ ਉਹਦਾ ਕੀ ਹਾਲ ਹੋਇਆ। ਸਾਲੇ ਉਹਦੇ ਨਾਲ ਤਾਂ ਮੇਰੇ ਨਾਲ, ਮੇਰਾ ਮਤਲਬ ਮੇਰੇ ਵਰਗੇ ਕਿਸੇ ਚੱਜ ਦੇ ਬੰਦੇ ਨਾਲ ਵਿਆਹੀ ਹੁੰਦੀ, ਜਿਹੜੀ ਨਹਿਰ 'ਚ ਡੁੱਬ ਕੇ ਮਰੀ ਆ, ਉਸੇ ਨਹਿਰ 'ਚ ਕਿਸ਼ਤੀ 'ਚ ਬੈਠ ਕੇ ਮੇਰੇ ਨਾਲ ਉਹਨੇ ਚੱਪੂ ਚਲਾਉਣਾ ਸੀ। ਸੌਰੀ ਚਾਚਾ ਜੀ, ਬਸ ਕਰੋ, ਜੋ ਹੋਣਾ ਸੀ ਹੋ ਗਿਆ ਨਾ। ਕੁਛ ਵੀ ਨਹੀਂ ਹੋਇਆ ਸੀ ਅਜੇ ਤੱਕ, ਨਾਲੇ ਤੈਨੂੰ ਵੱਧ ਪਤਾ ਮੇਰੇ ਨਾਲ ਬੈਠੀ ਆਈਡੀਆ ਲਾਈ ਜਾਂਦੀ ਆ ਆਪਣੇ। ਹਾਏ ਅੱਲਾ, ਬਸ ਅੱਲਾ ਅੱਲਾ ਕਹਿੰਦੀ, ਅੱਲਾ ਨੂੰ ਪਿਆਰੀ ਹੋ ਗਈ ਮੇਰੀ ਭੈਣ, ਹੁਣ ਮੇਰੇ ਆ ਗੁੱਟ ਤੇ ਲੱਕੜੀ ਕੌਣ ਬਣੂਗਾ। ਸਾਲੇ ਤੇਰੇ ਤਾਂ 50 ਬੰਨ ਦੇਣਗੇ, ਮੇਰੀ ਪੱਗ ਦੀ ਪੂੜੀ ਕੌਣ ਕਰਾਇਆ ਕਰੂ, ਉਹ ਵੀ ਖਿੱਚ ਕੇ। ਚਲੋ ਛੱਡੋ, ਮੇਰੀ ਭੈਣ ਨੇ ਆ ਮਹੀਨੇ ਦਾ ਕਿਰਾਇਆ ਤਾਂ ਭਰੇ ਹੋਇਆ, ਉਹਦੀ ਜਗ੍ਹਾ ਤੇ ਮੈਂ ਰਹਿ ਲਾਂ। ਫੇਟੇ ਮੂੰਹ ਤੇਰੇ ਜੰਮਣ ਦੇ। ਸਾਲਿਆ ਮੇਰੇ ਬਾਪੂ ਜੀ ਸਹੀ ਕਹਿ ਗਏ ਸੀ ਕਿ ਸਹੁਰੇ ਘਰ ਜਵਾਈ ਤੇ ਭੈਣ ਘਰ ਭਾਈ ਕੁੱਤਾ ਹੁੰਦਾ। ਸਾਲਾ ਕਹਿੰਦਾ ਮੈਂ ਭੈਣ ਦੀ ਥਾਂ ਤੇ ਰਹਿ ਲਿਆ ਕਰਾਂ, ਤੂੰ ਭੈਣ ਤਾਂ ਕੀ, ਤੂੰ ਤਾਂ ਸਾਲਾ ਭੈਣ ਦੀ ਗਾਲ ਵੀ ਡਿਜ਼ਰਵ ਨਹੀਂ ਕਰਦਾ, ਤੈਨੂੰ ਤਾਂ ਮੈਂ ਖੁੱਲ ਕੇ ਇਹ ਵੀ ਨਹੀਂ ਕਹਿ ਸਕਦਾ ਤੇਰੀ ਭੈਣ ਨੂੰ ਸਾਲਿਆ। ਨੀਰੂ ਲਵ ਯੂ।
हाँ बोल पाली। हाँ मिंटू। हाँ रानो मैडम कितने स्कूल क्यों नहीं आते? यार तू कदे मेरे बारे में पूछ लिया कर के तू क्यों स्कूल आया? ओ यार दस कितने वो फोन भी नहीं चुकते पे। यार स्कूल हट गए। क्यों? यार मेनू की पता। गुरुद्वारे वालों गए हैं। ले हुन ला फिर कमाला तुसी फोन क्यों नहीं चुकते मेरा? स्कूल भी बिना दसे चढ़ता तुहानू पता कितनी फिक्र हो गई सी मैनू। तुसी ठीक है ना? शुक्र है। पता अजीब अजीब ख्याल आ रहे सीगे कितने तुहानू कुछ हो ना गया होवे। इन्नी फिक्र है मेरी। होवे क्यों ना जी मैं मूंह नहीं कहता यदा मतलब ये थोड़ी कि मैं तुहानू पाली परसों मेरी मंगनी है। मंगनी मैं तो समझदा सी कि तुसी मैनू पसंद करदे हो। मैं कदों मना किता? फिर ये मंगनी ये सब कुछ की है? ये रिश्ता पिछले हफ्ते ही मेरी दीदी ने पक्का किता। जिस इंसान नू तुसी जानदे तक नहीं उन्हां मंगनी किदां करवा सकदे हो? वो मेरी दीदी दा देवर है। दोनों फैमिलीज ने मिलके ये रिश्ता पक्का किता। फिर मेरा की होगा? पाली तुसी बहुत वधिया इंसान हो। तुहानू बहुत चंगी कुड़ी मिलेगी। जेड़ी चंगी कुड़ी मिली सी वो तो छड़ के जा रही है। शायद किस्मत नू यही मंजूर सी। जिथे असी यारा कदे मिलदे
ਸੀ ਜਿੱਥੇ ਅਸੀਂ ਯਾਰਾ ਕਦੇ ਮਿਲਦੇ ਹੁੰਦੇ ਸੀ ਅੱਜ ਸਾਡੇ ਗਲ ਲੱਗ ਕੇ ਉਹ ਥਾਵਾਂ ਰੋਂਦੀਆਂ ਥਾਵਾਂ ਰੋਂਦੀਆਂ ਹੱਥਾਂ ਵਿੱਚ ਲੁਕ ਲੁਕ ਕੇ ਦੁਆਵਾਂ ਰੋਂਦੀਆਂ ਦੁਆਵਾਂ ਰੋਂਦੀਆਂ ਜੰਗਲਾਂ ਚ ਰਹਿ ਗਏ ਖੰਡਰਾਂ ਚ ਰਹਿ ਗਏ ਅਸੀਂ ਬਸ ਬੈਠੇ ਕੱਲੇ ਮੰਦਰਾਂ ਚ ਰਹਿ ਗਏ ਮੰਦਰਾਂ ਚ ਰਹਿ ਗਏ ਸਾਡਾ ਰੱਬ ਉਹ ਸਾਡਾ ਰੱਬ ਉਹ ਗਿਆ ਸਾਡਾ ਸਭ ਖੋ ਗਿਆ ਜਾਣ ਵੇਲੇ ਉਹਨੂੰ ਦਿੱਤੀਆਂ ਜੋ ਸਦਾਵਾਂ ਰੋਂਦੀਆਂ ਹੋਏ ਸਦਾਵਾਂ ਰੋਂਦੀਆਂ ਹੱਥਾਂ ਵਿੱਚ ਲੁਕ ਲੁਕ ਕੇ ਮੰਗਣੀ ਹੋਣ ਲੱਗੀ ਆ ਤੇ ਤੂੰ ਹੱਥ ਹੱਥ ਰੱਖੀ ਬੈਠਾ ਉਹਨੂੰ ਜਾ ਕੇ ਸ਼ਗਨ ਪਾਓ ਹੈ ਨਾ ਹੋਰ ਹੁਣ ਮੈਂ ਕੀ ਆਖਾਂ ਸਾਨੂੰ ਤਾਂ ਸਾਲਾ ਪਤਾ ਵੀ ਅੱਜ ਹੀ ਲੱਗੇ ਵੀ ਇਹ ਕਾਕਾ ਜੀ ਵੀ ਇਸ਼ਕ ਕਰੀ ਬੈਠੇ ਨੇ ਓਏ ਹੁਣ ਕਰਨਾ ਦੱਸੋ ਕੀ ਆ ਬਈ ਮੰਗਣੀ ਤਰਾਉਣੀ ਪੈਣੀ ਆ ਪਾਗਲ ਹੋ ਗਿਆ ਤੂੰ ਮੰਗਣੀ ਹੋ ਰਹੀ ਆ ਕੋਈ ਮਜ਼ਾਕ ਨਹੀਂ ਹੋ ਰਿਹਾ ਤੇਰੀ ਜ਼ਿੰਦਗੀ ਦਾ ਮਜ਼ਾਕ ਹੋਣ ਦੇ ਦੀਏ ਹਨਾ ਬਾਅਦ ਚ ਰੋਂਦਾ ਫਿਰ ਅੱਖਾਂ 'ਚ ਸੁਣ ਦੇ ਦੇ ਉਹਦਾ ਕੀ ਫਾਇਦਾ ਨਹੀਂ ਯਾਰ ਉਹ ਜਿੱਥੇ ਵੀ ਮੰਗਣੀ ਕਰਵਾ ਰਹੀ ਆ ਖੁਸ਼ ਆ ਤੇ ਉਹਦੀ ਖੁਸ਼ੀ 'ਚ ਮੇਰੀ ਖੁਸ਼ੀ ਆ ਦੇਖ ਪਾਲੀ ਮੰਗਣੀ ਤਾਂ ਰਾਣੂ ਦੀ ਕਿਤੇ ਹੋਰ ਹੁਣ ਹੋਣ ਨਹੀਂ ਦੇਣੀ ਚਾਹੇ ਸਾਲੀਆਂ ਲੱਤਾਂ ਬਾਹਾਂ ਨਾ ਤੋੜਨੀਆਂ ਪੈ ਜਾਣ ਗੱਲ ਸੁਣੋ ਮੇਰੀ ਜੇ ਮੰਗਣੀ ਤੜਾਉਣ ਦੀ ਗੱਲ ਵੀ ਕੀਤੀ ਨਾ ਮੈਂ ਸਾਲੋ ਤੁਹਾਡੇ ਸਾਰਿਆਂ ਦੀਆਂ ਲੱਤਾਂ ਤੋੜ ਦੂੰ ਲੈ ਲਈ ਸ਼ੀਲਡ ਹੁਣ ਦੱਸੋ ਕਰਨਾ ਕੀ ਹੈ ਉਹ ਇੱਕ ਆਈਡੀਆ ਹੈਗਾ ਬਾਈ ਜਿਹਦੇ ਨਾਲ ਰਾਣੂ ਦੀ ਮੰਗਣੀ ਹੋਣ ਲੱਗੀ ਆ ਆਪਾਂ ਉਹਦੇ ਇਲਜ਼ਾਮ ਲਾ ਦਿੰਦੇ ਕੋਈ ਪਹਿਲਾਂ ਹੀ ਵਿਆਹ ਹੋਇਆ ਗੁੱਡ ਆਈਡੀਆ ਯਾਰ ਪਰੇ ਕਰੂ ਕੌਣ ਉਹ ਤੂੰ ਤੂੰ ਬਣੇ ਕਾਹਦੀ ਘਰ ਵਾਲੀ ਓਏ ਦਫਾ ਹੋਏ ਓਏ ਮੈਂ ਕਰ ਉਧਰ ਮਿੰਦਰ ਬਣਨਾ ਹੈ ਤੁਸੀਂ ਸਾਲਿਓ ਮੈਨੂੰ ਘਰ ਵਾਲੀ ਬਣਾ ਬਣਾ ਕੇ ਘਸਾਤਾ ਕਿਉਂ ਸਾਲਿਆ ਹੁਣ ਯਾਰਾਂ ਲਈ ਇੰਨਾ ਵੀ ਨਹੀਂ ਕਰ ਸਕਦਾ ਓਏ ਮਸਾ ਮੈਂ ਬੁੜੇ ਤੋਂ ਪਿੱਛਾ ਛੜਾਇਆ ਜੇ ਮੈਂ ਇੱਕ ਮਹੀਨਾ ਤੁਹਾਡੇ ਨਾਲ ਹੋਰ ਰਹਿ ਗਿਆ ਨਾ ਕੱਲ ਨੂੰ ਮੈਂ ਮੁੰਡਿਆਂ ਤੇ ਟਰਾਈਆਂ ਮਾਰਦਾ ਫਿਰੂੰ ਦਫਾ ਜੋ ਸਾਲੇ ਹੋਏ ਨੇ ਸਾਲਾ ਮਤਲਬ ਹੀ ਦੇਖੋ ਜਨਾਨੀ ਬਣ ਜਾ ਬਸ ਯਾਰ ਬੱਬੂ ਬਾਈ ਤੈਨੂੰ ਹੀ ਕੁਛ ਕਰਨਾ ਪੈਣਾ ਉਹ ਨਹੀਂ ਨਹੀਂ ਮੈਥੋਂ ਨਹੀਂ ਇਹਨੇ ਲੋਕਾਂ ਸਾਹਮਣੇ ਬੋਲਣਾ ਸਾਲਿਆ ਕੱਲ ਨੂੰ ਜਦ ਹਿੱਟ ਸਿੰਗਰ ਬਣ ਗਿਆ ਸਟੇਜ ਤੇ ਕੀ ਗਾਇਆ ਕਰੇਗਾ ਬਹਾਨੇ ਜੇ ਨਾ ਬਣਾ ਚੁੱਪ ਕਰਕੇ ਤੇ ਜਨਾਨੀ ਬਣ ਨੂੰ ਤਿਆਰ ਹੋ ਜਾ ਨਹੀਂ ਸਾਲ ਨੂੰ ਬੰਦਾ ਵੀ ਨਹੀਂ ਰਹਿਣ ਦੇਣਾ ਉਹ ਬੱਬੂ ਉਹ ਗਿਆ ਓਏ ਉੱਠ ਛੇਤੀ ਕਰ ਤਿਆਰ ਹੋ ਜਾ ਉੱਠ ਗਿਆ ਆਹੋ ਬੱਬੂ ਓਏ ਯਾਰ ਮੈਨੂੰ ਤਾਂ ਇਹੀ ਲੱਗਦਾ ਥੈਂਕ ਯੂ ਕੰਗ੍ਰੈਚੁਲੇਸ਼ਨ ਥੈਂਕ ਯੂ ਸਾਲਿਆ ਨਰਮੇ ਕਾਲ ਦੇ ਖਿੱਚੀ ਕਰਦਾ ਕੁਛ ਖਾਤਾ ਲੈਣਾ ਮੈਨੂੰ ਖਾਣ ਦਿਓ ਪੀਰੀ ਦੀ ਚੱਲ ਸਤਿ ਸ਼੍ਰੀ ਅਕਾਲ ਜੀ ਬੈਠੋ ਵੇਟਰ ਭਾਜੀ ਤੇ ਭਾਬੀ ਲਈ ਕੁਛ ਖਾਣ ਪੀਣ ਨੂੰ ਲਿਆ ਇਹ ਸਾਰੇ ਕਿੱਥੇ ਚਲੇ ਗਏ ਜੇ ਪਾਲੀ ਵਾਲੀ ਦਾ ਕਿਤੇ ਹੋਰ ਵਿਆਹ ਹੋ ਗਿਆ ਨਾ ਇਹ ਸਾਰੀ ਉਮਰ ਲਾਹਣ ਤਾਂ ਪਾਉਣਗੇ ਮੈਨੂੰ
रुक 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 जा, चल चल चल। जिन्नी सेवा हो रही है मेरा तो जी करता मंगनी तोड़न रह नहीं दिए। बकवास ना मार, छेती डपला आही लगता है। रोक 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 ओए की बिठाया ते बंदा सी है, विच बुढ़ी कित्थों आ गई? बड़ी में लेने ने अपने पैसे फड़ ते तुरदा बन। आला फड़। कोई नहीं जी, बस की कर सकता है। निबड़ गई रस्मा जी? किथे, अज तो रस्मा होनिया ने। ओ हाय, मैं लुटी गई। रोक दुए मंगनी, ए बंदा पहला मेरे नाल ब्याह होया सी, मैं दे बच्चे दी मां बन वालिया। रोक दुए मंगनी। की बकवास कर रही है तू? मैं बकवास नहीं कर रही, मैं सच बोल रही हां। एदे नाल ब्याही है तू? दादा सुन, ओ मेनू लगया जी मंगनी हो रही है, मैं सच्ची सॉरी हां जी। ਇੰਨਾ ਤਾਂ ਬਾਬਾ ਜੂਦੇ ਜੀ ਬਦਨਾਮ ਨਹੀਂ ਹੋਇਆ ਜਿੰਨਾ ਤੂੰ ਮਰਨ ਤੋਂ ਬਾਤ ਕਰਤਾ। ਅੱਜ ਬਾਬੇ ਤੋਂ ਪਹਿਲਾਂ ਤੈਨੂੰ ਫੂਕਾਂਗੇ। ਸਮਾਨ ਦੇ ਪੈਸੇ ਤਾਂ ਦੇ ਦੋ। ਉਹ ਸਮਾਨ ਦੇ ਪੈਸੇ ਮੈਨੂੰ ਪੱਕਾ ਪਤਾ ਵੀ ਇੱਕ ਦਿਨ ਵੱਡਾ ਐਕਟਰ ਬਣੂ ਤੇ ਦੁਨੀਆ ਇਹਦੇ ਪਿੱਛੇ ਪਿੱਛੇ ਹੋ। ਮੇਰਾ ਮੁੰਡਾ ਇਸੇ ਕਰਕੇ ਤਾਂ ਲੋਕੀ ਉਹਦੇ ਪਿੱਛੇ ਭੱਜ ਰਹੇ ਨੇ ਉਹਨੂੰ ਕੁੱਟਣ ਲਈ। ਟਾਪਾ ਤਾਂ ਸਾਲੇ ਤਾਂ ਮੈਂ ਚਾੜੂ, ਸਾਲੇ ਦੇ ਸ਼ਹਿਰ ਮੇਰੇ ਨਾਲ। ਗਰੀਬ ਨਾ ਹੋਵੇ, ਜਿਹੜੇ ਕੰਮ ਆਇਆ ਉਹ ਤਾਂ ਕਰ ਲੈ। ਸਾਲਾ ਪਕੌੜੇ ਝੁਲਸਣ ਲੱਗ ਗਿਆ, ਸਾਲਾ ਮੰਗਣੀ ਸ਼ੁਰੂ ਹੋ ਗਈ, ਖਾ ਲੈਂਦੇ ਸਵੇਰ ਦਾ ਖਿੱਚੀ ਫਿਰਦਾ। ਚਲੋ ਸ਼ਗਨ, ਹੁਣ ਰਿੰਗ ਪਾਓ। ਸਾਲਿਆ ਉਹ ਦੇਖ ਲੈ, ਮੁੰਦਰੀ ਪੈਣ ਲੱਗੀ ਆ। ਬੋਲ ਪਾ ਕੇ ਤੇਰੇ ਨਾਲ ਵਿਆਹ ਆ। ਮੰਗਣੀ ਨਹੀਂ ਹੋ ਸਕਦੀ, ਇਹ ਮੁੰਡਾ ਮੇਰੀ ਭੈਣ ਨਾਲ ਵਿਆਹ ਹੋਇਆ। ਓਏ ਕੌਣ ਹੋ ਤੁਸੀਂ? ਮੇਰੇ ਨਾਲ ਵਿਆਹ ਹੋਇਆ ਜੀ। ਸਾਲਿਆ ਪਕੌੜੇ ਕੱਢ ਕੇ ਬੋਲ ਪਾ। ਮੈਂ ਨੀ ਇਹਨਾਂ ਨੂੰ ਜਾਣਦਾ। ਨਾ ਮੇਰੇ ਸਿਰ ਦੇ ਸਾਈਆਂ, ਇੰਜ ਨਾ ਕਰ। ਤੂੰ ਕਿਵੇਂ ਭੁੱਲ ਸਕਦਾ ਉਹ ਪਲ ਜਿਹੜੇ ਮੇਰੇ ਨਾਲ ਬਿਤਾਏ ਸੀ? ਕਿਹੜੇ ਪਲ, ਕਿਹੜਾ ਵਿਆਹ, ਕੀ ਪਕਾਈ ਮਰੀ ਜਾਨੀ ਐ? ਇੰਨਾ ਕਹਿਰ ਨਾ ਗੁਜ਼ਾਰ ਜ਼ਾਲਮਾ, ਤੇਰੇ ਸਿਰੇ ਨਾਲ ਵਿਆਹੀ ਹੋਈ ਆ। ਮੁੰਡਾ ਤਾਂ ਪਹਿਲੀ ਵਿਆਹ ਹੋਇਆ ਵਾ। ਓਏ ਉਧਰ ਕੀ ਪੰਗਾ ਪੈ ਗਿਆ? ਕੀ ਕਮੀ ਸੀ ਮੇਰੇ ਵਿੱਚ? ਇੱਕ ਢਿੱਡ 'ਚ ਧਰਨੀ ਤਾਂ ਪੈਂਦੀ ਸੀ ਨਾ। ਸਾਲਿਆ ਬਹਾਨਾ ਤਾਂ ਕੋਈ ਚੱਜ ਦਾ ਲਾ ਲੈਂਦਾ। ਕੀ ਗੱਲ ਹੋ ਗਈ? ਇਹ ਬੰਦਾ ਕਹਿੰਦਾ ਇਹ ਮੁੰਡਾ ਇਹਦੀ ਭੈਣ ਨਾਲ ਵਿਆਹਿਆ ਆ। ਹਾਂ ਬਾਈ, ਤੇਰੀ ਸੂਬੇਦਾਰ ਜਸ, ਤੂੰ ਕਿਹੜੀ ਤੇਰੀ ਭੈਣ ਨੂੰ ਵਿਆਹੀ ਆ? ਇਹ ਜਿਹੜੀ ਨਾਲ ਖੜੀ ਹੈ। ਪਰ ਇਹ ਤਾਂ ਇਹਦੀ ਘਰ ਵਾਲੀ ਆ, ਭੈਣ ਥੋੜਾ। ਉਹ ਸੂਬੇਦਾਰ ਸਾਹਿਬ, ਤੁਸੀਂ ਸਾਡੇ ਪੰਗੇ 'ਚ ਨਾ ਪਵੋ, ਇਹ ਮੇਰੀ ਭੈਣ ਆ ਤੇ ਤਾਂ ਘਰ ਵਾਲਾ ਉਹ ਆ। ਕਦੋਂ ਤੇਰੀ ਭੈਣ ਨਾਲ ਵਿਆਹ ਮੈਂ? ਹੈਲੋ ਪਾਲੀ। ਹਾਂ ਬੋਲ ਮਿੰਟੂ। ਮੈਡਮ ਵਾਲਾ ਮੁੰਡਾ ਤਾਂ ਪਹਿਲੇ ਹੀ ਵਿਆਹਿਆ ਹੋਇਆ। ਕੀ? ਆਹੋ ਇੱਕ ਜਨਾਨੀ ਖੜੀ ਬੋਲ ਰਹੀ ਹੈ ਕਿ ਮੁੰਡਾ ਪਹਿਲਾਂ ਮੇਰੇ ਨਾਲ ਵਿਆਹਿਆ ਹੋਇਆ, ਮੰਗਣੀ ਟੁੱਟੀ ਲੈ ਤੇ ਤੇਰਾ ਨੰਬਰ ਲੱਗ ਜੂ।
हाँ हैप्पी बाजी। हाँ बिल्लू पाजी, वो जनानी हुणे हुणे मैरिज पैलेस बड़ी है। केड़ी जनानी? ओही जनानी पाई जिन्हें थोड़े से पड़े लाए सी। शट अप बिल्लू। ओए तेनू शर्म नहीं आती पवित्र रिश्ते दा घाण करदे नू? साले अपनी घरवाली नू भैण बनाई जान। सूबेदार साहब तुसी समझ नहीं रहे, ए मेरी भैण आ, तुसी अजे होश च नहींगे। मन्निया मैं अपनी नीरू दे मरन करके थोड़ा अपसैट हाँ, पर इहदा मतलब यह नहीं कि मैं हिल गया। तेरी सड़े कितों आ गई? आओ मेरा मतलब आ गया। मैनू की पता। हुण ये कौन है? ये मुंडा मेरे नाल व्याह होया है। नीरू कौन हो तुसी? मेरी घर वाला मोड़ो। हुण ये कौन है? ए मेरी नीरू आ। हुणे ते कह रहे थी मरी हुई है, तैं उहदी गति करवाउणी आ। नीरू तू बच गई सी? की तुसी नीरू नीरू लई है? मैं जपजी आ ते ए मेरे घर वाला है। प्रौणा ता पहले ही दो दो लई फिरदा भैणे। ओ कौन नीरू ते कौन जपजी, पता नहीं कित्थों आ गया। हुणे तेरा वी घर वाला ए कितला महाराजा पटियाला केड़ा तीन तीन मगर लई फिरदा। पिंड वालेओ जे मुंडा तेना दोना जनानियां विचों कोई भी गलत निकला ना तो असी पिंड चो जान नहीं देना। नहीं कि मैं हाथ लाऊंगे, मैं झूठ बोल दिया, ये मेरे घर वाला है। क्या झूठ बोल दिया? जड़ी तेरे तो पहला नहीं खड़ी है। तुसी तू की लेना ही थे, चली जा। साले हो मैं थोड़े करके भज्जा फिरदा हूं, पिंड वाले तू ही मैं कुटकम। ये मेरे घर वाला है। तेरा घर वाला पाली या बंदे खानी है? ओनू छड़ के इनू मलकण नू फिर दिया, मैं मर गया। मैं मना कीता सी ना तुहानू, तुसी फिर भी नहीं टले। ओ पाली चंगा कीता तू आ गया, ए आ जी नीरू दा सो कॉल्ड घर वाला। पाली तुसी व्याहे होए सी? हुण की बिटर बिटर झाकी जाना, दस के नीरू तेरी घर वाली आ। की अंकल जी इधर भी जा सकती है? अच्छा आजो आजो, चलो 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 भाई। चाचा जी की होया? मैनू पूछ लिया की होया, मैनू कुछ नहीं होया, पूछ इनू जी दा दिमाग खराब होया। जस तू इत्थे? लोकी भैणा तो खेड़े खिडाउंदे आ, बड़ा दुल्ला पट्टी भैण बनाउण लग्गिया। नीरू भाभी तुसी जिउंदे हो? की तुसी नीरू नीरू लई है? पंजाबी फिल्म घट देखिया करो। मैं जपजी आ। हां जपजी बड़ा हॉलीवुड फिल्म च काम करदी आ, ओनू भी तां पंजाबी फिल्मां दी मिट्टी बाजा मारदी आ। ओए होए ਤੁਸੀਂ ਆਪਣੇ ਜਬ ਬਾਅਦ ਪਾ ਲਿਓ, ਪਹਿਲੇ ਮੁੰਡੇ ਨੂੰ ਨਿਬੇੜੋ। ਹਾਂ ਤੂੰ ਪਹਿਲਾਂ ਆਇਆ ਸੀ, ਤੂੰ ਬੋਲ। ਬੋਲਿਆ ਤਾਂ ਹੈ, ਉਹ ਮੇਰੀ ਭੈਣ ਦਾ ਵਿਆਹ ਹੋਇਆ। ਭੈਣ? ਉਹ ਵੀ ਤੇਰੀ? ਆ ਖੜੀ ਹੈ, ਇਹ ਤਾਂ ਬੱਬੂ ਦੀ ਭੈਣ ਹੈ ਪਿੰਕੀ। ਉਹ ਯਾਰ ਬੱਬੂ ਦੀ ਨੀ, ਇਹ ਮੇਰੀ ਭੈਣ ਆ। ਕੌਣ ਹੈ ਸ਼ਗਨ ਇਹ? ਭਾਬੀ ਮੈਂ ਸੌਂ ਖਾ ਕੇ ਕਹਿੰਦਾ, ਵਿਆਹ ਤਾਂ ਦੂਰ ਦੀ ਗੱਲ ਹੈ, ਮੈਂ ਇਹਨਾਂ ਨੂੰ ਜਾਣਦਾ ਤੱਕ ਨਹੀਂ। ਤੈਨੂੰ ਸ਼ਰਮ ਨਹੀਂ ਆਉਂਦੀ? ਮੈਂ ਤੇਰੇ ਬੱਚੇ ਦੀ ਮਾਂ ਬਣਨ ਵਾਲੀ ਹਾਂ। ਪਰ ਤੁਹਾਨੂੰ ਵੇਖ ਕੇ ਤਾਂ ਨਹੀਂ ਲੱਗਦਾ ਤੁਸੀਂ ਪ੍ਰੈਗਨੈਂਟ ਹੋ? ਸਭ ਕੁਫਰ ਤੋਲ ਰਹੀ ਆ, ਇਹਦੇ ਕੋਈ ਬੱਚਾ ਬੱਚਾ ਨਹੀਂ ਹੋਣ ਵਾਲਾ। ਅਜੇ ਪਿਛਲੇ ਹਫ਼ਤੇ ਡਾਕਟਰ ਤੋਂ ਮੇਰਾ ਟੈਸਟ ਕਰਵਾ ਕੇ ਹਟਿਆ। ਹੋ ਕੀ ਹੋ ਹੋ ਲਾਈ ਆ, ਹੁਣ ਮੈਂ ਕੀ ਕਰਾਂ ਜਦੋਂ ਗੱਲਾਂ ਖੁੱਲ ਰਹੀਆਂ। ਤੂੰ ਜੋ ਵੀ ਆ ਨਾ ਪਲੀਜ਼ ਚਲੀ ਜਾ, ਕਿਉਂ ਮੇਰੀ ਭੈਣ ਦਾ ਘਰ ਉਜਾੜਨ ਲੱਗੀ ਆ? ਜਸ ਤੂੰ ਪਾਗਲ ਤੇ ਨਹੀਂ ਹੋ ਗਿਆ? ਇਹ ਤੇਰੀ ਭੈਣ ਨਹੀਂ, ਤੇਰੀ ਘਰ ਵਾਲੀ ਆ। ਲਾਡੀ ਤੂੰ ਸਮਝਦੀ ਨਹੀਂ, ਇਹ ਮੇਰੀ ਘਰ ਵਾਲੀ ਨਹੀਂ, ਮੇਰੀ ਭੈਣ ਆ। ਉਹ ਕਿਹੜੀ ਤੇਰੀ ਮਾਂ ਦਾਜ ਤੇਰੀ ਭੈਣ ਲਿਆਈ? ਬਾਪੂ ਤੂੰ ਇੱਥੇ? ਬਾਪੂ ਜੀ ਮੇਰੀ ਗੱਲ ਤਾਂ ਸੁਣੋ, ਆਪਾਂ ਇਹ ਕੁੜੀ ਦਾ ਘਰ ਬਚਾਉਣਾ। ਸ਼ਰਮ ਕਰ ਸਾਲੇ, ਲੀਡਰਾਂ ਕੋ ਕਿੰਨੇ ਕੁ ਬਿਆਨ ਬਦਲੇਗਾ? ਕਦੇ ਇਹਨੂੰ ਘਰ ਵਾਲੀ ਬਣਾਉਣਾ, ਕਦੇ ਭੈਣ ਤੇ ਕਦੇ ਕੁੜੀ, ਜਿੰਨੇ ਕਿ ਜਨਾਨੀਆਂ ਨਾਲ ਰਿਸ਼ਤੇ ਬਣਦੇ ਹੁੰਦੇ ਆ ਸਾਲੇ ਸਾਰੇ ਧੱਕਣਾ ਤੇ। ਉਹ ਤੂੰ ਇਧਰ ਆਪਣੇ ਪਿਓ ਨਾਲ ਗੱਲ ਕਰ। ਉਹ ਗੱਲ ਸੁਣ, ਇਹਦੇ ਨਾਲ ਮੇਰਾ ਮੁੰਡਾ ਵੀ ਸ਼ਹਿਰ ਆਇਆ, ਇਹਨੂੰ ਪੁੱਛ ਉਹ ਕਿੱਥੇ ਆ। ਉਹ ਅੰਕਲ ਜੀ ਤੁਸੀਂ ਸਬਰ ਰੱਖੋ, ਸਾਰੇ ਇੱਥੇ ਹੀ ਮਿਲ ਜਾਣੇ ਆ। ਮੇਰਾ ਮੁੰਡਾ ਵੇਖਿਆ ਜਨਾਨੀ, ਹੁਣ ਤੂੰ ਯਾਰ ਆਪਣਾ ਜੱਬ ਪਾ ਕੇ ਬਹਿ ਜਾ ਵਿੱਚ।
तू है कौन? मैं इदे नाल आया। ते तू कौन? मैं इदे नाल आया। तुसी बंदे हो कि भेड़ा जिहड़ियां एक दूजे दे मगर लग के आ गईआं? तुहानूं सद्दिआ की नहीं इत्थे? सूबेदार साहब, वह मेरे बापू जी ने। तू तो यार चुप ही रह, तेरा तो मैं सत जन्म विश्वास ना करा। साला जनानी वाले रिश्ते मोगे, हुण तू बंदिआं नूं तुर पिआ। मेरा यकीन करो जी, वह मेरे बापू जी ने। दोवें? नहीं जी, ये वह नीरू दे। नीरू दे पापा? ਉਹ ਸਾਲੇ ਉਹ ਕਿਹਦਾ ਪਿਓ ਬਣਾਈ ਜਾਂਦੇ ਹੋ ਮੈਨੂੰ? ਡੈਡੀ, ਡੈਡੀ ਜੀ ਫੁੱਟ ਵਿਸ਼ ਕਰਦਾ ਜੀ, ਦੇਖਦੇ ਕੀ ਉਹ ਜੱਫੀ ਪਾਓ ਸਾਰਾ ਸਾਹਿਬ, ਤਾਓ ਸ਼ੀਰਵਾਜੀ ਕਰੋ ਮਿਲ ਲਈ। ਲੱਗਦਾ ਆਪਣੀ ਧੀ ਦੇਣ ਲੱਗਿਆ ਮੈਨੂੰ। ਮੈਂ ਆਪਣੀ ਧੀ ਦੇਣ ਨਹੀਂ ਲੱਗਿਆ ਜੀ, ਅਲਬੱਤਾ ਤੁਹਾਡੀ ਧੀ ਮੈਂ ਲੈਣ ਲੱਗਿਆ। ਉਹ ਕਿਹੜੀ ਤੇਰੀ ਮਾਂ ਨੇ ਧੀ ਜੰਮਤੀ ਮੇਰੀ? ਆਓ ਜੰਮਤੀ ਧੀ ਨੀਰੂ। ਨੀਰੂ? ਹਾਂ। ਦੀਦੀ ਮੈਨੂੰ ਚੱਕਰ ਆ ਰਿਹਾ। ਉਹ ਨੀਰੂ ਬੋਲ, ਹੁਣ ਕੀ ਜਪ ਆਇਆ? ਮੈਂ ਜਪ ਜੀ ਹਾਂ, ਨੀਰੂ ਮਰ ਚੁੱਕੀ ਹੈ। ਜਿੰਨਾ ਤੂੰ ਮੈਨੂੰ ਸਤਾਇਆ ਅੱਜ ਮੈਂ ਜਪ ਜੀ ਵੀ ਮਾਰ ਦੇਣੀ ਆ, ਜਪ ਜੀ ਵੀ ਮਾਰ ਦੇਣੀ ਆ, ਜਪ ਜੀ ਵੀ ਮਾਰ। ਆਹੀ ਤਾਂ ਮੇਰਾ ਮੁੰਡਾ। ਮਾਰ ਜੀ, ਮਾਰ ਜੀ, ਮਾਰ ਜੀ। ਹੈ? ਉਹ ਜੀ ਜੱਜ। ਉਹ ਆ ਜੋ ਓਏ, ਆ ਲੁਕੀ ਫਿਰਦੀ ਆ। ਖੜ ਜਾ, ਪਹਿਲਾਂ ਚਾਚੀ ਫੇਂਟਦੀ ਹੈ। ਆਓ ਮੇਰੇ ਬਾਬੂ ਨਾ, ਆਓ ਹੁਣ ਆ ਜਾਓ ਬਾਈ। ਪਿੱਛੇ ਲੈ ਚਲੋ, ਗੁੰਡੇ ਲਈ ਫਿਰਦੀ ਆ ਨਾਲ? ਉਹ ਡਰਿਓ ਨਾ, ਅੱਜ ਕੱਲਾ ਕੱਲਾ ਫੈਂਟ ਦੇਣਾ। ਸਵੀਟੀ ਸ਼ਰਮਗਾਹ, ਤੇਰੇ ਤੋਂ ਵੱਧ ਗੁੰਡੇ ਤਾਂ ਉਹ ਲਈ ਫਿਰਦੀ ਹੈ। ਤੁਸੀਂ ਸਾਰੇ ਤੇ ਮੰਗਣੀ ਤੁੜਾਉਣ ਆਏ ਹੋ ਨਾ? ਹੋਰ ਇੱਥੇ ਮੈਂ ਫੈਂਸੀ ਡਰੈਸ ਕੰਪੀਟੀਸ਼ਨ ਚ ਆਇਆ। ਜਿਹਨਾਂ ਕੋਲ ਤੁਹਾਡੇ ਵਰਗੇ ਯਾਰ ਹੋਣ ਉਹਨਾਂ ਨੂੰ ਦੁਸ਼ਮਣਾਂ ਦੀ ਕੀ ਲੋੜ ਆ? ਜ਼ਿੰਦਗੀ ਦਾ ਸਵਾਲ ਆ, ਵਿੱਗਾ ਲਾਓ ਚਲੋ। ਮੈਡਮ ਜੀ, ਇਹ ਕੌਣ ਨੇ? ਮੈਡਮ ਜੀ, ਇਹ ਮੇਰੇ ਦੋਸਤ ਨੇ। ਮੇਰੀ ਮੰਗਣੀ ਤੁੜਾਉਣ ਕਿਉਂ ਆਏ ਸੀ? ਤੁਸੀਂ ਲੈ ਕੇ ਆਏ ਹੋ ਨਾ ਪਾਲੀ? ਜੇ ਸਾਡਾ ਰਿਸ਼ਤਾ ਨਹੀਂ ਹੋ ਸਕਿਆ ਤੇ ਤੁਸੀਂ ਮੇਰੇ ਤੋਂ ਇਸ ਤਰ੍ਹਾਂ ਬਦਲਾ ਲਓਗੇ? ਦੀਦੀ ਤੁਸੀਂ ਠੀਕ ਸੀ, ਤੁਹਾਡੀ ਗੱਲ ਮੰਨ ਕੇ ਮੈਂ ਕਿੱਥੇ ਹੋਰ ਰਿਸ਼ਤਾ ਕਰ ਲਿਆ। ਤੁਹਾਡੇ ਨਾਲ ਵਿਆਹ ਕਰਾ ਕੇ ਤਾਂ ਮੈਂ ਸਾਰੀ ਜ਼ਿੰਦਗੀ ਪਛਤਾਉਂਦੀ। ਮੈਂ ਤਾਂ ਤੈਨੂੰ ਪਹਿਲਾਂ ਕਿਹਾ ਸੀ, ਮੈਂ ਨਾ ਲੋਕਾਂ ਨੂੰ ਨਹੀਂ ਜਾਣਦਾ। 420 ਆ ਸਾਰੇ। ਬਹੁਤ ਵੱਡਾ ਫਰੌਡ ਨਿਕਲਿਆ ਤੂੰ। ਦੀਦੀ ਮੈਨੂੰ ਇੱਥੋਂ ਲੈ ਚਲੋ ਪਲੀਜ਼। ਇੱਕ ਮਿੰਟ ਰਾਣੋ, ਇਹ ਵਿਆਹਿਆ ਨਹੀਂ ਹੋਇਆ। ਇਹ ਸੱਚ ਕਹਿ ਰਿਹਾ ਰਾਣੋ, ਪਾਲੀ ਨੇ ਤੇਰੇ ਨਾਲ ਕੋਈ ਧੋਖਾ ਨਹੀਂ ਕੀਤਾ। ਨਹੀਂ, ਮੈਂ ਡਿਪਟੀ ਹਾਂ, ਨੀਰੂ ਵੀ ਮੈਂ ਹੀ ਹਾਂ ਤੇ ਜਪਜੀ ਵੀ ਮੈਂ ਹੀ ਹਾਂ। ਰਾਣੋ ਤੇਰੀ ਮੰਗਣੀ ਤੁੜਾਉਣ ਦਾ ਪਲਾਨ ਸਾਡਾ ਸੀ, ਤੇਰੀ ਮੰਗਣੀ ਦੀ ਖਬਰ ਸੁਣ ਕੇ ਇਹ ਤਾਂ ਘਰੇ ਦਿਲ ਸੁੱਟੀ ਬੈਠਾ ਸੀ। ਜੇ ਅੱਜ ਅਸੀਂ ਇਹਨੂੰ ਨਾ ਪੁੱਛਦੇ ਤਾਂ ਇਹ ਸਾਨੂੰ ਕਦੇ ਨਾ ਦੱਸਦਾ ਕਿ ਦਿਲ 'ਚ ਕੀ ਦਰਦ ਲੁਕੋਈ ਬੈਠਾ। ਇਹ ਤੈਨੂੰ ਸੱਚਾ ਪਿਆਰ ਕਰਦਾ, ਤਾਂ ਹੀ ਤਾਂ ਸਾਡੇ ਜ਼ਮੀਰ ਜਾਗੇ ਨੇ, ਨਹੀਂ ਤਾਂ ਕਦੇ ਆਪ ਅਸੀਂ 10 ਵਜੇ ਤੋਂ ਪਹਿਲਾਂ ਨਹੀਂ ਜਾਗੇ। ਸਾਰੀ ਗਲਤੀ ਸਾਡੀ ਸੀ, ਇਹਦਾ ਕੋਈ ਕਸੂਰ ਨਹੀਂ ਸੀ। ਇਹਦਾ ਕਸੂਰ ਸਿਰਫ ਇੰਨਾ ਸੀ ਕਿ ਇਹਨੇ ਤੈਨੂੰ ਸੱਚੇ ਦਿਲੋਂ ਪਿਆਰ ਕੀਤਾ ਤੇ ਤੈਨੂੰ ਹੀ ਆਪਣਾ ਸਭ ਕੁਝ ਮੰਨਿਆ। ਅੱਜ ਦਾ ਸਭ ਕੁਝ ਇਹ ਤੋਂ ਦੂਰ ਜਾ ਰਿਹਾ। ਰਾਣੋ, ਮੈਂ ਗਲਤ ਸੀ। ਚੰਗਾ ਫਿਊਚਰ ਦੇਣ ਵਾਲੇ ਤਾਂ ਬਹੁਤ ਮੁੰਡੇ ਮਿਲ ਜਾਂਦੇ ਹੈ, ਪਰ ਸੱਚਾ ਪਿਆਰ ਕਰਨ ਵਾਲਾ ਤਾਂ ਕਿਸੇ ਕਿਸੇ ਨੂੰ ਮਿਲਦਾ ਹੈ। ਜਿਹੜਾ ਮੁੰਡਾ ਤੇਰੀ ਖੁਸ਼ੀ ਲਈ ਆਪਣੀ ਸਾਰੀਆਂ ਖੁਸ਼ੀਆਂ ਛੱਡ ਕੇ ਇੱਥੋਂ ਦੂਰ ਜਾ ਰਿਹਾ ਸੀ, ਉਹ ਤੈਨੂੰ ਕਿੰਨਾ ਕੁ ਪਿਆਰ ਕਰਦਾ ਹੋ? ਜਿਹੜੀ ਗਲਤੀ ਮੇਰੇ ਤੋਂ ਹੋਈ ਸੀ
ਉਹ ਹੁਣ ਤੂੰ ਸੁਧਾਰ ਲੈ। ਪਾਲੀ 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 ਤਾਂ ਚਲਾ ਗਿਆ ਰਾਣੋ, ਜਾ ਮੇਰੇ ਬੱਚੇ ਉਹਨੂੰ ਰੋਕ ਲੈ। ਹਾਂ ਰਾਣੋ, ਰੋਕ ਲੈ ਪਾਲੀ ਨੂੰ। ਰਾਣੋ ਪਾਲੀ, ਇੰਨਾ ਸਭ ਹੋਣ ਤੋਂ ਬਾਅਦ ਵੀ ਤੁਸੀਂ ਜਾ ਰਹੇ ਸੀ? ਮੈਨੂੰ ਪਤਾ ਮੈਂ ਗਲਤ ਹਾਂ, ਨਾ ਹੀ ਮੈਂ ਆਪਣੇ ਦਿਲ ਦੀ ਗੱਲ ਆਪਣੇ ਦੋਸਤਾਂ ਨੂੰ ਦੱਸਦਾ ਤੇ ਨਾ ਹੀ ਸਭ ਕੁਝ ਹੁੰਦਾ। ਜੇ ਨਾ ਦੱਸਦੇ ਤੇ ਸ਼ਾਇਦ ਆਪਾਂ ਹਮੇਸ਼ਾ ਲਈ ਦੂਰ ਹੋ ਜਾਂਦੇ। ਮੈਂ ਤਾਂ ਹਮੇਸ਼ਾ ਹੀ ਤੁਹਾਡੇ ਨਾਲ ਰਹਿਣਾ ਚਾਹੁੰਦਾ ਸੀ। ਪਾਲੀ ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਨੂੰ ਪਛਾਣ ਹੀ ਨਾ ਸਕੀ। ਮੇਰੇ ਦਿਲ ਵਿੱਚ ਵੀ ਬਹੁਤ ਕੁਝ ਸੀ, ਬਸ ਕਹਿ ਹੀ ਨਾ ਸਕੀ। ਅੱਜ ਤੁਹਾਡੇ ਸੱਚੇ ਪਿਆਰ ਦੇ ਅੱਗੇ ਦੀਦੀ ਦੀ ਜ਼ਿੱਦ ਵੀ ਹਾਰ ਗਈ। ਸੱਚੀ ਮੁੱਚੀ ਮੈਂ ਵੀ ਤੁਹਾਨੂੰ ਬਹੁਤ ਪਸੰਦ ਕਰਦੀ ਹਾਂ। ਲੈ, ਜੇ ਤੁਹਾਡੀ ਦੀਦੀ ਪਹਿਲਾਂ ਮੰਨ ਜਾਂਦੀ ਤਾਂ ਮੰਗਣੀ ਦਾ ਲੱਖ ਡੇਢ ਲੱਖ ਰੁਪਇਆ ਵੱਧ ਜਾਣਾ ਸੀ। ਤੁਸੀਂ ਪਾਗਲ ਹੋ? ਤੁਸੀਂ ਕੀਤਾ ਜੀ। ਸੌਰੀ ਸੂਬੇਦਾਰ ਸਾਹਿਬ, ਅਸੀਂ ਕਿਰਾਏ ਦਾ ਮਕਾਨ ਲੈਣ ਲਈ ਜਨਾਨੀਆਂ ਬਣ ਕੇ ਤੁਹਾਡਾ ਦਿਲ ਦੁਖਾਇਆ। ਇਹਦੇ ਨਾਲ ਤਾਂ ਚੰਗਾ ਮੈਂ ਫੌਜ 'ਚ ਸ਼ਹੀਦ ਹੋ ਜਾਂਦਾ। ਚੱਲ ਜੇ ਉੱਥੇ ਸ਼ਹੀਦ ਨਹੀਂ ਹੋਇਆ ਸੀ ਤੇ ਅੱਜ ਦੀ ਲੜਾਈ 'ਚ ਡਾਂਗ ਖਾ ਕੇ ਮਰ ਜਾਂਦਾ, ਤੇ ਘੱਟੋ ਘੱਟ ਤੇਰੀ ਸੱਚਾਈ ਤਾਂ ਨਾ ਮੇਰੇ ਸਾਹਮਣੇ ਆਉਂਦੀ। ਚਲੋ ਕੋਈ ਨਾ, ਤੁਸੀਂ ਇਹ ਸਮਝੋ ਵੀ ਤੁਹਾਡੀ ਨੀਰੂ ਮਰ ਚੁੱਕੀ ਹੈ, ਹੁਣ ਰਹਿੰਦੀ ਬਾਕੀ ਦੀ ਜ਼ਿੰਦਗੀ ਤੁਸੀਂ ਉਹਦੀਆਂ ਯਾਦਾਂ ਸਹਾਰੇ ਜੀਣਾ। ਸਾਲਿਆ, ਜਿੱਦਾਂ ਦੀਆਂ ਤੇਰੀਆਂ ਗੰਦੀਆਂ ਯਾਦਾਂ ਨੇ ਮੇਰਾ ਇੱਕ ਦਿਨ ਵੀ ਜੀਣ ਨੂੰ ਜੀ ਨਹੀਂ ਕਰਨਾ। ਉਹ ਤੇ ਘਰ ਵੜਦਿਆਂ ਨੂੰ ਚਵਾਰਾ ਮੂੰਹ ਚੜਾਓ, ਮੈਨੂੰ ਸਮਝ ਨਹੀਂ ਆਉਂਦੀ ਸੂਬੇਦਾਰ ਕਿਰਪਾਲ ਤੇ ਗਿੱਲ ਜਾਊ ਤੇ ਕਿੱਧਰ ਨੂੰ ਜਾਊ। ਸੂਬੇਦਾਰ ਸਾਹਿਬ, ਦਿਲ ਛੋਟਾ ਨਾ ਕਰੋ, ਜਦੋਂ ਤੱਕ ਤੁਸੀਂ ਆਪਦੇ ਆਪ ਨੂੰ ਸੰਭਾਲ ਹੀ ਲੈਂਦੇ ਨਾ, ਮੈਂ ਪ੍ਰੋਮਿਸ ਕਰਦਾ ਮੈਂ ਜਨਾਨੀ ਬਣ ਕੇ ਹਰ ਰੋਜ਼ ਇੱਕ ਘੰਟਾ ਤੁਹਾਡੇ ਨਾਲ ਗੱਲਾਂ ਮਾਰਨ ਆਇਆ ਕਰੂੰ। ਸਾਲਿਆ, ਜੇ ਤੂੰ ਹੁਣ ਜਨਾਨੀ ਬਣ ਕੇ ਮੇਰੇ ਨੇੜੇ ਤੇੜੇ ਵੀ ਫੜ ਗਿਆ ਨਾ, ਮੈਂ ਇਹ ਭੁੱਲ ਜੂੰਗਾ ਵੀ ਤੂੰ ਬੰਦਾ। ਓਏ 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 ਓਏ, ਫੌਜੀ ਹਿੱਲ ਗਿਆ, ਫੌਜੀ ਹਿੱਲ ਗਿਆ, ਫੌਜੀ ਹਿੱਲ ਗਿਆ, ਸਾਲਾ ਹੋਇਆ ਫੌਜੀ ਹਿੱਲ ਗਿਆ ਵਾ। ਓ ਜੁਗਨੂ, ਜ਼ਰਾ ਟੇਬਲ ਲਾ ਦੇ, ਉੱਤੇ ਚਾਦਰ ਪਾ ਦੇ, ਅੜ ਦਸ ਪੁੱਤਰਾ ਕਲਾਸ ਸਜਾ ਦੇ। ਓ ਜੁਗਨੂ, ਜ਼ਰਾ ਟੇਬਲ ਲਾ ਦੇ, ਉੱਤੇ ਚਾਦਰ ਪਾ ਦੇ, ਅੜ ਦਸ ਪੁੱਤਰਾ ਕਲਾਸ ਸਜਾ ਦੇ। ਨਾਲ ਸ਼ਰਾਬ ਦੇ